सिगरेट ते शराब पीना सेहत लई हानिकारक है। कुछ रिश्ते रब साडे नाल बना के भेजता है ते कुछ रिश्ते असी आप बनाने हां। जिन्ना चो सब तो वड्डा रिश्ता है यारी। यारी लबाओ दी खुशबू है ना राह उड़ीकण ओनू अखियां ओ एना सोनिया हवावां विच मैं लबाओ दी खुशबू है ना राह उड़ीकण ओनू अखियां ते कहण माही आवेगा माही आवेगा माही आवेगा कदे ता आवेगा ओ माही आवेगा माही आवेगा माही आवेगा कदे ता आवेगा। माही तेरा आ गया करांगे आपां चिल फिकर ना कोई बाला वड्डा अपना दिल थोड़ा बहुत सुनिए मेरे नाल भी गालो इड्डे नाल कीड़ा तड़ा आजूगा बिल ओ किन्ना होवे सफर ओदे नाल वे हसीन जद मैं सोचा ते सोचा विच डुब जावा किन्ना सोना ए समा बस प्यार दी कमी है दिल मेरा आखे किस दा मैं हो जावा बस इसे उम्मीद विच मेरा ए सफर किस मोड़ ते ता माही पुकारेगा ओ माही आवेगा माही आवेगा माही आवेगा कदेता आवेगा मैनू मैं इना हवावा वांगू बेपरवाह कोई टकरे हसीन जे आके वे मैनू ओदे मूरे मैं सिर वे देवा चुका कुछ लगे इल्जाम यारों मेरे भी उत्ते आके सोना इल्जाम मिटावेगा ओ माही आवेगा माही आवेगा माही आवेगा कदे ता आवेगा ओ माही आवेगा माही आवेगा माही आवेगा कदे ता आवेगा। हेलो हाँ जी मैडम जी माय सेल्फ संदीप सिंह कैन वी फ्रेंडशिप चल सिमरत आ जा हाँ थोड़े नाल ही गल कर रहे जी अच्छा हाल चाल ही दस दियो ओ एडी सोहनी भी नहीं हैगी तू जिन्हें नखरे करी जान रही है। मैडम जी मेरे भाई ने कुछ पूछा ले पेड़ों के बीच काम हो गया भाई
हेलो हाँ जी हेलो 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 जी कुड़ी नू नहीं ताड़े जी इंटरेस्ट है कानू तक्का करी जाने हो तेरे बड़े माऊ लड़ते ने तेरी भैन लग दिया है अब एक क्या ना की है हाथी ते तू तो शल्ला तेरे लाल रंग का पैगर बड़ा सोना लगूगा चुप होए बड़ा पतंग जेहा ए सिट्टू तेरे कान थले क्यों सिट्टू ए भी सिट्टू फ्रीडम वाला चू अपनी पीपड़ी सी बंद कर ले तू क्यों ओ ते फुल्ले खाने मार खानी यार काका क्यों मजबूर कर रहे हैं यार यार तेन पता नहीं मैं कौन हाँ तुम कहे दस की नहीं है तुम वापस नहीं पहुंचना है अब मैडम जी मैंने दो मिनट में हूने आया थोड़ा दस काका तेन पता है मैं कौन तू कौन हाँ तेन मेरा नाम पता है दस मेरा नाम है फतेह किंग अच्छा तो मैं कला ना समझी मेरे नाल ही लोग ने तू जा कि थे अपन चाह गल कर दे तू खड़ जा नहीं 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 खड़ जा चाह ते गल कर जा खड़ जा क्यों खड़ा मैं जा रहे हैं
गुड मॉर्निंग सर। बॉस दे बुलाने तो बाद गुड मॉर्निंग नहीं हुंदी। कोई डिसिप्लिन, कोई वड्डे छोटे दा लिहाज है तुहानू? सॉरी सर, मैं देखा नहीं तुहानू। वाह भाई, ये चंगा है। सानू वेख के तोरी वांगू मूंह लटका लैंदे हो। गल सुन अर्जुन सिंह, मैं तुहाडे कोल कोई उधार तां नहीं लिया ना। बॉस हां मैं, ते तुसी मैनू चंगी तरह गुड मॉर्निंग भी नहीं कह सकते? सर अगे तो ध्यान रखांगे जी। बिल्कुल। सोनिया। ओ गुड मॉर्निंग। गुड मॉर्निंग सर, आज तो तुसी बड़े सोने लग रहे हो। ओ हां रियली? मेनू पता ही नहीं लगे तुसी कदों आए, ते नाले मेरे हील्स बड़े हाई नहीं। सॉरी, आई कांट गेट अप। ओ नो प्रॉब्लम, नो प्रॉब्लम। अर्जुन सिंह। यस सर। देखिया, ए हुंदा स्टाफ मैनर्स, कुछ सीखो इन्हां कोलों। एंड लिसन, मैनू अगले हफ्ते दी प्रेजेंटेशन जिहड़ी है ना, अज शामी 4 बजे तो पहला पहला चाहिए है। एनी प्रॉब्लम? नो सर। ओ पता उधर क्यों है? मैं जा रहा सीगा, जांदे जांदे ना एकदम मैं स्किट मारी ते हवा च ना लत मार के साइड ते करता, बच्चे एक तरह तालियां मारने लग गए। मम्मी मम्मी, मेनू ओ कुड़ी बहुत पसंद आ। पर मेनू ए मुंडा बिल्कुल पसंद नहीं आ। की गल बेटा, इस मुंडे च की खराबी है? खराबियां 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 ने पापा, ना कपड़े पौंदा चज ते ना इनू गल करन दा चज। मैडम कुड़े ता तुसी मेरे नाल हस रहे सी। हसन दा मतलब ए नहीं कि मैं तेरे नाल ब्याह करा लूंगी। हसदी ता मैं चुक्कण नु वेख के वी आ। पापा मैं इनां नु पुछया भी तुसी की करदे हो, हैना अपने काम बारे दसो। मोए उठ के गिद्दा पौन लग पिया। ओ गिद्दा नहीं सी देसणी, रैप सी रैप। ओके मन्नया सी कुड़ी भी आनी है, पर इहदा मतलब ए नहीं किसी भी एरा गैरा दे पल्ले बन देवांगे। नाले तुसी मरासी हुंदे हो, पहला क्यों नहीं दसिया? एक मिनट पुत्तर, जे मैं कुछ कहंदी नहीं पई हैगी, इहदा मतलब नहीं हैगा। जो तुहाडे मुंह आई तुसी बोलदे जाओ। ਅਸੀਂ ਵੀ ਆਪਣਾ ਟੈਲੈਂਟਡ ਮੁੰਡਾ ਤੁਹਾਡੀ ਕੁੜੀ ਨਾਲ ਵਿਆਹ ਕੇ ਰੋਲਣਾ ਨਹੀਂ ਹੈਗਾ ਸੀ। ਵੇਖ ਲੈਣਾ, ਤੁਹਾਡੀ ਕੁੜੀ ਤੋਂ ਵੱਧ ਸੋਹਣੀ ਤੇ ਵੱਧ ਅਮੀਰ ਘਰ ਦੀ ਕੁੜੀ ਮੇਰਾ ਮੁੰਡਾ ਵਿਆਹ ਕੇ ਲਿਆਊਗਾ, ਉਹ ਵੀ 2 ਮਹੀਨੇ ਦੇ ਅੰਦਰ ਅੰਦਰ। ਚੱਲ ਪੁੱਤਰ। ਮੰਮੀ ਸੋ ਵੀ ਕੁੜੀ ਨੂੰ ਮਨਾ ਕਰਤਾ। ਕੋਈ ਨਾ ਪੁੱਤ, ਸੈਂਚੁਰੀ ਤਾਂ ਬਣ ਗਈ, ਨਾਲੇ ਕੱਲ ਇੱਕ ਤੋਂ ਫੇਰ ਸ਼ੁਰੂ। ਮੰਮੀ ਆ। ਸਤਿ ਸ਼੍ਰੀ ਅਕਾਲ ਡੈਡੀ। ਸਖਵੀਰ ਸਿੰਘ ਸੋਹੀ ਦੀ ਅੱਖ ਬਾਜ ਵਰਗੀ ਤੇ ਨੀਤ ਟੱਲੇ ਵਾਲੇ ਸਾਧ ਵਰਗੇ। ਮੰਨਿਆ ਤੂੰ ਮੇਰਾ ਜਵਾਈ ਆ, ਪਰ ਇਹਦਾ ਮਤਲਬ ਇਹ ਨਹੀਂ ਜਿਹੜੇ ਵੇਲੇ ਮਰਜ਼ੀ ਘੰਟੀਆਂ ਖੜਕਾ ਕੇ ਅੰਦਰ ਆ ਜਵੇਂ। ਤੈਨੂੰ ਸਵੇਰੇ ਚਾਬੀ ਦਿੱਤੀ ਸੀ? ਦਿੱਤੀ ਸੀ। ਮੁੱਕ ਗਈ? ਚਾਬੀ ਨਾਲ ਹੀ ਦਰਵਾਜ਼ਾ ਖੋਲ ਸਕਦਾ ਸੀ? ਘੰਟੀ ਮਾਰਨ ਨਾਲ ਕੋਈ ਨੁਕਸਾਨ ਹੋ ਗਿਆ ਡੈਡੀ ਜੀ? ਕਹਿੰਦਾ ਕੋਈ ਨੁਕਸਾਨ ਹੋ ਗਿਆ? ਬਿਜਲੀ ਦਾ ਬਿੱਲ ਨਹੀਂ ਵਧਿਆ? ਨਾਲੇ ਚਾਬੀ ਮੈਂ ਤੈਨੂੰ ਕੰਨ ਖੁਰਕਣ ਨੂੰ ਦਿੱਤੀ ਹੈ ਤੇ ਸਾੜੀ ਕਿ ਟਾਂਕੇ ਘੁੰਮਣ ਨੂੰ ਦਿੱਤੀ ਹੈ। ਮੁੱਲਾਂ ਦੀ ਦੌੜ ਮਸੀਤ ਤੱਕ, ਘਰੋਂ ਦਫ਼ਤਰ, ਦਫ਼ਤਰੋਂ ਘਰੇ। ਰਾਤ ਕੋਈ ਸਬਜ਼ੀ ਮੰਡੀ ਨਹੀਂ ਪੈਂਦੀ ਸੀ ਵੀ ਆਉਂਦਾ ਹੈ ਬੰਦਾ ਸਬਜ਼ੀ ਭਾਜੀ ਫੜ ਲਿਆਵੇ। ਚੱਲ ਸਬਜ਼ੀ ਭਾਜੀ ਨੂੰ ਮਾਰ ਗੋਲੀ। ਤੈਨੂੰ ਪਤਾ ਮੈਂ ਹਾਰਰ ਫਿਲਮਾਂ ਦੇਖਣ ਦਾ ਸ਼ੌਕੀਨ ਆ, ਤੈਨੂੰ ਡੀਵੀਡੀ ਲਿਆਉਣ ਨੂੰ ਕਹਿ ਸੀ ਲਿਆਂਦੀ ਆ। ਸੌਰੀ ਡੈਡੀ। ਕਿਹੜੀ ਕਿਹੜੀ ਗੱਲ ਦੀ ਮਾਫੀ ਦਵਾਂ ਮੈਂ? ਕਾਫੀ ਟਾਈਮ। ਅੱਜ ਫੇਰ ਉਹੀ ਕਾਫੀ? ਤੈਨੂੰ ਪਤਾ ਤਾਂ ਹੈ ਸਿਮਰਤ, ਮੈਂ ਬਲੈਕ ਕਾਫੀ ਪੀਂਦਾ। ਕੀ ਗੱਲ, ਦੁੱਧ ਵਾਲੇ ਨਾਲ ਪਿੱਤ ਨਿਕਲਦੀ ਆ? ਜਾਂ ਅੱਜ ਕੱਲ੍ਹ ਤੇਰੇ ਤਾਂ 67 ਚੱਲਦੀ ਆ ਵੀ ਤੈਨੂੰ ਹਰੇਕ ਚੀਜ਼ ਕਾਲੀ ਚਾਹੀਦੀ ਆ, ਕਾਲੀ ਪੈਂਟ, ਕਾਲੀ ਕਾਫੀ, ਕਾਲੀ ਸੋਚ, ਕਾਲੀ ਦਾੜੀ। ਡੈਡੀ ਜੀ, ਤੁਸੀਂ ਅਰਜੁਨ ਨਾਲ ਕਿੰਨਾ ਮਜ਼ਾਕ ਕਰਦੇ ਹੋ। ਬੇਟੇ ਮੇਰੇ ਕੋਈ ਸਾਲੀ ਨਹੀਂ ਨਾ, ਇਸ ਕਰਕੇ ਮੈਂ ਅਰਜੁਨ ਨਾਲ ਮਜ਼ਾਕ ਕਰਦਾ। ਅਰਜੁਨ, ਮੈਂ ਡੈਡੀ ਲਈ ਕਾਫੀ ਬਣਾਈ ਸੀ 2 ਮਿੰਟ ਪਹਿਲਾਂ, ਫਿਰ ਤੁਹਾਡੇ ਲਈ ਵੀ ਬਣਾ ਲਈ। ਪਲੀਜ਼ ਪੀ ਲਓ ਨਾ, ਨਹੀਂ ਤੇ ਡੋਲਣੀ ਪਵੇਗੀ। ਪੀ ਲਾ ਪੀ ਲਾ, ਦਾਨ ਦੀ ਗਊ ਦੇ ਦੰਦ ਨਹੀਂ ਵੇਖੀ ਦੇ। Thank you.
ਸਿਮਰਤ ਅਰੇ ਕੀ ਹੋ ਗਿਆ ਮਤਲਬ ਤੁਹਾਨੂੰ ਪਤਾ ਹੈ ਨਾ ਅਸੀਂ ਕੱਲ ਸਵੇਰੇ ਛੇਤੀ ਨਿਕਲਣਾ ਹੈ 7 years 7 saal ਹੋ ਗਏ ਸਾਡੇ ਵਿਆਹ ਨੂੰ ਆਪ ਆ ਡਰਾਮੇ ਕਰਨਾ ਚੰਗਾ ਲੱਗਦਾ ਹੈ ਪਲੀਜ਼ ਆਈ ਐਮ ਰੀਅਲੀ ਟਾਇਰਡ ਜਸਟ ਲੈਟ ਮੀ ਸਲੀਪ ਤੁਸੀਂ ਨਾਰਾਜ਼ ਹੋ ਗਏ ਲੁੱਕ ਆਈ ਐਮ ਸੌਰੀ ਓਕੇ ਪਰ ਤੁਸੀਂ ਸਮਝਾ ਕਰੋ ਬਹੁਤ ਕੁਝ ਬਦਲ ਗਿਆ ਹੈ ਡੈਡੀ ਜੀ ਦੀ ਰਿਸਪੋਂਸਿਬਿਲਿਟੀਜ਼ ਹੈ ਸਕੂਲ ਦੀ ਜੌਬ ਹੈ ਕਿੰਨਾ ਕੰਮ ਹੁੰਦਾ ਹੈ ਅਤੇ ਇਹ ਸਭ ਸਿਲੀ ਲੱਗਦਾ ਹੈ ਮੈਨੂੰ ਪਤਾ ਹੈ ਤੁਹਾਨੂੰ ਕਿਵੇਂ ਮਨਾਉਣਾ ਹੈ ਸਿਮਰਤ ਹੁਣ ਮੈਨੂੰ ਬਹੁਤ ਨੀਂਦ ਆ ਰਹੀ ਹੈ ਅੱਛਾ ਜੀ ਡੈਡੀ ਜੀ ਤੂੰ ਪਿੱਛੇ ਆ ਤੋ ਸਿਮਰਤ ਕੀ ਹੋਇਆ ਉਹ ਤੇਰੀ ਹਰ ਥੋਂ ਡਰਾਉਣੀਆਂ ਫੋਟੋਆਂ ਲਾਈਆਂ ਹੋਈਆਂ ਡੈਡੀ ਜੀ ਤੁਸੀਂ ਫੇਰ ਹਾਰਰ ਫਿਲਮ ਦੇਖੀ ਸੀ ਮੈਨੂੰ ਸਿਮਰਤ ਕਿਹੜਾ ਮਰਜ਼ੀ ਨੇਮ ਚ ਕਹ ਲਾ ਜੀ ਅੱਜ ਮੈਂ ਆਪ ਹਾਰਰ ਮੂਵੀ ਲਾਈ ਹੋਵੇ ਉਹ ਤਾਂ ਹੈਲੋਵੀਨ ਵੀਕ ਕਰਕੇ ਪਿੱਛੋਂ ਕਿਸੇ ਚੈਨਲ ਤੇ ਆ ਰਹੀ ਸੀ ਤਾਂ ਚੈਨਲ ਚੇਂਜ ਕਰ ਲੈਣਾ ਸੀ ਰਿਮੋਟ ਦੇ ਸੈੱਲ ਮੁੱਕੇ ਹੋਏ ਸੀ ਉਹ ਤਾਂ ਡਾਇਰੈਕਟ ਟੀਵੀ ਤੋਂ ਚੇਂਜ ਕਰ ਲੈਣਾ ਸੀ ਮਰਨਾ ਸੀ ਟੀਵੀ ਲਵੇ ਜਾ ਕੇ ਦੰਤਾਰ ਕੇ ਦੰਦਾ ਵਰਗੀਆਂ ਤੇ ਖੁਰਪੇ ਜਿੱਦੇ ਨੋਹ ਆਰ ਗਈਆਂ ਹਰ ਲਹਰ ਕਰਦੀਆਂ ਫਿਰਦੀਆਂ ਸੀ ਤੇ ਚਪੱਟਾ ਮਾਰ ਕੇ ਅੰਦਰ ਖਿੱਚ ਲੈਂਦੀਆਂ ਫੇਰ ਤਰਸਣਾ ਸੀ ਸਾਰੀ ਉਮਰ ਡੈਡੀ ਨੂੰ ਤਰਸੇ ਤਾਂ ਅਸੀਂ ਪਏ ਆ ਰੋਮਾਂਸ ਕਰਨ ਤੂੰ ਅੱਜ ਮੈਨੂੰ ਨੇੜੇ ਨੇੜੇ ਆ ਲੈਣ ਦੇ ਜੇ ਤੁਸੀਂ ਚੱਜ ਦੇ ਕੱਪੜੇ ਪਾਏ ਹੁੰਦੇ ਨਾ ਅੱਜ ਫੇਰ ਵੀ ਮੇਰੇ ਵੱਲੋਂ ਨਾ ਹੀ ਸੀ ਖੜਾ ਰਵਾ ਕਰਦੇ ਬਾਰ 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 ਯੋ ਵੈਸੇ ਤੁਸੀਂ ਕੁਝ ਸਾਲ ਪਹਿਲੇ ਮੇਰੀ ਭੈਣ ਲਈ ਵੀ ਰਿਸ਼ਤਾ ਲੈ ਕੇ ਆਏ ਸੀ ਨਾ ਉਹਨੇ ਖਾਲੀ ਨਾ ਹੀ ਕੀਤੀ ਸੀ ਜਾਂ ਚੰਡ ਵੀ ਮਾਰੀ ਸੀ ਤੇ ਫਿਰ ਮੈਂ ਹਾਂ ਸਮਝਿਆ ਜੀ ਮੈਨੂੰ ਪਾਗਲ ਕੁੱਤੇ ਨੇ ਨਹੀਂ ਕੱਟਿਆ ਜਿਹੜਾ ਮੈਂ ਤੁਹਾਡੇ ਨਾਲ ਵਿਆਹ ਕਰਾਵਾਂ ਮੈਂ ਪਾਗਲ ਕੁੱਤੇ ਤੋਂ ਕਟਾ ਦਿੰਦਾ ਤੁਸੀਂ ਹਾਂ ਤਾਂ ਕਹੋ ਸ਼ਟ ਅਪ ਚੀਅਰਸ ਗਿਲ ਵੇ ਤੈਨੂੰ ਯਾਦ ਹੈ ਪਿਛਲੀ ਵਾਰੀ ਦਾਰੂ ਕਦੋਂ ਪੀਤੀ ਸੀ ਜਦੋਂ ਵੈਦ ਪ੍ਰਕਾਸ਼ ਉਹ ਮਾਸਟਰ ਯਾਰ ਜਦੋਂ ਉਹਦੀ ਕੁੜੀ ਨੇ ਮੈਨੂੰ ਮਨਾ ਕੀਤਾ ਸੀ ਜਦੋਂ ਤੂੰ ਉਹਦੇ ਘਰ ਦਿਆ ਤੇ ਮਾਂ ਨਾਨੀ ਦਾ ਦਾਵਾ ਕਰਨ ਨੂੰ ਫਿਰਦਾ ਸੀ ਹੈ ਨਾ ਇੱਕ ਗੱਲ ਦੱਸ ਯਾਰ ਉਹ ਤੈਨੂੰ ਘੱਟੋ ਘੱਟ 50 ਕੁੜੀਆਂ ਨੇ ਮਨਾ ਕੀਤਾ ਹੋਣਾ ਫਿਰ ਤੂੰ ਉਦੋਂ ਇੰਨਾ ਸਟੈਂਡ ਕਿਉਂ ਲੈ ਗਿਆ ਬਾਈ ਕਮਾਲ ਦੀ ਗੱਲ ਯਾਰ ਹੋਰ ਕੁੜੀਆਂ ਦੀ ਗੱਲ ਵੱਖਰੀ ਹੈ ਉਹ ਕੁੜੀ ਉਹ ਜਿਹੜੀ ਉਹਦੇ ਮੇਰੇ ਤੋਂ 12 ਸਾਲ ਵੱਡੀ ਹੈ ਲੰਘ ਮਾਰ ਕੇ ਤੁਰਦੀ ਹੈ ਉਹਨੂੰ ਆਪ ਨੇ ਤਾਂ 100 ਕੁੜੀਆਂ ਨੇ ਮੇਰਾ ਮਤਲਬ ਹੈ 100 ਮੁੰਡਿਆਂ ਨੇ ਮਨਾ ਕੀਤਾ ਯਾਰ ਉਹਨੇ ਮੈਨੂੰ ਰਿਜੈਕਟ ਕਰਤਾ ਯਾਰ ਦੱਸ ਯਾਰ ਤੇਰੇ ਭਰਾ ਦਾ ਕੋਈ ਸਟੈਂਡਰਡ ਨਹੀਂ ਯਾਰ ਸਹੀ ਗੱਲ ਹੈ ਯਾਰ ਤੇ ਵੀਰੇ ਗੱਲ ਦੱਸ ਜਿਹੜਾ ਤੇਰਾ ਸੋਹਰਾ ਹੈ ਉਹ ਹਮੇਸ਼ਾ ਤੇਰੇ ਨਾਲ ਹੀ ਰਹੂਗਾ ਯਾਰ ਪਤਾ ਨਹੀਂ ਯਾਰ ਸਿਮਰਤ ਕਹਿੰਦੀ ਆ ਉਹਨਾਂ ਦਾ ਸਾਡੇ ਤੋਂ ਬਿਨਾਂ ਕੋਈ ਹੈ ਨਹੀਂ ਜ਼ਿੰਦਗੀ ਖੱਜਲ ਪੱਕੀ ਗੱਲ ਹੈ ਯਾਰ
सोना ता मेरा की कसूर है सब लब कुड़िया या बूहे बंद कर लो माने सोना चमिया ता मेरा की कसूर है सब लब कुड़िया या बूहे बंद कर लो बूहे बंद कर लो पुछ दे सारे के में खेड़ दें इश्क दिया तू जे मां यारे आख दे एक ਕਰਦੇ ਸਭ ਮਾਂਜ ਗਿਆ ਮੈਂ ਮਾਂ ਸਭ ਮਾਂਜ ਗਿਆ ਮੈਂ ਮਾਂ ਸਭ ਮਾਂਜ ਗਿਆ ਮੈਂ ਮਾਂ ਪੁੱਛਦੇ ਸਾਰੇ ਕਿਵੇਂ ਖੇਡਦਾ ਇਸ਼ਕ ਦੀਆਂ ਤੂੰ ਕੇ ਮਾਂ ਯਾਰ ਆਖਦੇ ਇੱਕ ਤਾਂ ਕਰਦੇ ਸਭ ਮਾਂਜ ਗਿਆ ਮੈਂ ਮਾਂ ਮੈਂ ਕਿਹਾ ਯਾਰੋ ਮੇਰੇ ਉੱਤੇ ਜਿੰਨਾ ਮਰਜ਼ੀ ਸੜ ਲੋ ਜਿੰਨਾ ਮਰਜ਼ੀ ਸੜ ਲੋ ਜੇ ਮੈਂ ਮੁੰਡਾ ਸੋਹਣਾ ਤਾਂ ਮੇਰਾ ਕੀ ਕਸੂਰ ਹੈ ਸਭ ਲਵ ਕੁੜੀਆਂ ਜਾਂ ਬੂਹੇ ਬੰਦ ਕਰ ਮਾਨੇ ਸੋਹਣਾ ਜੰਮਿਆ ਤਾਂ ਮੇਰਾ ਕੀ ਕਸੂਰ ਹੈ ਚੱਲ ਯਾਰ ਬੜਾ ਮਜ਼ਾ ਆ ਰਿਹਾ ਸੀ ਯਾਰ ਮੇਰੀ ਗਰਦਨ 'ਚ ਪਤਾ ਨਹੀਂ ਕੀ ਹੋ ਗਿਆ ਬੜੀ ਪੇਨ ਹੋ ਰਹੀ ਹੈ ਲੱਗਦਾ ਚੁੱਕ ਪੈ ਗਈ ਆਹ ਕੁੜੀ ਮਸਾਜ ਵਧੀਆ ਕਰਦੀ ਸੀ ਸਿੱਖੀ ਹੋਈ ਲੱਗਦੀ ਹੈ ਐਕਟਿੰਗ ਚੰਗੀ ਕਰ ਲੈਂਦੇ ਹੋ ਵਾਓ ਓ ਯਾਰ ਜੇ ਐਕਟਿੰਗ ਆਉਂਦੀ ਹੁੰਦੀ ਪੰਜਾਬੀ ਫਿਲਮਾਂ ਨਾ ਕਰਦਾ ਕਮਾਲ ਕਰਦੀ ਯਾਰ ਮੇਰੇ ਸੱਚੀ ਪੇਨ ਹੋ ਰਹੀ ਹੈ ਮੇਰਾ ਮਤਲਬ ਸੱਚੀ ਪੇਨ ਹੋ ਰਹੀ ਹੈ ਯਾਰ ਜੇ ਸੱਚੀ ਪੇਨ ਹੋ ਰਹੀ ਹੈ ਤਾਂ ਡਾਕਟਰ ਨੂੰ ਕਿਉਂ ਨਹੀਂ ਦਿਖਾਉਂਦੇ ਡਾਕਟਰ ਨੇ ਤਾਂ ਕਿਹਾ ਸੀ ਮਸਾਜ ਕਰਾਉਣ ਨੂੰ ਤੁਸੀਂ ਮੈਨੂੰ ਬਿਨਾਂ ਦੱਸੇ ਡਾਕਟਰ ਕੋਲ ਚਲੇ ਗਏ ਯਾਰ ਤੂੰ ਇੰਨੀ ਤਾਂ ਬਿਜ਼ੀ ਹੁੰਨੀ ਆ ਮੈਂ ਤੇਰੀ ਅਪਾਇੰਟਮੈਂਟ ਲਵਾਂ ਕਿ ਡਾਕਟਰ ਦੀ ਲਵਾਂ ਦੇਖੋ ਗਿਲ ਇਹ ਰੈਸਟੋਰੈਂਟ ਮੇਰੇ ਬਿਜ਼ਨਸ ਐਂਪਾਇਰ ਦਾ ਸਭ ਤੋਂ ਛੋਟਾ ਜਿਹਾ ਹਿੱਸਾ ਹੈ ਜੇ ਤੁਸੀਂ ਇਹਨੂੰ ਨਹੀਂ ਸਾਂਭ ਸਕਦੇ ਪੂਰੇ ਐਂਪਾਇਰ ਨੂੰ ਕਿਵੇਂ ਸੰਭਾਲੋਗੇ ਯਾਰ ਕੀ ਮਤਲਬ ਤੇਰਾ ਮੈਂ ਕੁਝ ਕਰਦਾ ਹੀ ਨਹੀਂ ਵੇਖਿਆ ਮੈਂ ਕੀ ਕਰਦੇ ਹੋ ਤੁਸੀਂ ਜਦ ਵੀ ਦੇਖੋ ਰੈਸਟੋਰੈਂਟ ਖਾਲੀ ਹੁੰਦਾ ਗਿਲ ਕੰਮ ਤੇ ਧਿਆਨ ਦਿਓ ਹੋਰ ਇੱਕ ਗੱਲ ਜਿਸ ਦਿਨ ਮੈਨੂੰ ਪਤਾ ਲੱਗਿਆ ਨਾ ਤੁਸੀਂ ਕੋਈ ਪੁੱਠੀ ਸਿੱਧੀ ਹਰਕਤ ਕੀਤੀ ਹੈ ਨਾ ਤਾਂ ਵੇਖਣਾ ਮੈਂ ਕੀ ਕਰਦੀ ਹਾਂ ਯਾਰ ਇੱਕ ਤਾਂ ਮੈਨੂੰ ਇਹ ਸਮਝ ਨਹੀਂ ਆਉਂਦਾ ਮੈਂ ਤਾਂ ਹਸਬੈਂਡ ਆ ਜਾਂ ਮੁਲਾਜ਼ਮ ਉਹ ਨਾਲੇ ਰੈਸਟੋਰੈਂਟ ਤਾਂ ਚੱਲਦੇ ਹੁੰਦੇ ਆ ਜੇ ਖੁਸ਼ ਰਵੇਂ ਸਾਰਾ ਦਿਨ ਤਾਂ ਚਿੜੀ ਰਹਿੰਦੀ ਹੈ ਬੇਟਾ ਜੀ ਤੁਸੀਂ ਤਾਂ ਸ਼ਰਮਾਉਂਦੇ ਹੀ ਬੜਾ ਕੁਛ ਖਾ ਹੀ ਨਹੀਂ ਰਹੇ ਇਹ ਮਿਠਾਈ ਜੂਸ ਅਸੀਂ ਬੈਂਕ 'ਚ ਥੋੜੀ ਜਮ੍ਹਾਂ ਕਰਵਾਉਣਾ ਨਹੀਂ ਨਹੀਂ ਭੈਣ ਜੀ ਸਾਡਾ ਮੁੰਡਾ ਡੇਟਿੰਗ ਤੇ ਡੇਟਿੰਗ ਮੰਮੀ ਡੇਟਿੰਗ ਹੁੰਦਾ ਅੱਛਾ ਜੀ ਗੱਲਾਂ ਬਾਤਾਂ ਤਾਂ ਹੁੰਦੀਆਂ ਰਹਿਣਗੀਆਂ ਕੁੜੀ ਨੂੰ ਤਾਂ ਬੁਲਾਓ ਹਾਂਜੀ ਹਾਂਜੀ ਕਿਉਂ ਨਹੀਂ ਮੈਂ ਹੁਣੇ ਕੁੜੀ ਨੂੰ ਲੈ ਕੇ ਆਉਂਦੀ ਹਾਂ ਲਿਆਓ ਜੀ ਲਿਆਓ ਸਾਡੀ ਕੁੜੀ ਵਾਸਤੇ ਬਥੇਰੇ ਰਿਸ਼ਤੇ ਆਏ ਪਰ ਉਸ ਨੇ ਕਿਸੇ ਨੂੰ ਪਸੰਦ ਨਹੀਂ ਕੀਤਾ ਤੇ ਨਾਲੇ ਕਿਸੇ ਨੂੰ ਹਾਂ ਵੀ ਨਹੀਂ ਕੀਤੀ ਤੇ ਸਾਡੇ ਮੁੰਡੇ ਨੇ ਅੱਜ ਤੱਕ ਕਿਸੇ ਨੂੰ ਨਾ ਹੀ ਨਹੀਂ ਕੀਤੀ ਮੰਮੀ ਆਓ ਬੇਟਾ ਬੇਟਾ ਜੀ ਤੁਹਾਨੂੰ ਸਾਡੀ ਕੁੜੀ ਕਿੱਦਾਂ ਦੀ ਲੱਗੀ ਮੇਰੇ ਵੱਲੋਂ ਤਾਂ ਹਾਂ ਹੀ ਹੁੰਦੀ ਹੈ ਜੀ ਬਾਕੀ ਤੁਸੀਂ ਕੁੜੀ ਤੋਂ ਪੁੱਛ ਲਓ ਬੇਟਾ ਜੀ ਤੁਹਾਨੂੰ ਮੁੰਡਾ ਕਿਸ ਤਰ੍ਹਾਂ ਦਾ ਲੱਗਿਆ ਇਹ ਮੁੰਡਾ ਇਹ ਤੇ ਬੜਾ ਹੀ ਸੋਹਣਾ ਹੈ ਮੇਰੇ ਵੱਲੋਂ ਹਾਂ ਹੈ ਮੰਮੀ ਇਹਦੇ
वैसे भाभी तो बहुत सोहनी है यार। हाँ जी वीरे जी तू डिस्करेज करना सीखा तो दो दिन पहला करदा हाँ कोई फायदा भी होंगे नड़े गिल थाईलैंड तो बधाइया दे रहा सी। वो आप क्यों नहीं आ सके ऐ तो थाईलैंड पे साढ़े उन्हें थाईलैंड तो आना सी मटका चौंक तो नहीं। सच सी समरत सब तो बढ़िया बिजनेस गोलगप्पे का फायदा ही फायदा नुकसान कोई नहीं फुलका तो गोलगप्पा नहीं पापड़ी तो हैगी। पर माफ करना सिमरत ब्याहली कुड़ी मैनू पापड़ी तो भी गई गुजरी लगती है पिछले जमीन जमून लैके आई होनी है जिदे करके फतेह ने ब्याह ली हाँ करती। डैडी जी जिस तरह फतेह दियां हरकतां ने मैनू तो लगता है जमीन और दी बजाय जमीन देख के रिश्ता कराया होना। हे कम एह जा केड़ा गड्डा खड़ा सी फतेह दा जिदे करके ओनू एह जे नमूने ना फेरे लैने पए सारी उम्र अखां च घसोन दे दे रहो किथे चली गई। भाई साहब एक मिनट क्यों की ख्याल है तुहाडा सच क्या ना सियाणियां ने कि जोड़ियां जग थोड़ियां ते नरड़ बथेरे हुण अपने दिल ते हथ रख के दसो तुहानू इहदे च कोई जोड़ी वाली गल लगदी है क्यों जोड़े नू ग्रहण लग्या होया की कमी है बस माड़ी जी कुड़ी सिंपल है बस अखां च मोतिया उतरिया सुखवीर सिंह सोही दी अख बाज वर्गी ते नीत टल्ले वाले साध वर्गी मैनू कहना की नुकसा कुड़ी च और नुकसी नुकसा दस नंबर की कुड़ी दे ऐनक लगी है दंद कुड़ी दे खुपचू कत कुड़ी दे गुटकू गुटकू काले रंग की कलोटी ने जमीन का लालच दे के दही दे फुट वर्गा मुंडा फसा लिया मैनू तो हैरान गया कुड़ी दे घरदियां दे हौसले ते जिन्हां ने इह जिहा डिफेक्टेड पीस मार्केट च उतारिया। इधर फड़ा ओए ओए गोलगप्पे खाण दा शौक है तां प्लेट अपनी चक लग्गा मेरी प्लेट च हथ पल्ला मार अपनी प्लेट च अज तक मैं कदे घर वाली नूं नहीं खलाया। ओ तेरी प्लेट तो खांदा कौन है तेरे हाथ दा दित्ता तां मैं कच्चा बेर ना खावा शर्म नहीं आउंदी जिहड़ी थाली च खाना है उत्थे चेक करी जाना है। अब मेरी जिंदगी दे राहू केतु कितों कट्ठे हो गए बकवास करो तो पहला सोच तो लेंदा कि जेड़ी कुड़ी दी तू निंदा करी जाना है वो मेरी भतीजी आ भतीजी भतीजी जे ओ भतीजी ओनू मैं इक्की तोपां दी सलामी देवां भतीजी ना होगी कटरीना ही होगी। साडी कुड़ी कटरीना नहीं हैगी थोड़ा मुंडा कड़ा साला सलमान खान है। की गल होगी जी गल की होनी है अब बिना बुलाए जनौर जी आ गया। मैनू जनौर दसदा तू क्यों गेंडिया जिया तू मैनू गेंडा क्या आहो ना तू मेरे नक ते हड्डी देख ली। ओ सर क्यों गुस्सा करी जांदे हो जी यार गुस्सा करा ना साडी कुड़ी दी निंदा करी जांदा अज तक देखे मुंडे दी जिदा बस स्टैंड ते मुंडा वेचण वाला हुंदा है। ए तां मैं दिल्ली गया होया सी ਤਾਂ ਪਿੱਛੋਂ ਭਨਾ ਵਰਤ ਗਿਆ ਜੇ ਮੈਂ ਉਰੇ ਹੁੰਦਾ ਨਾ ਫੇਰ ਦੇਖਦਾ ਮਲੰਗ ਨਾਲ ਕਿੱਦਾਂ ਰਿਸ਼ਤਾ ਹੁੰਦਾ। ਹੁਣ ਰਿਸ਼ਤਾ ਤੋੜਨਾ ਜਿਹੜਾ ਤੋੜਨਾ ਹਜੇ ਵੀ ਟੁੱਲੇ ਬੇਰਾਂ ਦਾ ਕੀ ਵਿਗੜਿਆ ਮਸਾਂ 15 ਲੱਡੂ ਲੱਗੇ ਹੋਣੇ ਸ਼ਗਨਾਂ ਦੇ 15 ਲੱਡੂ ਜਿਹੜੇ 100 ਗੋਲਗੱਪੇ ਤੁਣ ਤੁਣ ਕੇ ਖਾ ਗਿਆ ਉਹ ਮਾੜੀ ਨੀਤ ਵਾਲਿਆ ਤੂੰ ਮੇਰੇ ਗੋਲਗੱਪੇ ਤਾਂ ਗਿਣੀ ਗਿਆ ਸਿਮਰਤ ਸਿਮਰਤ ਡੈਡੀ ਜੀ ਜਲਦੀ ਆ ਕੀ ਹੋਇਆ ਬਸ ਮੈਂ ਇਹੋ ਜਿਹੇ ਘਟੀਆ ਬੰਦੇ ਦੇ ਫੰਕਸ਼ਨ ਤੇ 1 ਮਿੰਟ ਵੀ ਨਹੀਂ ਠਹਿਰ ਸਕਦਾ ਚੱਲ ਤੋਰ ਇੱਥੋਂ ਠਹਿਰ ਜਾ ਜਿਹੜਾ 1000 ਰੁਪਏ ਦਾ ਰਾਸ਼ਨ ਖਾਦਾ ਹੈ ਉਹ ਸ਼ਗਨ ਕੌਣ ਪਾਊਗਾ ਤੇਰਾ ਪਿਓ ਸ਼ਗਨ ਪਾਵਾਂਗੇ ਅਸੀਂ ਮੁੰਡੇ ਵਾਲਿਆਂ ਨੂੰ ਕੁੜੀ ਵਾਲਿਆਂ ਦੀ ਅਸੀਂ ਮਕਾਨ ਨਹੀਂ ਜਾਂਦੇ। ਡੈਡੀ ਜੀ ਕੀ ਬੋਲੀ ਜਾਂਦੇ ਹੋ ਮੇਰੇ ਬੌਸ ਨੇ ਹੈ ਤੇਰੇ ਬੌਸ ਆ ਇਹ ਆ ਚਬਲ ਜਾ ਤੇਰਾ ਸਹੁਰਾ ਜੇ ਇਹ ਤੇਰਾ ਘਟਿਆ ਜਿਹਾ ਬੌਸ ਆ ਨਾ ਇਹਦੇ ਕੋਲ ਨੌਕਰੀ ਕਰਨ ਦੀ ਬਜਾਏ ਜਿਹੜਾ ਲੋਕਾਂ ਦੇ ਗੋਲ ਗੱਪੇ ਤਾਂ ਗਿਣਦਾ ਸਾਲਾ ਤੂੰ ਰਿਕਸ਼ਾ ਚਲਾ ਲਾ ਉਹ 100 ਦਰਜੇ ਬਿਹਤਰ ਆ। ਠੀਕ ਹੈ ਫਿਰ ਅੱਜ ਤੋਂ ਇਹ ਰਿਕਸ਼ਾ ਹੀ ਚਲਾਊਗਾ। ਹਾਂ ਆਪਣੇ ਰਿਕਸ਼ਾ ਤੇ ਚਾਹੇ 100 ਕੁੱਤਾ ਮਿਲਾ ਢੋਲੀ ਪਰ ਇਹ ਸਾਲਾ ਅੱਪੂ ਨਹੀਂ ਉੱਤੇ ਬੈਠਣਾ ਚਾਹੀਦਾ। ਸ਼ਟ ਅਪ ਸ਼ਟ ਅਪ ਚੱਲ ਕੁੜੀਏ ਸੌਰੀ ਅੰਕਲ ਜੀ ਡੈਡੀ ਜੀ ਤੇ ਬਿਹਾਰ ਵਿੱਚ ਮੈਂ ਸੌਰੀ ਬੋਲਦੀ ਹਾਂ। ਉਹ ਤਾਂ ਚੱਲ ਮੇਰੀ ਕੁੜੀ ਤੋਂ ਮਾਫੀਆ ਮੰਗਾਉਂਦਾ ਸਰੋਂ ਦਾ ਬੋਲਦਾ ਮੈਂ ਮਾਫੀ ਮੰਗਦੇ ਆਈ ਐਮ ਸੌਰੀ ਯੂ ਟੂ ਸ਼ਟ ਅਪ ਗੈਟ ਆਊਟ। ਇੱਕ ਤਾਂ ਇਸ ਪਰਮਾਨੈਂਟ ਪ੍ਰਾਹੁਣੇ ਨੇ ਦੁਖੀ ਕਰਕੇ ਰੱਖ ਲਿਆ। ਅਸ਼ਕੇ ਨਾ ਜਦ ਤੇਰੇ ਕੋਲ ਆਪਣੀ ਚਾਬੀ ਹੈਗੀ ਆ ਮੈਨੂੰ ਉੱਠਣ ਨੂੰ ਜ਼ਰੂਰ ਤਕਲੀਫ ਦੇਣੀ ਸੀ। ਉਹ ਤਾਂ ਮੈਂ ਤਾਂ ਸੋਚਿਆ ਕੀ ਸੋਚਿਆ ਤੂੰ ਸੋਚਣ ਨੂੰ ਤੂੰ ਸਾਇੰਟਿਸਟ ਦੇਖ ਹੁਣ ਕੌਣ ਆਇਆ। ਮੈਂ ਸੋਚਿਆ ਯੂ ਆਰ ਕੋਰੀਅਰ ਸਰ ਪਲੀਜ਼ ਸਾਈਨ ਥੈਂਕ ਯੂ। अपना सांझा ईमेल आईडी चेक करो अर्जेंट। हुण टिड्डियां नूं वी न्योते आउण लग पए कित्थों आया कोरियर। ओ इह तां मेरा ऑफिशियल है। ऑफिशियल नूं बाबा ने वाइट हाउस बुलाया। मैं जावां वाइट हाउस मेरा मतलब मैं चलां। चलण नूं तूं ना रहा है ਇਹ ਆਪਣੇ ਬੈੱਡਰੂਮ 'ਚ ਜਾਣ ਦੀ ਬਜਾਏ ਅੱਜ ਭੁਮੱਤਰ ਕੇ ਮੇਰੇ ਬੈੱਡਰੂਮ 'ਚ ਕਿਉਂ ਜਾ ਰਿਹਾ। ਇਹਦਾ ਮਤਲਬ ਜ਼ਰੂਰ ਆ ਕੁਛ ਕੋਰੀਅਰ 'ਚ ਪਰ ਇਹਨੂੰ ਇਹ ਨਹੀਂ ਪਤਾ ਕਿ ਸੁਖਵੀਰ ਸਿੰਘ ਸੋਹੀ ਦੀ ਅੱਖ ਬਾਜ ਵਰਗੀ
ਤੇ ਨੀਤ ਟੱਲੇ ਵਾਲੇ ਸਾਧ ਵਰਗੇ। ਇੱਥੇ ਬਹਿ ਜਾਣੇ ਓ। ਹਾਂ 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 ਹੋ ਗਿਆ ਚੱਲ ਚੱਲ ਅਸੀਂ ਸੌ ਖਾਂਦੇ ਹਾਂ ਕਿ ਕਾਲਜ ਪਾਸ ਆਊਟ ਹੋਣ ਤੋਂ ਬਾਅਦ ਆਪਾਂ ਦੁਨੀਆ ਦੇ ਕਿਸੇ ਵੀ ਕੋਨੇ ਚ ਹੋਈਏ ਭਾਵੇਂ ਜੇਲ੍ਹ ਚ ਕਿਉਂ ਨਾ ਹੋਈਏ ਉਹ ਜੇਲ੍ਹ ਚ ਕਿਉਂ ਕਿਉਂ ਸਾਲਿਆ ਕੱਲ ਨੂੰ ਮੇਰੇ ਤਾਂ
अपनी कॉलेज लाइफ दोबारा मनाया करांगे, दोबारा मनाया करांगे, ओही डे मनावांगे, ओही डे मनावांगे। मैं बहुत दिनों तो ट्राई कर रहा सी कि इन्हां नाल मीटिंग फिक्स हो जावे। या दैट वर्क्स डन। आई टोल्ड यू टू फिनिश दैट वर्क। इट्स माय ऑर्डर, फिनिश इट नाउ। ओके, हां तुसी की कह रहे सी? चौथी बार दस रहा नोना, ते पांचवी बार भी दस दो। यू नो आई एम बिजी। मैं बहुत दिनों तो ट्राई कर रहा सी कि उन्हां नाल मीटिंग फिक्स हो जावे। सो सिंगापुर तो कॉल आई है, दे सेड के तानू आज ही आना पऊगा। आज? या आज जी। तुसी कल्ले जा रहे हो? हाँ यार, कल्ला जा रहे हैं। गिल, जिस दिन मैंने पता लग गया तुसी पुट्ठी सीधी हरकत कीती है, फिर देखना फिर मैं की कर दिया। नॉट एट ऑल बेबी, चल टेक। That's done and you get me all the files. ਇੰਨੀ ਜ਼ਿਆਦਾ ਤਬੀਅਤ ਖਰਾਬ ਹੈ ਕਿ ਤੁਹਾਨੂੰ ਇੱਕਦਮ ਜਾਣਾ ਪੈ ਰਿਹਾ ਹੈ? ਹਾਂ ਯਾਰ ਸਿਮਰਤ, ਹੁਣ ਖਾਂਸੀ ਜ਼ੁਕਾਮ ਦੀ ਪ੍ਰੋਬਲਮ ਹੁੰਦੀ ਤਾਂ ਮੈਂ ਉਹਨੂੰ ਗਰਮ ਪਾਣੀ ਦੀ ਭਾਫ ਲੈਣ ਦੀ ਸਲਾਹ ਦੇ ਦਿੰਦਾ, ਪਰ ਹੁਣ ਤਾਂ ਡਾਕਟਰ ਦੀ ਆਪਦੀ ਕਾਲ ਹੀ ਆ ਗਈ। ਕਹਿੰਦਾ ਜੇ ਆਪਣੇ ਦੋਸਤ ਨੂੰ ਆਖਰੀ ਵਾਰ ਮਿਲਣਾ ਤਾਂ ਹੁਣੇ ਥਾਈਲੈਂਡ ਆ ਜਾਓ ਬਸ। ਵਿਚਾਰਾ ਮੇਰਾ ਦੋਸਤ ਹਸਪਤਾਲ 'ਚ ਪਿਆ, ਮੇਰਾ ਹੀ ਨਾਮ ਜਪੀ ਜਾਂਦਾ। ਆਖਰੀ ਸਟੇਜ ਆ ਬਸ ਹੁਣ ਤਾਂ। ਫਿਰ ਉਹਨਾਂ ਨੇ ਪਹਿਲੀ ਸਟੇਜ ਤੇ ਇਨਫੋਰਮ ਕਿਉਂ ਨਹੀਂ ਕੀਤਾ? ਹਾਂ ਕਮਾਲ ਹੈ ਯਾਰ, ਤੂੰ ਮੇਰੇ ਤੇ ਸ਼ੱਕ ਕਰੀ ਜਾਨੀ ਹੈ। ਨਹੀਂ ਨਹੀਂ, ਮੇਰਾ ਮਤਲਬ ਇਹ ਨਹੀਂ ਸੀ। ਮੈਂ ਤਾਂ ਕਹਿ ਰਹੀ ਸੀ ਕਿ ਚੰਗਾ ਕੀਤਾ ਕਿ ਅਜੀ ਟਿਕਟ ਬੁੱਕ ਕਰਾਤੀ, ਕੀ ਪਤਾ ਕਦੋਂ ਕੀ ਹੋ ਜਾਏ। ਸਕੂਲ 'ਚ ਐਗਜ਼ਾਮਸ ਨਾ ਆਉਂਦੇ ਤਾਂ ਮੈਂ ਇੱਕ ਕੰਮ ਕਰਾਂ, ਛੁੱਟੀ ਲੈ ਲਵਾਂ। ਉਹ ਨਹੀਂ ਨਹੀਂ, ਤੇਰੀ ਛੁੱਟੀ ਲੈਣ ਦੀ ਕੋਈ ਲੋੜ ਨਹੀਂ। ਜੇ ਤੇਰੀ ਲੋੜ ਪਈ ਤਾਂ ਮੈਂ ਉੱਥੇ ਬੁਲਾ ਲੂੰਗਾ। ਮੈਂ ਨਾ ਕਿਹਾ ਆਇਆ। ਬੜੇ ਬੈਗ ਸ਼ੈਗ ਪੈਕ ਕੀਤੇ ਆ ਬਈ, ਚੰਗੀ ਤਰ੍ਹਾਂ ਪੁੱਛ ਵੀ ਲਿਆ ਸੀ ਬਈ ਉਹ ਵਾਕਿਆ ਬਿਮਾਰ ਦੀ ਖਬਰ ਲੈਣ ਚੱਲਿਆ ਕਿ ਥਾਈਲੈਂਡ ਮਾਲਸ਼ਾਂ ਕਰਾਉਣ ਚੱਲਿਆ। ਡੈਡੀ ਜੀ, ਤੁਸੀਂ ਤਾਂ ਐਵੇਂ ਹੀ ਸ਼ੱਕਰਦੇ ਰਹਿੰਦੇ ਹੋ। ਕਿਉਂ, ਸੀਰੀਅਸ ਹੈ? ਪਤਾ ਨਹੀਂ ਠੀਕ ਹੋਵੇਗਾ ਵੀ ਕਿ ਨਹੀਂ। ਕਿਉਂ, ਵੈਂਟੀਲੇਟਰ ਤੇ ਆ ਜਾਂ ਉੱਥੇ ਦੇ ਡਾਕਟਰ ਮੁੱਕ ਗਏ ਜਿਹੜਾ ਇੰਡੀਆ ਤੋਂ ਖਾਨਦਾਨੀ ਵੈਦ ਹਰਭਜਨ ਸਿੰਘ ਯੋਗੀ ਚੱਲਿਆ? ਡੈਡੀ ਜੀ, ਇਹ ਬਿਮਾਰ ਦੀ ਟੇਕ ਕੇਅਰ ਕਰਨ ਚੱਲੇ ਆ। ਟੇਕ ਕੇਅਰ ਕਰਨ ਨੂੰ ਇਹ ਮਦਰ ਟ੍ਰੇਸਾ? ਪਤਾ ਨਹੀਂ ਬੇਟੇ ਕਿਉਂ ਮੈਨੂੰ ਇਹ ਲੱਗੀ ਜਾਂਦਾ ਵੀ ਸਾਰੇ ਇਕੱਠੇ ਹੋ ਕੇ ਉੱਥੇ ਐਸ਼ ਕਰਨ ਚੱਲੇ ਆ। ਕਮਾਲ ਹੈ ਡੈਡੀ ਜੀ, ਇਹ ਕਿਵੇਂ ਹੋ ਸਕਦਾ ਹੈ? ਇਹਨੂੰ ਵਿਚਾਰੇ ਨੂੰ ਉੱਥੇ ਬਿਮਾਰ ਨੂੰ ਸਾਂਭਣ ਤੋਂ ਵੇਲ ਨਹੀਂ ਮਿਲਣ ਵਾਲੀ ਹੈ। ਇਹ ਭਗਤ ਨੇ ਐਸ਼ ਕਿੱਥੋਂ ਕਰਨੀ ਹੈ? ਇੱਕ ਤਾਂ ਮੈਨੂੰ ਸਮਝ ਨਹੀਂ ਆਉਂਦੀ ਇਹ ਢੋਠਾ ਦੇ ਢੱਠੇ ਦੇ ਘਰੇ ਰਾਮਗਉ ਕਿੱਥੋਂ ਜੰਪੀ। ਬੇਟੇ, ਜਿਹਨੂੰ ਤੂੰ ਭਗਤ ਦੱਸਦੀ ਆ ਉਹ ਭਗਤ ਨਹੀਂ ਬਲਕਿ ਬਗਲਾ ਭਗਤ ਆ। ਸੋ ਇਹੋ ਜਿਹੇ ਬੰਦੇ ਨੂੰ ਤਾਂ ਇਕੱਲੇ ਨੂੰ ਵੀ ਨਹੀਂ ਭੇਜਣਾ ਚਾਹੀਦਾ ਥਾਈਲੈਂਡ, ਸਗੋਂ ਇਹਦੇ ਨਾਲ ਤਾਂ ਕੋਈ ਇਹੋ ਜਿਹਾ ਛਾਤਰ ਤੇ ਘੈਂਟ ਬੰਦਾ ਜਾਵੇ ਜਿਹਦੀ ਅੱਖ ਹੋਵੇ ਬਾਜ ਵਰਗੀ ਤੇ ਨੀਂਹ ਤੱਲੇ ਵਾਲੇ ਸਾਧ ਵਰਗੀ। ਅਜੇ ਪੁੱਛਦੇ ਹੋ ਕੀ ਹੋ ਗਿਆ? ਅਸੀਂ ਦਿੱਲੀ ਤੋਂ ਚੱਲ ਕੇ ਬੈਂਕਾਕ ਤੱਕ ਪਹੁੰਚ ਗਏ ਪਰ ਤੁਹਾਡਾ ਯਾਰ ਸਾਲਾ ਬੈਂਕਾਕ ਤੋਂ ਚੱਲ ਕੇ ਬੈਂਕਾਕ ਤੱਕ ਨਹੀਂ ਪਹੁੰਚ ਸਕਿਆ।
चार घंटे मैं जहाज खज्जल होया, दो घंटे हो गए एयरपोर्ट से वेट करते वो लैंड नहीं आया, तड़का होया पिया मैनू जोर पिया होया, मैं किधर नू जावां? अंकल जी जे इन्नी प्रॉब्लम सी कि तां जहाज टॉयलेट हो जांदे। शाबाशे थल्ले बंदे लबेड़ने सी मैं। ਹੁਣ ਅੰਕਲ ਇੱਥੇ ਗੱਡੀ ਨਾਲ ਲਪੇਟ ਦਿਓ, ਤੁਸੀਂ ਹੋ ਆਓ। ਪਰ 10 ਮਿੰਟ ਦੀ ਗੱਲ ਹੈ ਨਾ, 10 ਮਿੰਟ ਵੀਰੇ ਤੈਨੂੰ ਪਤਾ ਜਦੋਂ ਪ੍ਰੈਸ਼ਰ ਆਉਂਦਾ ਕਿੰਨਾ ਜ਼ੋਰ ਪੈਂਦਾ। ਅੰਕਲ ਤੁਸੀਂ ਹੋ ਆਓ। ਪਰ ਮੈਂ ਕਹਿ ਰਿਹਾ ਕਿ ਵੀਰੇ ਸ਼ਟ ਅਪ ਅੰਕਲ, ਤੁਸੀਂ ਇੱਕ ਮਿੰਟ, ਬੰਦੇ ਦੇ ਪੁੱਤ ਬਣ ਕੇ ਇੱਥੇ ਹੀ ਖੜ ਰਹੇ ਹੋ ਸਾਲਿਓ, ਕਿਤੇ ਖਿਸਕ ਨਾ ਜਾਇਓ। ਬਗਾਨੀ ਧਰਤੀ ਤੇ ਬੰਦਾ ਗਵਾਚਿਆ ਮੁੜ ਕੇ ਔਖਾ ਹੀ ਲੱਭਦਾ ਹੁੰਦਾ। ਓਏ ਹੁਣ ਟਾਇਲਟ ਕਿੱਥੋਂ ਲੱਭਾਂ? ਉੱਥੇ ਕਿਆ ਯਾਰ, ਓਏ ਤੂੰ ਬੜਾ ਐਕਸਾਈਟਿਡ ਸੀ ਮੇਰੇ ਸਹੁਰੇ ਨੂੰ ਬਾਥਰੂਮ ਭੇਜਣ ਵਾਸਤੇ। ਹੋਰ ਕੀ ਯਾਰ, ਆਪਾਂ ਇੱਥੇ ਥਾਈਲੈਂਡ 'ਚ ਹੋਲੀਡੇ ਮਨਾਉਣ ਆਏ ਹਾਂ, ਤੇਰੇ ਸਹੁਰੇ ਨਾਲ ਸਤਸੰਗ ਜਾਣਨੀ ਹੈ। ਮਤਲਬ ਆਪਾਂ ਇੱਥੇ ਤਿੰਨੋਂ ਭਰਾ ਥਾਈਲੈਂਡ 'ਚ, ਤੇਰੇ ਸਹੁਰੇ ਨੇ ਤਾਂ ਸਾਡੇ ਹੋਲੀਡੇ ਦੀ ਸਾਲਿਆ ਇਹ ਪਲੈਨ ਸੀ ਤਾਂ ਮੈਨੂੰ ਕਿਹਨੇ ਦੱਸਿਆ ਪਹਿਲਾਂ? ਵੀਰੇ ਜੇ ਤੈਨੂੰ ਦੱਸ ਦਿੱਤਾ ਤੂੰ ਹੁਣ ਦਿੰਦਾ? ਹਾਂ ਚੱਲ, ਉਹ ਸਭ ਕੁਝ ਤਾਂ ਠੀਕ ਹੈ, ਗਿੱਲ ਕਿੱਥੇ ਹੈ? ਬੜੀ ਚਿਲਡ ਆਊਟ ਹੈ, ਕਹਿੰਦੀ 7 ਸਾਲ ਬਾਅਦ ਮਿਲਿਓ ਆਪਣਾ ਐਸ਼ ਕਰੋ। ਚਲੋ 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 ਚਲੋ, ਪਿੱਛੇ ਕਾਹਨੂੰ ਦੇਖੀਆ ਨਾ ਵਾਰ ਵਾਰ। ਚੱਲ ਕੁਛ ਨੀ, ਚੱਲ ਚੱਲ ਬੈਠੀਏ। ਇੱਧਰ ਕਿੱਧਰ ਵੀਰੇ? ਟੈਕਸੀ ਤੇ ਨਹੀਂ ਜਾਣਾ? ਤੇਰੇ ਬਾਈ ਦੀ Z4 ਖੜੀ ਹੈ ਪਿੱਛੇ, ਖੜ ਜਾ। ਵਾਟ ਏ ਰਿਲੀਫ, ਖਾਲੀ ਪੇਟ ਦਾ ਆਪਣੇ ਮਜ਼ਾ। ਕਾਰ ਕਿੱਥੇ ਗਈ? ਖਿਸਕ ਗਏ? ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਸਾਲੇ ਥਾਈਲੈਂਡ ਪਹੁੰਚ ਕੇ ਜਾਂਦੇ ਹੀ ਗੁੱਲ ਖਿਲਾਉਣਗੇ। ਸੋਹੀ ਨੂੰ ਦੇ ਗਏ ਚੱਕਮਾ। ਐਕਸਕਿਊਜ਼ ਮੀ ਸਰ, ਤੁਸੀਂ ਪੰਜਾਬੀ ਹੁੰਦੇ ਹੋ? ਨਹੀਂ, ਮਦਰਾਸੀ ਹੁੰਦੇ ਹਾਂ। ਤੂੰ ਲੁੱਟਣਾ? ਸਰ ਮੈਂ ਕਾਲਾ ਕੋਟ ਪਾਇਆ, ਕਾਲਾ ਕੱਛਾ ਨਹੀਂ ਪਾਇਆ। ਆਰ ਯੂ ਐਡਵੋਕੇਟ ਢਿੱਲੋਂ? ਨਹੀਂ ਨਹੀਂ ਸਰ, ਅਸੀਂ ਤਾਂ ਮੈਨੇਜਰ ਹੁੰਦੇ ਹਾਂ। ਕਮਾਲ ਹੈ, ਜੱਟਾਂ ਦਾ ਗੋਤ ਨਿੱਜਰ ਤਾਂ ਸੁਣਿਆ ਸੀ, ਸਾਲਾ ਮੈਨੇਜਰ ਪਹਿਲੀ ਵਾਰੀ ਸੁਣਿਆ। ਸਰ ਤੁਸੀਂ ਸਮਝੇ ਨਹੀਂ, ਆਈ ਐਮ ਮੈਨੇਜਰ ਫਰੋਮ ਹੋਟਲ ਵੋਵਾ ਐਂਡ ਸਪਾ। ਸਰ ਸਾਡੇ ਵਰਗਾ ਪੰਜਾਬੀ ਫੂਡ ਅਤੇ ਹੋਸਪਿਟੈਲਿਟੀ ਪੂਰੇ ਥਾਈਲੈਂਡ 'ਚ ਨਹੀਂ ਹੈ, ਅਤੇ ਤੁਹਾਡੇ ਵਰਗੇ ਬੰਦਿਆਂ ਲਈ ਸਪੈਸ਼ਲ ਸਰਵਿਸ ਵੀ ਹੈ। ਇਹ ਕਿਹੜੀ ਸਪੈਸ਼ਲ ਸਰਵਿਸ ਆ ਉਹ ਜਿਹੜੀ ਸਾਲੀ ਦੋ ਵਾਰੀ ਆ? ਬੜੇ ਖੁਸ਼ ਲੱਗ ਰਹੇ ਹੋ ਕੱਢਾ ਨੌਕਰੀ ਤੋਂ, ਹੈਂ? ਓਏ ਇਹ ਕਿਸ ਤਰ੍ਹਾਂ ਚੜ ਰਿਹਾ ਤੂੰ? ਕਮਾਲ ਹੈ, ਲੈ ਤੈਨੂੰ ਮਾੜਾ ਵੀ ਦਰਦ ਨਹੀਂ ਹੋ ਰਿਹਾ? ਇਸ ਤਰ੍ਹਾਂ ਚੜੀਦਾ ਹੁੰਦਾ ਹੈ ਬੇਵਕੂਫ। ਓਏ ਮੂਰਖਾ, ਤੈਨੂੰ ਪਤਾ ਹੈ ਇਹ ਮੂਰਤੀ ਤਾਂ ਮੈਨੂੰ ਆਪਣੀ ਜਾਨ ਤੋਂ ਪਿਆਰੀ ਹੈ, ਪੁੱਛ ਕਿਉਂ? ਕਿਉਂ? ਮੇਰੇ ਪਾਪਾ ਜੀ ਰੰਗੂਨ ਤੋਂ ਲੈ ਕੇ ਆਏ ਸੀਗੇ ਇਹ ਮੂਰਤੀ, ਇਹਨੂੰ ਤਾਂ ਬਹੁਤ ਪਿਆਰ ਨਾਲ, ਦੇਖ ਏਦਾਂ ਹੌਲੇ ਹੱਥ ਨਾਲ ਝਾੜੀਦਾ ਹੁੰਦਾ, ਇਸ ਤਰ੍ਹਾਂ ਇਸ ਤਰ੍ਹਾਂ, ਸਮਝ ਗਿਆ? ਹਾਂਜੀ ਹਾਂਜੀ ਹਾਂ, ਕਰ ਝਾੜ। ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਹੁਣ ਕੋਈ ਅਮਲੀ ਦਾ ਡੰਗ ਫਿੱਟੇ ਮੂੰਹ ਤੇਰਾ ਫਿੱਟੇ ਮੂੰਹ। ਹੁਣ ਕੀ ਹੋਇਆ ਜੀ? ਇਹ ਜੇ ਗਾਣੇ ਤੂੰ ਕਿਉਂ ਗਾਉਂਦਾ? ਕਦੀ ਤੇਰੀ ਫੀਮ ਮੁੱਕ ਜਾਂਦੀ ਹੈ, ਕਦੀ ਭੁੱਕੀ ਮੁੱਕ ਜਾਂਦੀ ਹੈ। ਪੁੱਤ ਇਹ ਜੇ ਗੰਦੇ ਗਾਣੇ ਨਹੀਂ ਗਾਏਦੇ ਹੁੰਦੇ, ਗੰਦੇ ਗਾਣਿਆਂ ਨਾਲ ਇਹ ਰਿਸੋਰਟ ਦਾ ਮਾਹੌਲ ਗੰਦਾ ਹੁੰਦਾ ਹੈ, ਤੇ ਗਾਹਕ ਗੰਦੇ ਆਉਂਦੇ ਆ। ਕੈਂਟ ਚੱਲ ਮੈਂ ਆਇਆ। ਸਮਝ ਗਿਆ ਕਿ ਨਹੀਂ? ਓਹੋ ਉਹ ਕੀ ਹੈ? ਚੁਮਾ ਸਹੀ ਨਿਸ਼ਾਨੇ ਤੁਸੀਂ ਨਾ, ਜਿਹੜੀ ਬਾਹਰ ਡੁੱਲੀ ਉਹ। ਅੰਕਲ ਤੁਸੀਂ ਐਵੇਂ ਟੈਂਸ਼ਨ ਲਈ ਜਾਂਦੇ ਹੋ, ਉਹ ਮਾੜੀ ਮੋਟੀ ਦੀ ਆਪਾਂ ਪਰਵਾਹੀ ਨਹੀਂ ਕਰਦੀ। ਲੈ ਦੱਸੋ ਬਾਏ ਦੇ ਵੀ ਤੁਸੀਂ ਕੌਣ? ਇਹ ਸਾਡੇ ਰਿਜ਼ੋਰਟ ਦੇ ਮਾਲਕ ਨੇ। ਤੇ ਤੁਸੀਂ? ਅਸੀਂ ਮੈਨੇਜਰ ਹੁੰਦੇ ਆ ਇਹ ਰਿਜ਼ੋਰਟ ਇਹਨਾਂ ਦਾ। ਹਾਂਜੀ, ਕਾਨੂੰ ਮਜ਼ਾਕ ਕਰੀ ਜਾਂਦੇ ਆ। ਓਏ ਤੈਨੂੰ ਮੈਂ ਦਰਬਾਨ ਲੱਗਦਾ? ਹੁਣ ਇਹਨੂੰ ਤਾਂ ਮੈਂ ਨੌਕਰੀ ਤੋਂ ਵੀ ਨਹੀਂ ਕੱਢ ਸਕਦਾ। ਨਹੀਂ ਕੁਛ ਨਹੀਂ, ਉਹ ਬੁਕਿੰਗ ਉਹ ਆਪਣਾ ਜੱਦੀ ਜ਼ਮੀਨ ਮਿਲੀ ਹੋਣੀ ਆ। ਕੀ ਕੀ? ਕੁਛ ਨਹੀਂ ਕੁਛ ਨਹੀਂ। ਓਏ ਪੂਜਾ ਤੇ ਫੁੱਲ ਓ ਯਾਰ, ਕੀ ਬਣੇਗਾ ਇਸ ਜਨਰੇਸ਼ਨ ਦਾ,
थैंक यू। मिल गई जी चाबी? चाबी तो मिल गई। तुसी कौन? पछाणिया नहीं? मैनेजर। ओह अच्छा, हाँ जी। लिली लॉन्ड्री। ओके। मैं कह रहा था कि कुछ और सेवा होवे साड़े लायक है। बस जी चाबी मिल गई, निकल दे। तुसी समझे नहीं, अपना तीन दोस्त तुसी थाईलैंड आए हो ते कुछ मतलब है की ओही की समझिया करो। समझिया की करो? अपनी स्पेशल सर्विस है। ओए तेनु मैं शक्ल तो इदा दा लगदा ना होर थाईलैंड तुसी पाव भाजी खान आए हो। आ थप्पड़ देखदा गिच्ची च बज्जा ना सारी पाव भाजी बूथे थानी बाहर डिगूगी। तुसी गुस्सा कर गए मेरी गल दा। आ तुसी मेरा कार्ड रखो, किसी भी तरीके की हेल्प चाहिए होवे मैनेज कर दांगे। रखो ये कार्ड अपना, तेरी मैनेजमेंट की लोड़ नहीं मैनू। जमा ही शकल दे ऑपोजिट डायलॉग मार के गया। कोई नहीं, मैनेजमेंट की लोड़ तो पेगी। ओ मैनेजरा, मैनेजरा। हाँ जी, की गल होगी जी? हाँ जी, दिया बच्चिया तेनू शर्म नहीं आती मेरे चीटिंग करते? तू तो कहना जी साडे होटल विच तुहाडे वास्ते हरेक चीज का अरेंजमेंट आ, सवा अरेंजमेंट, बाथरूम च खचावा तक तो है नहीं। सर झावे नाल तुसी की रगड़ना जी? ओ कई बार बंदे ने रगड़ रगड़ के जन्मा जन्मा की मैल लाउणी हुंदी है, रखिया करो वी चावा। जे चावा नहीं ना है थोड़े को ता बाथरूम च ही जी शायद जरूर बिठा लिया करो। झावे अर की तो तेरी शक्ल होए ना, तैनू बड़े हादसे चढ़े सी, मैं कोई चुटकला सुनाया सी? ओए की से आपा खड़ा करता तुसी? पापा जी, पापा, पापा जी। अंकल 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 अंकल, I'm really sorry, मैनू नहीं पता सी तुहाडे पापा ने। हाथ छड्ड। पापा जी ने दित्ती सी ये मूर्ति, रघू तो लेके आए सी ये मूर्ति, अन्ना है जड़ी तोड़ती है मूर्ति, एड़ी कीमती सी ये मूर्ति। आए फिक्र ना करो, सी पैसे दे देंगे जिन्ना भी। किड्डा कमीरा तू, पैसे दे लू, बोल किड्डा कमीरा है? आए एक मिनट सुर थले रख के गल कर। किड्डा कमीरा तू है? लग्या साडे मुंडे नु घूरन। साडा मुंडा? ओ तुसी कौन? मैं खाम खा, तू विचों बड़ेवे लैणे। अंकल जी, अंकल जी, तुसी सानू एयरपोर्ट ते चढ़ के कित्ते चले गए सी? मैं बेटे टट्ठे खूह च चला गया सी। मैनू थाईलैंड आए नू 30 साल हो गए, ए टट्ठा खूह कित्थे है? तौले कुएं कोल आ। ए तौला कुआं कित्थे है? दोने कोल कोल आ। अच्छा, हां ना तू कित्थे लुकिया फिरदा होए? नहीं डैडी जी, बस ओ तू की सोचा सी मैं एयरपोर्ट तो धक्के धुके खा के वापस इंडिया चल जूंगा? सोही दी अख बाज वर्गी ते नीत टल्ले वाले साध वर्गी, नाले एक गल ना भुल, मेरिया नासा कीड़ी वर्गियां 100 मील तो पैड कढ लंदियां। डैडी जी मैं एयरपोर्ट तो गिल तू बाद जस्टिफिकेशन दे दी। पहला आप गिल नु साम लिए, उनु उल्टी आ रही है। हां उल्टी आ रही है, उल्टी आ रही है, उल्टी उनु मेरा पैर भारी है। ओ यार तेनु आ रही है? आ रही है, आ रही है, आ रही है। पापा जी तेना उल्टी कर दी इनु, तेनु नहीं आ रही उल्टी? मेनू गिल से तो उल्टी आ रही है यार। अच्छा गिल, ए ओ गिल आ जिनु कहंदे सी क्रिटिकल इल, ए ता सड़ा झोटे अरगा पिया। ਕਿਹੜੀ ਬਿਮਾਰੀ ਹੈ ਇਹਨੂੰ? ਦਿਲ ਚ ਮੋਰੀ ਹੈ? ਨਹੀਂ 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 ਨਹੀਂ, ਸੋਹੀ ਅੰਕਲ, ਇਹਦਾ ਮਤਲਬ ਇਹਨੂੰ ਕੈਂਸਰ ਦੇ ਨਾਲ ਨਾਲ ਦਿਲ ਚ ਮੋਰੀ ਵੀ ਹੈ। ਤੈਨੂੰ ਨਾ ਸਾਹ ਨਹੀਂ ਆਉਂਦਾ ਜਦੋਂ ਤੱਕ ਇਹਦੀ ਛਾਤੀ ਤੇ ਮੁੱਕੀਆਂ ਨਾ ਪੈਣ। ਹਾਂਜੀ ਹਾਂਜੀ, ਉਹ ਵੇਖਿਓ ਉਹਦੇ ਫੇਫੜੇ ਕਿ ਦੋ ਸਾਰੇ ਸਾਲੇ ਉਹੀ ਨਾ ਮੋਰੀ ਰਾਹੀਂ ਬਾਹਰ ਕੱਢ ਦਿਓ ਕਿਤੇ। ਨਾ ਟੱਕਰ ਚੁੱਪ ਕਰਕੇ ਹਾਂ ਮਰ ਗਿਆ, ਉਹ ਮਰ ਗਿਆ, ਉਹ ਮਰ ਗਿਆ। ਓਏ ਉੱਠ ਯਾਰ, ਗਿੱਲ ਯਾਰ ਗਿਆ। ਇਹ ਤਾਂ ਸੱਚੀ ਉਹ ਬਿਮਾਰ ਲੱਗਦਾ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ सर, फेविकोल इज हियर सो बी केयरफुल। जी सर, व्हाट्स योर नेम? चायली। नहीं सर, चाय नीली। ना चायली। सर मैं भी तो वही कह रहे हैं कि चाय नहीं ली। पंड्या पंजाब गया सी, नेम चायली। ओह
नेम चाइली। अच्छा सर थोड़ा स्पेलिंग बारे जानना पाओगे? हैं जी सी एच ए एल बिहारी की सर पंजाब क्या सी पंजाबी बाहर मेरा लगेज पे आ मेरे रूम च रखा दी। बिल्कुल बिल्कुल सर। अच्छा सर एक मिनट एक्सक्यूज मी सर फिर कुछ अपना सोचा कुछ ओही उदे बारे मैं तैनू किन्नी बारी क्या होया सर तुसी ना संगे ना करो खुल के गल करया करो अपने कोल ना स्पेशल सर्विस है रशियन। ओए तू बज जा मेरे गुस्से तो मैं तैनू दस्या हेलो जापानी ले लो शट अप तेरे तो मैं पुछया सोशल सर्विस फ्रेंड तेरी भण दी तेरी दी ना तुसी भी कुड़ियां सप्लाई कर दियो मैं उही इज्जत दे रहा सी पैन दिया myself recording मुजरिम कुछ बदतमीज किस्म दा आदमी है पर अनजान लोकां दे सामने शर्माउंदा है लेडीज करके चलो चलो जल्दी चल जल्दी कर तेरे मुंह चक्या जनाब दी तां तबीयत खराब सी नहीं अंकल असी तां ताजी हवा च गेड़ा कड्ढन चले सी की गल अंदर दम घुटदा ते तुसी एदी टेक केयर करना आयो कनु टेक ऑफ कराउन आयो चलो शाबाश अंदर चलो सुनया नहीं चलो चलो गुड नाइट बुझा दे लाइट अंकल तुसी सुते नहीं अल्ले तक बेटे नींदा आउंदियां जदों पतायार के शहर च दुध मक्खन मलाइयां इदां ओपन च पईयां होण उदों राखी फिर दुध मक्खणा दी नहीं बल्कि बिल्लियां दी कीती जांदी आ इत्थे तां सुख नाल तिन तिन तुरे फिरदे आ ओह वी बागड़ बिल्ले चलो शाबाश अंदर चलो चलो ठंडे ठंडे आए गुड मिड नाइट बुझा दूंगा लाइट यार तेरे सोरे नु गोली मार दूं दुखी करता यार चल फोन बन जू काम आजो आजो चल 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 ध्यान नाल आजो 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 पुत आजो शाबाश मैं तुहाडा इंतजार कर रहा सी डैड जी तुसी इत्थे भी पुत मैं कैरी ऑन जट्टा वाला झुड्डू नहीं जेड़ा घोड़ी ते नहीं चढ़ सकूंगा शाबाश बैक टू द पवेलियन बैक टू द पवेलियन अंकल जी गुड मिडनाइट नो गुड अर्ली मॉर्निंग बुझा दे लाइट ना हुण जगा दे लाइट मेरा नाम एस क्यूब है सुखवीर सिंह सोही अख बाज वर्गी तनीत टल्ले वाले साध वर्गी मित्रा ने अज बिल्लो मैनेजर हाँ जी
ਐਂ ਦੱਸ ਇੱਥੇ ਕੋਈ ਉਸ ਤਰ੍ਹਾਂ ਦੀ ਬਾਰ ਹੈ? ਉਸਰੇ ਵਾਲੀ? ਓਏ ਸ਼ੇਵ ਕਰਨ ਵਾਲੀ ਨਹੀਂ, ਉਸ ਤਰ੍ਹਾਂ ਦੀ। ਕਿਸ ਤਰ੍ਹਾਂ ਦੀ ਸਰ? ਪਾਠ ਪੂਜਾ ਕਰਨ ਵਾਲੀ। ਮੇਰਾ ਮਤਲਬ ਕੋਈ ਤੜਕ ਭੜਕ ਵਾਲੀ ਬਾਰ ਹੈ? ਮਾਫ ਕਰਨਾ, ਐਸ ਉਮਰੇ ਤੜਕੇ ਤੁਹਾਨੂੰ ਬਹੁਤੇ ਸੂਟ ਨਹੀਂ ਕਰਨਗੇ। ਕੀ ਗੱਲ, ਐਸ ਉਮਰੇ ਮੇਰੇ ਗੋਡਿਆਂ 'ਚ ਪਾਣੀ ਪੈ ਗਿਆ ਜਾਂ ਮੇਰੇ ਹੱਥ ਪੈਰ ਸੌਂਦੇ ਆ? ਓਲਡ ਸਕੂਲ। ਲੈ, ਤੈਨੂੰ ਐਸ ਉਮਰੇ ਵੀ ਅੱਗ ਲੱਗੀ ਹੋਈ ਹੈ? ਸਰ, ਅੱਗ ਤਾਂ ਅਖੀਰਲੀ ਉਮਰੇ ਹੀ ਲੱਗਦੀ ਹੁੰਦੀ ਹੈ। ਮੈਨੂੰ ਤਾਂ ਲੱਗੀ ਨਹੀਂ। ਤੁਹਾਨੂੰ ਤਾਂ ਲੱਗਣ ਵੇਲੇ ਵੀ ਨਹੀਂ ਲੱਗੀ। ਹਾਂ, ਲੈ। ਯਾਰ ਕਿੱਥੇ ਹੋਏ ਅੱਜ ਚੁੱਕੇ ਆ ਗਿਟਾਰ ਆਪਾਂ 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 ਪੌੜੀ ਪੂਰੀ ਕੱਪ ਬੜਾ ਕੀਤਾ ਇੰਤਜ਼ਾਰ ਆਪਾਂ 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 ਪੰਜਾਬੀ ਆਉਂਦੀ ਹੈ?
पार की नजर निर्मा सुपर सारी मेरा मतलब है जी असी डैशिंग होने नाल नाल बड़े इंटेलिजेंट भी होंगे मिस यू आर इंटेलिजेंट यू आर डैशिंग तुसी अच्छा गांदे हो एंड आई लाइक योर शर्ट सेम टू जी ताडे भी कप मेरा मतलब ताडी भी फुल्ला वाली तोती बड़ी क्यूट है जी तोती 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 ना तोती ना तोती वो मैंने समझता नहीं आया पर सीगा बड़ा क्यूट एंड इवन यू आर वेरी क्यूट बाय ओकेले ओए ओए ओ अर्जुन वीरे उठ यार ओ की हो गया यार सुनामी आ गई ओ वीरे मेरे सुपड़िया दी रानी आ गई फिर साडे सुपने दा क्यों भूत बणया है यार ओ यार तेनु मजाक सोच रहे वीरे मेनू कुड़ी पसंद आ गई ओ भी मेरे टाइप दी ओ तेनु ता देंदी है 3600 कुड़ियां पसंद आंदी है जे किसी कुड़ी नु तू पसंद आए ता गल करी पहले ते सिद्धा बे ते वीरे कुड़ी ने भी मेनू पसंद कीता है की गल करदा है वीरे कुड़ी ने मेनू क्यूट किया है मैं वो देवी दे दर्शन करना चाहूंगा जिन्हें तेनू क्यूट किया या ओके ओ पीछे ना फुल्ला वाली तोती जी खड़ी है ओ लंबी जी हां ओए ये है हां वीरे यही है मेरे टाइप दी कुड़ी ओ लाना तो ऐसे टाइप दे तेरे वर्गे टाइपराइटर ते ओए वीरे सड़ गया ना किन्ना सड़दा है तू यार ते तो पहचान नहीं हुंदा ना किन्नी सोहनी कुड़ी फतेह किंग नाल किवें फस जू ओए एक बार वेख तो लै सोनी कुड़ी वाल वीरे मैं वेख लिया तुसी वेखो ते सड़ो ओए सड़न वाली नहीं डुब के मरन वाली गल आ ओए वीरे फतेह किंग ने स्टैंड ले ले ओ इस कुड़ी नु अपना बनाओ ओए यार Swatika sir, welcome to Patia sir, welcome to Spa Cascade sir. You like Patia? What can I do for you sir? Malish karoni si. I mean I need Thai massage. So sir, you first select girl sir, you see girl? Main malish karoni hai, koi vyah nahi karona. Sir, vyah di huma to tuhadi waise hi nikal chuki hai. Mashallah. Par eh na bhul ke mard te ghoda kade budhe nahi hunde, jekar milda rahe masala. What sir? Kuch nahi. Tainu punjabi aundi hai? Sir, itthe ta aande hi punjabi hai. आहो आउणगे क्यों नहीं लंडी नू मीना सौको ते वल पा के जो टक्करदा इत्थे कोई बिजनेस करन थोड़ा आउंदे आ आही कुछ कराउण आउंदे आ सर यू सी पिक्चर सर आई शो यू पिक्चर सर यू सिलेक्ट सर सर दिस लीसा शी फ्रॉम इंग्लैंड सर गिव वेरी गुड मसाज यू कम अगेन अगेन सर दिस रॉक्सी फ्रॉम रशिया सर शी वेरी नाइसली रिमूव ऑल टेंशन एंड स्ट्रेस सर एंड सर दिस जसलीन सर फ्रॉम इंडिया वी कॉल अ जाजी शी गिव यू मसाज ऑल योर पेन गॉन सर And sir, this lock this. Sir, Madonna sir. No, sir, she gone sir. Kadi sarvasa todi. Jadi pasand aayi onu gone kari firdiyo. I need this girl. Sir, she very lazy sir. Very cheater sir. No do massage. Only talk sir. She left. Chahe left ta pa mera right ta. Enu hazir karo. Mera schedule bahut tight hai. Ab mainu aa kudi chahidi. Sir, I show you other girl. No. Mainu aahi kudi chahidi hai. Sir, but she left sir. No, very cheater sir. What is this noise? Aa ki rada pae tusi logan ne? Phaton tha. Thoni ba. Madonna. Hi, I'm Harjinder from Jalandhar. Myself, Sakhvir Singh Sohi. Hun ta legi lui. What? Mera matlab pind Mohi, Rehaish Chandigarh. One thing more. Akhbaaj vargi, te niyat saad vargi. Nice to meet you. Sir, my hand. Oh, मैं समझा मेरा. Sir, sorry but Madonna not available. जे तुसी कहो ता किसे होर तो मसाज करा दें. No. वो ती एक्चुअली मेरा आज मोड़ा आड़ गया सी. मैं सोचा चलो मालिश करा लेने शायद खोली जावे. वैसे थोड़ा थोड़ा खुल भी गया. That's good, sir. तो अनु वेख के. मैंने कुछ कम है, sir. फेर मिल दिया? कदो. Bye. सुन लिया इदा समझाई दा प्यार ना टाना मीना था पंथा नी था मदोना
Swatika sir, welcome to Patia sir, welcome to Spa Cascade sir. Jadu. Hi. Oh, oh. Oh, Paji. Oh, that film was very good. Come get us, Paji. Tusi. Koi mil gaya jadu. The film I dekhi nahi hodi. Oh, pain dia, dekh liya karo. Ki? Punjab gaya si jadu. Chal, bache. Aave sone sone film a banao. ਸਧਾਰਨ ਲੋਕ ਇੰਟੈਲੀਜੈਂਟ ਜਾਸੂਸ ਨੂੰ ਕਿੱਥੇ ਪਛਾਣ ਸਕਦੇ ਨੇ ਵਾਟ ਟਾਈਮ ਹਾਈ ਦੇਖ ਦੇਖ ਸਲਾਹ ਪੇਸ਼ ਕਰ ਰਹੇ ਐ ਨਹੀਂ ਪ੍ਰਾਦੀ ਹੈਲਪ ਕਰ ਦੇਵੇ ਔਨ ਦੇ ਨੇੜੇ ਸਾਲੇ ਇਟਸ 4 ਓਕਲਾਕ ਡਾਰਲਿੰਗ ਹੈ ਹੈ ਖੜੇ ਥੀ ਕਲੋਜ ਅਪ ਮਾਰੂੰ ਤੇਰਾ ਮੈਂ ਜਾਦੂ ਤੇਰੀ ਏ ਆਸ਼ੀ ਏ ਟੇਕ ਕੇਅਰ ਸੀ ਯਾ ਕਿਵੇਂ ਆ ਫੱਟੂ ਇਹਨੂੰ ਕੀ ਹੋਇਆ ਇਹ ਕੀ ਸਬੂਤ ਹੋਇਆ ਓਏ ਹੋਰ ਕੀ ਮੈਂ ਪਤਾਇਆ ਦੇ ਵਿੱਚੋਂ ਤੇਰੇ ਲਈ ਮੱਛੀਆਂ ਫੜ ਕੇ ਲੈ ਕੇ ਆਇਆ ਏਦੂ ਵੱਡਾ ਸਬੂਤ ਕੀ ਹੋ ਸਕਦਾ ਦੇਖ ਤਾਂ ਸਹੀ ਬੀਚ ਤੇ ਖੜਾ ਹੈ ਕੁੜੀ ਨਾਲ ਕੁੜੀ ਤੇ ਫੇਰ ਕੀ ਹੋਇਆ ਮੈਂ ਵੀ ਬੀਚ ਤੇ ਖੜੀ ਹੋ ਸਕਦੀ ਹਾਂ ਨਾ ਇਸ ਦਾ ਮਤਲਬ ਇਹ ਥੋੜੀ ਨਾ ਕਿ ਮੇਰਾ ਫੇਅਰ ਚੱਲ ਰਿਹਾ ਨੋਨਾ ਮੈਂ ਜਿਸ ਦਿਨ ਤੇਰਾ ਇਹ ਕੇਸ ਲਿਆ ਸੀ ਨਾ ਮੈਂ ਉਸੇ ਦਿਨ ਸਮਝ ਗਿਆ ਸੀ ਕਿ ਤੈਨੂੰ ਕਿਸੇ ਵੀ ਸਬੂਤ ਦੇ ਉੱਤੇ ਯਕੀਨ ਨਹੀਂ ਹੋਣਾ ਕਿਉਂਕਿ ਤੂੰ ਉਹਦੇ ਪਿਆਰ ਦੇ ਵਿੱਚ ਅੰਨੀ ਹੋਈ ਹੋਈ ਹੈ ਤੇ ਸ਼ੱਕ ਵੀ ਕਰਦੀ ਹੈ ਜੇ ਸ਼ੱਕ ਕਰਦੀ ਹੈ ਤਾਂ ਇਹੋ ਜਿਹੇ ਬੰਦੇ ਨਾਲ ਵਿਆਹ ਕਰਾਉਣ ਦੀ ਕੀ ਲੋੜ ਸੀ ਮੈਨੂੰ ਪਿਆਰ ਤਾਂ ਬਹੁਤ ਕਰਦੀ ਹਾਂ ਪਰ ਮੈਨੂੰ ਲੱਗਦਾ ਉਹ ਮੈਨੂੰ ਡਿਚ ਕਰ ਰਿਹਾ ਇੱਕ ਤੂੰ ਹੀ ਤਾਂ ਮੇਰਾ ਦੋਸਤ ਮੇਰੇ ਬਚਪਨ ਦਾ ਦੋਸਤ ਮੈਂ ਤੈਨੂੰ ਟਰੱਸਟ ਕਰਦੀ ਹਾਂ ਐਸੇ ਕਰਕੇ ਤਾਂ ਇਹ ਕੇਸ ਮੈਂ ਤੈਨੂੰ ਦਿੱਤਾ ਨੋਨਾ ਮੈਂ ਇਸ ਤੋਂ ਵੱਡਾ ਸਬੂਤ ਹੋਰ ਕੀ ਲਿਆ ਸਕਦਾ ਵੀ ਤੈਨੂੰ ਉਹ ਕਹਿ ਕੇ ਸਿੰਗਾਪੁਰ ਤੇ ਆਪ ਇੱਥੇ ਪਤਾਇਆ ਦੇ ਵਿੱਚ ਐਸ਼ੀਆਂ ਕਰਦਾ ਫਿਰਦਾ ਤੂੰ ਸਿਰਫ ਮੋਹਨ ਬਲਵੀਰ ਹਰਨੇਕ ਸਿੰਘ ਸੁਖਦੇਵ ਸੋਹਣੀ ਦੇ ਉੱਤੇ ਯਕੀਨ ਕਰਨਾ ਇਹ ਸਾਰੇ ਕੌਣ ਹੈ ਮੇਰਾ ਨਿਕਨੇਮ ਹੈ ਫੁੱਲ ਨੇਮ ਮੇਰਾ ਗੱਬਰ ਹੀ ਹੈ ਤੂੰ ਪਿਆਰ ਨਾਲ ਕਹਿ ਸਕਦੀ ਹੈ ਗੱਬਰ ਗੱਬਰ ਪਰ ਮੈਂ ਤੇਰਾ ਕੇਸ ਹੱਲ ਕਰਕੇ ਹਟੂੰਗਾ ਨੋਨਾ ਤੇਰਾ ਕੇਸ ਹੱਲ ਕਰਕੇ ਹਟੂੰਗਾ ਪਰ ਆਪਣੇ ਦਿਲ ਦਾ ਕੇਸ ਵੀ ਹੱਲ ਕਰੂੰਗਾ ਠੀਕ ਹੈ ਤੂੰ ਨਹੀਂ ਪਿਆਰ ਦੀ ਗੱਲ ਕਿਵੇਂ ਦੱਸਾਂ ਮੈਂ ਹਾਜ਼ਰ ਹੋਵਾਂਗਾ ਹੁਣ ਕਿਸੇ ਫਿਰ ਵੱਡੇ ਸਬੂਤ ਦੇ ਨਾਲ ਨਵੇਂ ਰੂਪ ਦੇ ਵਿੱਚ ਪਵਾ ਕੁੱਤੇ ਕਮੀਨੇ ਸਾਲਿਓ ਤੁਹਾਡੇ ਵਰਗੇ ਦੋਸਤ ਹੋਣ ਨਾ ਬੰਦੇ ਨੂੰ ਦੁਸ਼ਮਣ ਦੀ ਲੋੜ ਨਾ ਪਵੇ ਜਦੋਂ ਤੁਹਾਨੂੰ ਪਤਾ ਮੈਂ ਦਾਰੂ ਸਟ੍ਰਾਈਕ ਤੇ ਆ ਤੇ ਕੱਲ ਨੂੰ ਮੇਰੀ ਫੇਵਰੇਟ ਦਾਰੂ ਮੇਰੇ ਸਾਹਮਣੇ ਲਿਆਏ ਪਾਗਲ ਤੇ ਫਿਰ ਪੀ ਲੈ ਨਾ ਯਾਰ ਤੇਰੇ ਚੱਕਰ 'ਚ ਅਸੀਂ ਵੀ ਸੂਫੀ ਬੈਠੇ ਹਾਂ ਨਾ ਨਹੀਂ ਜਦੋਂ ਤੱਕ ਤੁਸੀਂ ਮੇਰੀ ਉਸ ਕੁੜੀ ਨਾਲ ਸੈਟਿੰਗ ਨਹੀਂ ਕਰਾਉਂਦੇ ਮੈਂ ਨਹੀਂ ਦਾਰੂ ਪੀਣੀ ਯਾਰ ਕਮਾਨ ਜੀ ਟੇਕ ਯੋਰ ਪੈਕ ਵਾਟ ਆਰ ਯੂ ਵੇਟਿੰਗ ਫੋਰ ਹਾਂ ਕਮਾਨ ਹਰਿਆ ਅਪ ਜੀਤ ਯਾਰ ਕੀ ਕਰ ਰਹੇ ਯਾਰ ਛੇਤੀ ਚੱਕ ਨਾ ਪੈਕ ਆਪਣਾ ਯਾਰ ਹੱਦ ਹੋ ਗਈ ਯਾਰ ਦੇਖੋ ਬਈ ਕਰਨਲ ਆ ਸਿਰਫ ਤੇਰੇ ਕਹਿਣ ਤੇ ਮੈਂ ਇਹ ਪੈਗ ਲੈ ਰਿਹਾ ਹਾਂ ਹਾਂ ਉਹ ਠੀਕ ਹੈ ਚੇਅਰਸ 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 ਓਏ ਮੈਨੇਜਰ ਤੂੰ ਇੱਥੇ ਕਿਵੇਂ ਹੋਇਆ ਮੈਨੇਜਰ ਹੁੰਨੇ ਆ ਮੈਨੇ ਸਾ ਫਿਰ ਕਰ ਹੀ ਲਈਦਾ ਉਹ ਪਰ ਕਿਵੇਂ ਇਹ ਗੱਲ ਤੇਰੀ ਸੋਚ ਤੋਂ ਪਰੇ ਯਾਰ ਬੰਦਾ ਕੌਣ ਇਹ ਬੰਦਾ ਮੈਂ ਸਾਰਿਆਂ ਦੇ ਰਾਸ਼ਨ ਕਾਰਡ ਚੱਕੀ ਫਿਰਦਾ ਆਪੇ ਜਾ ਕੇ ਪੁੱਛ ਲਓ ਦੁਰ ਫਟੇ ਮੁੱਤ ਤੇਰੇ ਓਏ ਵੀਰੇ ਕੋਈ ਪਾਗਲ ਪੁਗਲ ਤਾਂ ਨਹੀਂ ਆ ਖੜ ਮੈਂ ਪੁੱਛਣਾ ਭਾਈ ਸਾਹਿਬ ਇੱਕ ਗੱਲ ਪੁੱਛਣੀ ਤੁਹਾਡੇ ਤੋਂ ਤੁਹਾਨੂੰ ਇੱਕ ਸੀਟ ਤੇ ਬਹਿ ਕੇ ਦਾਰੂ ਨਹੀਂ ਚੜਦੀ ਜਿਹੜਾ ਦੁਬਾਰਾ ਦੁਬਾਰਾ ਸੀਟਾਂ ਚੇਂਜ ਕਰੀ ਜਾਂਦੇ ਹੋ ਮੈਂ ਆਪਣੇ ਫਰੈਂਡਸ ਨਾਲ ਡਰਿੰਕ ਲੈ ਰਿਹਾ ਬਾਏ ਦਾ ਵੇ ਮੀਟ ਮਾਈ ਫਰੈਂਡਸ ਬੱਲੀ ਐਂਡ ਜੀਤ ਐਂਡ ਮਾਈਸੈਲਫ ਕਰਨਲ ਗਿੱਲ ਵੀਰੇ ਪੱਕਾ ਪਾਗਲ ਵਾਟ ਨੋ ਸਰ ਨਥਿੰਗ ਹੈਲੋ ਜੀਤ ਬੱਲੀ ਭਾਜੀ ਕੁਰਸੀਆਂ ਤਾਂ ਖਾਲੀ ਪਈਆਂ ਨੇ ਜੇ ਤੁਸੀਂ ਖਾਲੀ ਕੁਰਸੀਆਂ ਨਾਲ ਹੀ ਵਾਰੀ ਵੱਟਾ ਜਿਹਾ ਕਰੀ ਜਾਂਦੇ ਹੋ ਬੱਲੀ ਔਰ ਜੀਤ ਮਾਈ ਚਾਈਲਡਹੁੱਡ ਫਰੈਂਡਸ ਕਾਲਜ ਵਿੱਚ ਵੀ ਅਸੀਂ ਇਕੱਠੇ ਸੀ ਕਾਲਜ ਵਿੱਚ ਅਸੀਂ ਬਹੁਤ ਫਨ ਕਰਦੇ ਸੀ ਬਿਲਕੁਲ ਤੁਹਾਡੀ ਤਰ੍ਹਾਂ ਯਾਨੀ ਕਿ ਲਾਈਫ ਨੂੰ ਪ੍ਰੋਪਰ ਜੀਣਾ ਟਾਈਮ ਮਾਈ ਡੀਅਰ ਟਾਈਮ ਵਕਤ ਦੇ ਨਾਲ ਸਭ ਕੁਝ ਬਦਲ ਗਿਆ ਫਿਰ ਕਰ ਤੇ ਕੰਮਕਾਜ ਦੇ ਚੱਕਰ 'ਚ ਸਭ ਅਲੱਗ ਅਲੱਗ ਹੋ ਗਏ ਸਰ ਜੇ ਇੰਨੀ ਕੁ ਯਾਦ ਆਉਂਦੀ ਆ
ਤੇ ਤੁਸੀਂ ਉਹਨਾਂ ਨੂੰ ਫੇਸਬੁੱਕ ਤੇ ਲੱਭ ਲਓ। ਆਈ ਟ੍ਰਾਈਡ, ਆਈ ਟ੍ਰਾਈਡ ਅ ਲੋਟ। ਇੱਕ ਤਾਂ ਇਸ ਦੁਨੀਆ ਦੀ ਭੀੜ ਦੇ ਵਿੱਚ ਗੁੰਮ ਹੋ ਗਿਆ ਤੇ ਦੂਜਾ ਇਹ ਦੁਨੀਆ ਹੀ ਛੱਡ ਕੇ ਚਲਾ ਗਿਆ। ਬਸ ਐਸੇ ਕਰਕੇ ਮੈਂ ਇਹ ਸੀਟਾਂ ਬਦਲ ਬਦਲ ਕੇ ਆਪਣੇ ਯਾਰਾਂ ਦੋਸਤਾਂ ਨੂੰ ਯਾਦ ਕਰ ਲੈਂਦਾ। ਬਟ ਯੂ ਆਰ ਲੱਕੀ, ਤੁਸੀਂ ਲੱਕੀ ਹੋ, ਯੂ ਆਰ ਟੂਗੈਦਰ। ਇਸ ਲਈ ਟਾਈਮ ਦੀ ਕਦਰ ਕਰੋ, ਕਿਉਂਕਿ ਇਹ ਟਾਈਮ ਵਾਪਸ ਦੁਬਾਰਾ ਤੁਹਾਨੂੰ ਨਹੀਂ ਮਿਲਣਾ। ਸੌ ਮੁਸ਼ਕਿਲਾਂ, ਹਜ਼ਾਰ ਤਕਲੀਫਾਂ ਵੀ ਅਗਰ ਤੁਹਾਨੂੰ ਝੇਲੀਆਂ ਪੈਣ, ਲੇਕਿਨ ਅਗਰ ਸੱਚੇ ਦੋਸਤ ਤੁਹਾਡੇ ਨਾਲ ਹੈ ਨਾ, ਤੇ ਤੁਸੀਂ ਉਹ ਸੌ ਮੁਸੀਬਤਾਂ ਹਜ਼ਾਰ ਤਕਲੀਫਾਂ ਨੂੰ ਹੱਸਦੇ ਹੱਸਦੇ ਝੇਲ ਜਾਓਗੇ। ਇਟਸ ਮਾਈ ਪ੍ਰੋਮਿਸ, ਕਿਉਂਕਿ ਸੱਚੇ ਦੋਸਤ ਬਹੁਤ ਮੁਸ਼ਕਿਲ ਨਾਲ ਮਿਲਦੇ ਨੇ। ਓ ਮੈਨ, ਆਈ ਐਮ ਟੂ ਲੇਟ, ਆਈ ਹੈਵ ਟੂ ਲੀਵ ਨਾਓ। ਯੈਸ, ਓਕੇ। ਸਰ, ਇੱਕ ਮਿੰਟ ਪਲੀਜ਼ ਇੱਕ ਮਿੰਟ ਰੁਕਿਓ, ਪਲੀਜ਼। ਫੱਟੂ, ਚੱਕ ਪੈਕ, ਮੈਂ ਤੇਰੀ ਸੈਟਿੰਗ ਕਰਾਊਂਗਾ ਯਾਰ। ਵੀਰੇ, ਜੇ ਤੂੰ ਨਹੀਂ ਵੀ ਕਰਾਏਂਗਾ ਨਾ, ਤਾਂ ਵੀ ਚੱਕ ਲਈ। ਯੈਸ ਸਰ, ਇੱਕ ਪੈਕ ਸਾਡੇ ਨਾਲ। ਵਾਈ ਨਾਟ ਚਲ ਛੇਤੀ ਚੱਲ। ਓ ਅੱਲਾ, ਕਿਆ ਕੱਟ ਪੀਸ ਹੈ। ਚੱਲ। ਸਾਰੇ ਬੱਲਬ ਤਾਂ ਜਲ ਰਹੇ ਨੇ, ਹਨੇਰਾ ਕਿੱਥੇ ਹੈ? ਓ ਬੇਟਾ, ਤੂੰ ਬਹੁਤ ਭੋਲਾ ਬੰਦਾ ਹੈ, ਤੂੰ ਨਹੀਂ ਸਮਝੇਗਾ। ਕਲਯੁਗ ਆ ਗਿਆ, ਕੋਰ ਕਲਯੁਗ। ਇੰਨੇ ਪਾਪੀ ਲੋਕ, ਇਹ ਕੰਜਰਖਾਨਾ ਹੁਣ ਇੱਥੇ ਨਹੀਂ ਚੱਲੇਗਾ। ਮੈਂ ਆਪਣੇ ਰਿਸੋਰਟ ਦੇ ਵਿੱਚ ਸ਼ੁੱਧ ਤੇ ਸਾਤਵਿਕ ਗੈਸਟ ਹੀ ਰੱਖਾਂਗਾ, ਬਸ। ਸਰ, ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ, ਥਾਈਲੈਂਡ 'ਚ ਆਪਾਂ ਨੂੰ ਸ਼ੁੱਧ ਤੇ ਸਾਤਵਿਕ ਲੋਕ ਲੱਭਣਗੇ? ਹਾਂ, ਮੁਸ਼ਕਿਲ ਹੀ ਸਮਝੋ, ਇੰਪੋਸੀਬਲ ਹੀ ਹੈ। ਕੀ ਹਾਲ ਦਰਬਾਨ ਜੀ? ਓ ਭਰਾ, ਸੌਰੀ ਯਾਰ। ਓ ਚੱਲ, ਹੱਦ ਹੋ ਗਈ, ਇਹ ਤਾਂ ਹੱਦ ਤੋਂ ਵੀ ਵੱਧ ਹੋ ਗਈ। ਸੱਚੀ ਹੱਦ ਹੋ ਗਈ ਸਰ, ਇੱਕ ਡੀਲ 'ਚ ਤਿੰਨ ਤਿੰਨ ਬੰਦੇ ਹੈ ਨੀ ਬੇਮਾਨੀ? ਸਾਡੇ ਮੇਰਾ ਕੰਮ ਵੀ ਬੰਦ ਕਰਵਾਉਣਗੇ। ਕਾਕਾ, ਤੇਰੀ ਸਿਹਤ ਕਿਵੇਂ ਆ ਹੁਣ? ਦਵਾਈ ਦਵੂਈ ਲੱਗ ਰਹੀ ਆ ਕਿ ਨਹੀਂ? ਅੰਕਲ, ਲੱਗਦੀਆਂ ਤਾਂ ਮਿਰਚਾਂ ਹੁੰਦੀਆਂ, ਇਹ ਦਵਾਈ ਵੀ ਲੱਗਦੀ ਆ, ਅੱਜ ਪਤਾ ਲੱਗਿਆ। ਦਵਾਈ ਸਰੀਰ ਨੂੰ ਲੱਗਦੀ ਹੁੰਦੀ ਆ ਤੇ ਮਿਰਚਾਂ ਕਿਤੇ ਹੋਰ ਲੱਗਦੀਆਂ ਹੁੰਦੀਆਂ, ਤੇ ਜਿੱਦਣ ਲੱਗੀਆਂ ਨਾ ਮਿਰਚਾਂ, ਫਿਰ ਤੈਨੂੰ ਦੱਸਣ ਦੀ ਲੋੜ ਨਹੀਂ ਪੈਣੀ, ਟਪੂਸੀਆਂ ਲਾਉਂਦਾ ਫਿਰੇਗਾ। ਪਿਛੜ। ਓ ਅੰਕਲ, ਡੈਡੀ ਜੀ, ਪਰ ਤੁਸੀਂ ਅੰਦਰ ਕਿਉਂ ਜਾ ਰਹੇ ਹੋ? ਤੇਰੀ ਲਾਲ ਕਮੀਜ਼ ਪਾਉਣੀ ਆ ਮੈਂ, ਤਾਂ ਅੰਦਰ ਚੱਲਿਆ ਸੀ। ਪਰ ਤੁਸੀਂ ਲਾਲ ਕਮੀਜ਼ ਕਿਉਂ ਪਾਉਣੀ ਹੈ? ਤਾਂ ਨਾਲ ਪੰਗਾ ਲੈਣਾ ਸੀ, ਮੇਰੇ ਜੱਜਦੀਆਂ ਮੈਂ ਤਾਂ ਪਾਉਣੀ ਸੀ। ਬੁੱਢੀ ਘੋੜੀ ਲਾਲ ਲਗਾਮ, ਤੇਰੀ ਆ ਭੈੜੀ ਜਵਾਨ ਕਰਕੇ ਨਾ ਤੈਨੂੰ ਭੈੜੀਆਂ ਬਿਮਾਰੀਆਂ ਚਿੰਬੜੀਆਂ। ਜਹੀ ਜੀ ਫੱਤੋ, ਉਹ ਜੇ ਫੱਤੋ ਦੇ ਯਾਰ, ਪਿੱਛੇ ਹਟੋ। ਓ ਇੱਕ ਮਿੰਟ, ਓ ਮੈਂ ਕਿਹਾ ਪਿੱਛੇ ਹਟੋ। ਹੇ ਬੋਲੇ ਸ਼ੰਕਰ, ਹੇ ਬੋਲੇ ਸ਼ੰਕਰ, ਮੈਨੂੰ ਚੱਕ ਲੈ। ਮੈਨੂੰ ਕਿਉਂ? ਇਹਨੂੰ ਚੱਕ, ਦੇਖ ਬੁੱਢੇ ਨੂੰ ਕਿੰਨੀ ਕਾਲੀ ਮੱਚੀ ਅੰਦਰ ਜਾਣ ਦੀ। ਬਹੁਤ ਹੋ ਗਿਆ, ਇਹ ਐਂਡ ਹੈ ਦੁਨੀਆ ਦਾ ਐਂਡ। ਮੇਰਾ ਤਾਂ ਜੀ ਕਰਦਾ ਰਿਸੋਰਟ ਨੂੰ ਤਾਲਾ ਲਾ ਕੇ ਹਰਿਦੁਆਰ ਚੱਲ ਜਾਵਾਂ। ਕਰਾ ਦਾਂ ਜੀ ਟਿਕਟ ਬੁੱਕ, ਇਸ 'ਚ ਇੱਕ ਹੈਗੀ ਐਪਲੀਕੇਸ਼ਨ। ਓ ਮੈਂ ਕਿਹਾ ਪਿੱਛੇ ਹਟੋ, ਤੁਸੀਂ ਮੈਨੂੰ ਅੰਦਰ ਕਿਉਂ ਨਹੀਂ ਜਾਣ ਦੇ ਰਹੇ? ਸੁਖਵੀਰ ਸਿੰਘ ਸੋਹੀ ਦੀ ਅੱਖ ਬਾਜ ਵਰਗੀ ਤੇ ਨੀਤ ਟੱਲੇ ਵਾਲੇ ਸਾਧ ਵਰਗੀ, ਸਮਝਿਆ ਕੀ ਆ ਤੁਸੀਂ ਆਪਣੇ ਆਪ ਨੂੰ? ਇੱਕ ਮਿੰਟ, ਸਿਮਰਤ ਦਾ ਫੋਨ। ਹੈਲੋ ਬੇਟੇ। ਸਤਿ ਸ਼੍ਰੀ ਅਕਾਲ ਡੈਡੀ ਜੀ। ਸਤਿ ਸ਼੍ਰੀ ਅਕਾਲ। ਹੁਣ ਕੀ ਹਾਲ ਹੈ ਗਿਲਵੀਰ ਜੀ ਦਾ? ਗਿਲਵੀਰ ਦੇ ਸਾਲੇ ਦੇ ਠੂਹਾਂ ਲੜਿਆ, ਬਾਗੀਆਂ ਪਾਉਂਦਾ ਫਿਰਦਾ। ਬੇਟੇ ਹੁਣ ਅੱਗੇ ਨਾਲੋਂ ਤਾਂ ਕਾਇਮ, ਹੁਣ ਤਾਂ ਸੁੱਖ ਨਾਲ ਦਲੀਏ ਨੂੰ ਵੀ ਮੂੰਹ ਪਾਉਣ ਲੱਗ ਪਿਆ। ਵੈਰੀ ਗੁੱਡ,
ਡੈਡੀ ਜੀ ਫਿਰ ਤੁਸੀਂ ਦੋਨੋਂ ਛੇਤੀ ਵਾਪਸ ਆ ਜਾਓ ਮੇਰਾ ਇੱਥੇ ਦਿਲ ਨਹੀਂ ਲੱਗਦਾ ਤੇਰਾ ਉੱਥੇ ਦਿਲ ਨਹੀਂ ਲੱਗਦਾ ਸਾਡਾ ਸਾਲਾ ਇੱਥੇ ਦਾ ਨਹੀਂ ਲੱਗਦਾ ਬੇਟੇ ਕਿਹੋ ਜਿਹੀਆਂ ਭੋਲੀਆਂ ਗੱਲਾਂ ਕਰਦੀਆਂ ਹੁਣ ਮਰੀਜ਼ ਨੂੰ ਵਿੱਚ ਥੋੜਾ ਛੱਡ ਕੇ ਆ ਸਕਦੇ ਆ ਬਿਮਾਰ ਬੰਦੇ ਦਾ ਕੀ ਭਰੋਸਾ ਅੱਜ ਦਲੀਏ ਤੇ ਕੱਲ ਨੂੰ ਫੇਰ ਗਲੂਕੋਜ਼ ਤੇ ਹੋ ਜਵੇ ਹੁਣ ਤਾਂ ਉਹਨੂੰ ਕਿਸੇ ਕੰਡੇ ਵੱਟੇ ਲਾ ਕੇ ਆਵਾਂਗੇ ਤੂੰ ਆਪਣਾ ਧਿਆਨ ਰੱਖੀ ਮੈਂ ਫੋਨ ਕੱਟਣ ਲੱਗਿਆ ਓਕੇ ਡੈਡੀ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸ਼ੁਕਨੋ ਨਾਈ ਫੋਮੀ ਓਏ ਆ ਕੀ ਹੋ ਰਿਹਾ ਹੈ ਜੀ ਆਵਾਜ਼ਾਂ ਆਉਣਗੀਆਂ ਤੂੰ ਕਿਉਂ ਘਬਰਾਈ ਜਾਂਦਾ ਹਲਦੀ ਘਾਟੀ ਦਾ ਮੈਦਾਨ ਬਣਾ ਦਿੱਤਾ ਇਹਨਾਂ ਮੁੰਡਿਆਂ ਨੇ ਇਹੋ ਜੇ ਬਦ ਚੱਲਣ ਤੇ ਬੇਹਿਆ ਮੁੰਡਿਆਂ ਨੂੰ ਕਿਹੜਾ ਪਿਓ ਆਪਣੀਆਂ ਧੀਆਂ ਤੇ ਦੇਗਾ ਸਰ ਧੀਆਂ ਵਾਲਾ ਤਾਂ ਇਹਨਾਂ ਦਾ ਟੇਸਟ ਹੀ ਨਹੀਂ ਜੀ ਇਹਨਾਂ ਨੂੰ ਤਾਂ ਪਸੰਦ ਹੀ ਕਾਕੇ ਨੇ ਹੈਲੋ ਓ ਹੈਲੋ ਓ ਯਾਰ ਇੱਕ ਤਾਂ ਨਾਮ ਹੀ ਨਹੀਂ ਪਤਾ ਉਹਦਾ ਯਾਰ ਹੈਲੋ ਰੂਬੀ ਹੈਲੋ ਰੂਬੀ ਉਹ ਨਾ ਵੀ ਦੱਸੋਗੇ ਕਿ ਬਾਹਰ ਵੀ ਆਓਗੇ ਅੱਗੇ ਨਹੀਂ ਪਿੱਛੇ ਉਹ ਛੱਡ ਯਾਰ ਤੁਸੀਂ ਪਾਣੀ ਤੋਂ ਬਾਹਰ ਮੈਨੂੰ ਤਾਂ ਲੱਗਿਆ ਤੁਸੀਂ ਜਲ ਪਰੀ ਹੋ I found you really amusing. A compliment is going to be a complaint. Hi, I'm Ruby. Hello, Ji. Hi. I'm Fateh King. Fateh? Where is Fateh? Fateh means strong, you know? ਤੁਸੀਂ ਪੰਜਾਬ ਤੋਂ ਆਏ ਹੋ ਹਾਂਜੀ ਤੁਸੀਂ ਥਾਈਲੈਂਡ ਫਰਸਟ ਟਾਈਮ ਆਏ ਹੋ ਹਾਂਜੀ ਔਰ ਕਿੱਦਾਂ ਦਾ ਲੱਗਿਆ ਬਹੁਤ ਵਧੀਆ ਜੀ ਐਵੇਂ ਕੋਈ ਚੱਲਾ ਸੀਗਾ ਜਿਹੜੇ ਕਹਿੰਦੇ ਸੀਗਾ ਕਸ਼ਮੀਰ 'ਚ ਜੰਨਤ ਹੈ ਸਾਰੀ ਜੰਨਤ ਆ ਇੱਥੇ ਹੀ ਹੈ ਜੀ ਇਹ ਬੜਾ ਪੰਗਾ ਯਾਰ ਕੀ ਹੋਇਆ ਮੈਂ ਫੋਟੋ ਖਿੱਚਣੀ ਸੀ ਪਤਾ ਨਹੀਂ ਕੈਮਰਾ ਹੀ ਨਹੀਂ ਕੰਮ ਕਰਦਾ ਪਿਆ ਜੇ ਤੁਹਾਨੂੰ ਫੋਟੋ ਚਾਹੀਦੀ ਹੈ ਤਾਂ ਸਿੱਧੇ ਸਿੱਧੇ ਖਿੱਚੋ ਨਾ ਐਦਾਂ ਪਾਨੇ ਕਿਉਂ ਮਾਰ ਰਹੇ ਹੋ ਕਰ ਲਵਾਂ ਜੀ ਹਾਂ ਇੱਧਰ ਆ ਜਾਓ ਕਿ ਬੈਕਗ੍ਰਾਉਂਡ ਵਧੀਆ ਹੇ ਨਾਂਗਫੋ ਤੂੰ ਮਾਈ ਨੋ ਤੂੰ ਨੋ ਹੈ ਤਾਂ ਮਰਦਾਨਾ ਕਿਆ ਜ਼ਮਾਨਾ ਆ ਗਿਆ ਹੈ ਸਿਰੇ ਬੀਚ ਵਾਲੀ ਹੈ ਜਿਹੜੀ ਮੈਨੂੰ ਬੀਚ ਤੇ ਮਿਲੀ ਸੀ ਸਾਗਰ ਕਿਨਾਰੇ ਪੁਰਜਾ ਕਿਹੜਾ ਓਏ ਓਏ ਗੰਦੀ ਨਜ਼ਰ ਵੀਰੇ ਇਹ ਜਹਾਜ ਦਾ ਪੁਰਜਾ ਓਏ ਭਾਬੀ ਦੀ ਨਜ਼ਰ ਨਾਲ ਹੀ ਕਹਿ ਰਿਹਾ ਓਏ ਫਿਰ ਠੀਕ ਆ ਕਿੱਡੀ ਕਿਊਟ ਹੈ ਵੈਸੇ ਜੇ ਬੀਚ ਵਾਲੀ ਤੇਰੀ ਆ ਸੀ ਅਸੀਂ ਤੈਨੂੰ ਐਵੇਂ ਬਿਨ ਬ੍ਰੇਕੀ ਸਾਈਕਲ ਤੇ ਚੜ੍ਹ ਜਾਂਦੇ ਸੀ ਸੋਹਣੀ ਹੈ ਬਹੁਤ ਵੀਰੇ ਏਡਾ ਸਵਾਦ ਆਇਆ ਨਾ ਮੈਂ ਨਾ ਆਰਾਮ ਨਾਲ ਤੁਰਦਾ ਪਿਆ ਇੱਕ ਮਿੰਟ ਮੈਂ ਫੋਨ ਆਇਆ ਕਿਤੇ ਹੈ ਬਿਜ਼ਨਸ ਕਾਲ ਆ ਵੀਰੇ ਇੱਕ ਮਿੰਟ ਹੈਲੋ ਹੈਲੋ ਓਪਸ ਸੌਰੀ ਇਟਸ ਓਕੇ ਓਏ ਓਏ ਫੱਟੂ ਵਾਲੀ ਨਹੀਂ ਜਿਹੜਾ ਸ਼ਰਮਾ ਨਹੀਂ ਆ ਕਿਹੜਾ ਆਪਣੇ ਰਿਜ਼ੋਰਟ ਵਾਲਾ ਹਾਂ ਉਸ ਸਾਲੇ ਦਾ ਇੱਕ ਸਾਈਡ ਬਿਜ਼ਨਸ ਵੀ ਆ ਕਿਹੜਾ
ਭਾਬੀ ਦੇ ਸਟ੍ਰਿਪ ਕਲੱਬ ਦੇ ਬਾਹਰ ਮੈਂ ਉਹਨੂੰ ਚੋਰੀ ਕਰਦੇ ਫੜਿਆ। ਤੂੰ ਯਾਰ ਕੁਛ ਵੀ ਬੋਲਦਾ, ਦਾਰੂ ਪੀ ਕੇ ਸਾਲਾ ਮੇਰੀ ਗੱਲ ਦਾ ਯਕੀਨ ਕਿਉਂ ਨਹੀਂ ਕਰਦੇ ਯਾਰ ਤੁਸੀਂ? ਆਹੀ ਸੀ, ਇੱਕ ਵਾਰ ਹੋਰ ਸੋਚ ਲਾ। ਸੋਚ ਕੇ ਹੀ ਆਏ। ਚੱਲ ਕੋਈ ਨਹੀਂ, ਬੁੱਢੇ ਹੋ ਕੇ ਗੱਲਾਂ ਤਾਂ ਕਰਾਂਗੇ, ਤਿੰਨੋਂ ਜਾਣੇ ਇਕੱਠੇ ਸਟ੍ਰਿਪ ਕਲੱਬ ਗਏ ਸੀ। ਹੱਦ ਹੈ ਯਾਰ, ਅਸੀਂ ਬੁੱਢੇ ਹੋ ਕੇ ਆਹੀ ਗੱਲਾਂ ਕਰਨੀਆਂ? ਕਿਉਂ, ਤਾਂ ਬੱਚੇ ਪੁੱਛਣਗੇ ਨਹੀਂ ਡੈਡੀ ਮੰਮੀ ਨੂੰ ਕਿੱਥੇ ਮਿਲੇ ਸੀ। ਪਿਛਲੇ ਕੁਝ ਮਾੜੇ ਤਜਰਬਿਆਂ ਕਰਕੇ ਆਪਾਂ ਅੱਜ ਦੀ ਡੀਲ ਇੱਕ ਗੁਪਤ ਤਰੀਕੇ 'ਚ ਕਰਾਂਗੇ। ਦੱਸ ਦਿਓ ਇਹਨਾਂ ਨੂੰ ਅੰਗਰੇਜ਼ੀ। ਅੱਜ ਇੱਕ ਬੰਦਾ ਅੱਖਾਂ 'ਤੇ ਪੱਟੀ ਬਣ ਕੇ ਆਊਗਾ, ਉਹੀ ਆਪਣੀ ਡੀਲ ਕਰੂਗਾ। ਓਏ ਅਰਜੁਨ, ਓਏ ਯਾਰ, ਆਪਣੇ ਪੱਟੀ ਬਣਾਉਣ ਤੋਂ ਵਧੀਆ ਜੇ ਭਾਬੀ ਨੇ ਕੱਪੜੇ ਪਵਾਉਣੇ, ਜ਼ਿਆਦਾ ਵਧੀਆ ਨਹੀਂ? ਓਏ ਅਰਜੁਨ ਚੁੱਪ ਹੋ ਗਿਆ ਥੋੜਾ, ਨਾਲੇ ਜਦੋਂ ਨੱਚਦੀ ਦੱਸਦੀ ਅਸੀਂ ਤਾੜੀਆਂ ਚੱਕ ਦਾਂਗੇ। ਮੈਨੂੰ ਬੇਇੱਜ਼ਤੀ ਮੇਰੀ ਚੰਗੀ ਲੱਗਦੀ ਹੈ, ਤੁਹਾਡੀ ਭਾਬੀ ਦੀ ਨਹੀਂ, ਠੀਕ ਹੈ ਨਾ? ਪੱਟੂ, ਕਿੱਥੇ ਟੱਕਰਾਂ ਮਰਵਾਈ ਜਾਂਦਾ ਯਾਰ? ਤੁਸੀਂ ਵੀ ਸਾਰੇ ਤੂਫਾਨ ਮੇਰੀ ਜ਼ਿੰਦਗੀ ਚ ਲਿਆਉਣੇ ਹੁੰਦੇ ਨਾ। ਗੱਲਾਂ ਵੀ ਹੋ ਜੂਗੀ, ਦੋ ਚਾਰ ਨਹੀਂ ਚਾਹੁੰਦੇ ਤਾਂ ਮੈਂ ਵੀ ਆ। ਚਾਹੁੰਦੇ ਹੋ? ਤੁਸੀਂ ਇੱਕ ਕੰਮ ਕਰੋ, ਤੁਸੀਂ ਮੇਰਾ ਨੰਬਰ ਲੈ ਲਓ, ਜਦੋਂ ਵੀ ਤੁਸੀਂ ਫ੍ਰੀ ਹੋਗੇ ਮੈਨੂੰ ਕਾਲ ਕਰ ਲੈਣਾ। ਓਕੇ ਜੀ, ਡਨ ਹੈ, ਇੱਕ ਮਿੰਟ। ਉਹ ਚੰਗੀ ਵੀਰੇ ਪੈਂਦੀ, ਮੈਂ ਫੜ ਲੈਣਾ ਜੀ, ਇਹ ਮੇਰੇ ਹੱਥ 'ਤੇ ਲਿਖ ਦਿਓ। ਹੈਲੋ ਯਾਰ, ਪੱਟੀ ਬਣ ਬਣ ਖੱਜਲ ਹੋ ਗਿਆ, ਇੱਥੇ ਨਾ ਕੋਈ ਬੰਦਾ ਹੈ ਨਾ ਕੋਈ ਬੈਗ ਹੈ। ਓਕੇ, ਯੂ ਕਮ ਬੈਕ, ਵੀਲ ਸੀ। ਚਲ ਵੀਰੇ, ਹੁਣ ਤਾਂ ਫਤਿਹ ਕਿੰਗ ਦੀ ਵੀ ਗਰਲਫ੍ਰੈਂਡ ਬਣ ਗਿਆ ਹੈ, ਭਾਬੀ ਨੇ ਨੰਬਰ ਦਿੱਤਾ ਆਪਣਾ ਹੈ। ਅਤੇ ਸਾਲਿਓ, ਉਹ ਕੋਈ ਸਟ੍ਰਿਪਰ ਸਟੁਪਰ ਨਹੀਂ ਹੈ, ਉਹ ਇੰਟਰਨਸ਼ਿਪ ਕਰਦੀ ਪਈ ਹੈ ਵੇਟਰਸ ਦੀ। ਓਕੇ, ਉਹ ਭਰਾਵਾ ਇੱਕ ਗੱਲ ਜ਼ਰੂਰ ਧਿਆਨ ਰੱਖੀ, ਸਟ੍ਰਿਪਰ ਹੋਵੇ ਚਾਹੇ ਨਾ ਹੋਵੇ, ਫੀਮੇਲ ਨਾ ਹੋਵੇ। ਕਰ ਲਈ ਕਿਵੇਂ? ਓਏ ਓ ਦੇਖ, ਮੈਂ ਕਿਹਾ ਸੀ ਨਾ ਹੋਟਲ ਦਾ ਮਾਲਕ ਚੋਰ ਆ। ਉੱਤਰੀ, ਚੱਲ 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 ਚੱਲ। ਓਵੇ ਮੈਂ ਹੋ ਗਿਆ ਸ਼ਰਾਬੀ, ਮੈਨੂੰ ਹੋਰ ਨਾ ਪੜਾ। ਓਵੇ ਮੈਂ ਹੋ ਗਿਆ ਸ਼ਰਾਬੀ, ਹੋ ਗਿਆ ਸ਼ਰਾਬੀ, ਮੈਨੂੰ ਹੋਰ ਨਾ ਪੜਾ। ਓਵੇ ਮੈਂ ਹੋ ਗਿਆ ਸ਼ਰਾਬੀ। ਓ ਕਿਵੇਂ ਲੱਗਿਆ ਗਾਣਾ?
ਮੈਂ ਕਿਹੜਾ 뮤직 ਡਾਇਰੈਕਟਰ ਹੈ ਜਿਹੜਾ ਮੈਥੋਂ ਪੁੱਛ ਰਹੇ ਹੋ ਅੰਕਲ ਜੀ ਕੀ ਹੋ ਗਿਆ ਹੋਟਲ ਦਾ ਕੰਮਕਾਜ ਠੀਕ ਠਾਕ ਨਹੀਂ ਚੱਲ ਰਿਹਾ ਜਿਹੜੇ ਇਹ ਵਾਲੇ ਕੰਮ ਸ਼ੁਰੂ ਕਰਤੇ ਹੈ ਉੱਥੇ ਤਾਂ ਬੜੇ ਸੰਤ ਬਣ ਕੇ ਘੁੰਮਦੇ ਹੋ ਹੈ ਜੇ ਕਹਿੰਦੇ ਹੋ ਤਾਂ ਹੋਟਲ ਛੱਡ ਦਈਏ ਮੈਂ ਆਇਆ ਆਇਆ ਓ ਅੰਕਲ ਮੇਰੀ ਗੱਲ ਸੁਣੋ ਓ ਸ਼ਰਮਾ ਜੀ ਸਮੁੰਦਰ ਕਦੇ ਫੇਰ ਵੇਖੀ ਨੋ ਨਾ ਪਹਿਲਾਂ ਸਬੂਤ ਦੇਖ ਲੈ ਆਹ ਸਬੂਤ ਸੁਣ ਇਹ ਸਬੂਤ ਸੁਣ ਕੇ ਤੇਰੇ ਮੂੰਹ ਦੇ ਵਿੱਚ ਇੱਕੋ ਹੀ ਆਵਾਜ਼ ਆਊ ਤਲਾਕ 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 ਸੁਣ ਇਹ ਕੀ ਬਕਵਾਸ ਹੈ ਹਾਂ ਥੱਪੜ ਮਾਰਾਂ ਤੇਰੇ ਖਿੱਚ ਕੇ ਥੱਪੜ ਤੋਂ ਡਰ ਨਹੀਂ ਲੱਗਦਾ ਨੋਨਾ ਪਿਆਰ ਤੋਂ ਡਰ ਲੱਗਦਾ ਹੈ What? Character type. Wrong feeling. What's this nonsense? मैं कभी सोचे भी नहीं तू ना cheap होएगा. Stupid. अगे तो एक crap मेरे सामने ना लेके आई तू. I will try my best. मैं तो चंगा करके दिखाऊंगा हैं. See you. Bye. Pinelo, Conchua. हेलो नोना हाय गाइस आई एम नोना आई मीन मिसेस हार्डी गिल ओ सत श्री अकाल पापी जी सत श्री अकाल आप ते बहुत सरप्राइज हो गए तन्नू इत्थे देख के जी नहीं नाले मैं तो सोचा भी नहीं सी भी तुसी इत्थे आ जाओगे तुसी सोच ओए एक मिनट बीबा जी एक मिनट मैं तुहानू किते देखिया लगदा ਕਿੱਥੇ ਵੇਖਿਆ ਯਾਦ ਨਹੀਂ ਆ ਰਿਹਾ ਆ ਤੁਹਾਡੇ ਮਾਤਾ ਜੀ ਕਿਤੇ ਹੌਟ ਮਿਲਿੰਗ ਚ ਤਾਂ ਨਹੀਂ ਕੰਮ ਕਰਦੇ ਸੀ ਨਹੀਂ ਫਿਰ ਮੇਰਾ ਖਿਆਲ ਐਮਸੀਐਮ 36 ਕੀ ਜ਼ਰੂਰ ਪੜੇ ਹੋਵੇ ਨਾਰੀਅਲ ਪਾਣੀ ਆ ਗਿਆ ਬਾਈ ਉਹ ਗਿੱਲ ਆ ਗਿਆ ਥੈਂਕ ਯੂ ਲਓ ਜੀ ਤੁਸੀਂ ਲਓ ਛੱਡੋ ਓਏ ਕੀ ਗੱਲ ਸਾਰਾ ਜਵਾਈ ਕਿਤੇ ਜੁਆਇੰਟ ਅਕਾਊਂਟ ਖੋਲਣ ਦੀ ਪ੍ਰੈਕਟਿਸ ਤਾਂ ਨਹੀਂ ਕਰਦੇ ਸ਼ਰਮ ਨਹੀਂ ਆਉਂਦੀ ਭਾਬੀ ਬਾਰੇ ਇਹੋ ਜੀ ਗੱਲ ਕਰਦੇ ਹੋਏ ਭਾਬੀ ਉਹ ਕਿਹੜੀ ਭਾਬੀ ਕਿਹਦੀ ਭਾਬੀ ਗਿੱਲ ਡਾਲੀ ਹਜੇ ਵੀ ਨਾਰਾਜ਼ ਹੋ ਮੇਰੇ ਨਾਲ ਓਏ ਤੂੰ ਭਾਬੀ ਨਾਲ ਰੁੱਸਿਆ ਹੋਇਆ ਓਏ ਕਮਲਿਆ ਜਿਹਦੇ ਕੋਲੋਂ ਜ਼ਿੰਦਗੀ ਰੁੱਸਣ ਵਾਲੀ ਹੋਵੇ ਉਹਨੇ ਵਾਟੀ ਨੂੰ ਮਨਾ ਕੇ ਕੀ ਲੈਣਾ ਇਹ ਭਾਵੇਂ ਲੱਖ ਨਾਰਾਜ਼ ਹੋ ਜਾਣ ਮੇਰੇ ਤੋਂ ਪਰ ਮੇਰਾ ਤੇ ਫਰਜ਼ ਬਣਦਾ ਨਾ ਇਹਨਾਂ ਨੂੰ ਮਨਾਣਾ ਹੈ ਨਾ ਡਾਰਲਿੰਗ ਮਿਸਟਰ ਗਿੱਲ ਤੁਹਾਡੇ ਵਾਈਫ ਤੁਹਾਨੂੰ ਪੁੱਛ ਰਹੇ ਅੱਛਾ ਆ ਗਏ ਨੇ ਸਰ ਤੁਹਾਡੀ ਵਾਈਫ ਲਈ ਤੁਹਾਡੇ ਨਾਲ ਦਾ ਕਮਰਾ ਬੁੱਕ ਕੀਤਾ ਜੀ ਉਹ ਨਹੀਂ ਨਹੀਂ ਇਹ ਇੱਥੇ ਨਹੀਂ ਰਹੂਗੀ ਇਹ ਘਰ ਜਾਊਗੀ ਓਏ ਕਿਉਂ ਜਾਣਾ ਕਰਨ ਨੂੰ ਮੈਂ ਭਾਬੀ ਨਾਲ ਬੈ ਕੇ ਗੱਲਾਂ ਕਰਨੀਆਂ ਐ ਨਾਲੇ ਤੇਰੀ ਬੁਰਾਈਆਂ ਨਹੀਂ ਦੱਸਣੀਆਂ ਸਾਰੀਆਂ ਯਾਰ ਤੇਰੇ ਇੱਕ ਕਾਲ ਤੇ ਤਾਂ ਭਾਬੀ ਚੱਲ ਕੇ ਇੱਥੇ ਤੱਕ ਆ ਗਈ ਰਹਿ ਲੈਂਦੇ ਯਾਰ ਥੋੜੀ ਦੇਰ ਥੈਂਕ ਯੂ ਡੀਅਰ ਥੈਂਕ ਯੂ ਸੋ ਮਚ ਇੱਕ ਮਿੰਟ ਤੁਸੀਂ ਇੱਧਰ ਆ ਜਾਓ ਓਏ ਹਸਬੰਡ ਵਾਈਫ ਨੂੰ ਇੰਜੋਏ ਕਰਨ ਦਿਓ ਐਵੇਂ ਨਹੀਂ ਕਬਾਬ ਦੇ ਵਿੱਚ ਮੱਛੀ ਬਣੀ ਦਾ ਹੁੰਦਾ ਮੱਛੀ ਨਹੀਂ ਹੱਡੀ ਹੁੰਦਾ ਤੇਰੇ 'ਚ ਕਿਹੜਾ ਕੋਈ ਹੈਗੀ ਆ ਮਾਸ ਹੀ ਆ ਬੇਟਾ ਮੂਤਰ ਚਲੋ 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 ਉਹ ਮੈਨੇਜਰ ਹਾਂਜੀ ਮੈਂ ਇਹਨੂੰ ਭੇਜਣ ਤੋਂ ਪਹਿਲਾਂ 2 ਮਿੰਟ ਪਹਿਲਾਂ ਫੋਨ ਨਹੀਂ ਕਰ ਸਕਦਾ ਸੀ ਤੁਹਾਨੂੰ ਕਿਹਾ ਤਾਂ ਸੀ ਕੁਇਕ ਸਰਵਿਸ ਹੈ ਚਲੋ ਠੀਕ ਆ ਇਹਨੂੰ ਕਿਹਾ ਜੱਫੀਆਂ ਘੱਟ ਤੇ ਕੱਪੜੇ ਵੱਧ ਪਾਇਆ ਕਰੇ ਕਿਹਨੂੰ ਜੱਫੀਆਂ ਪਾ ਰਹੀ ਸੀ ਗਿੱਲ ਭਾਈ ਸਲਿਊਟ ਆ ਤੈਨੂੰ ਯਾਰ ਮਜ਼ਾ ਆ ਗਿਆ ਭਾਬੀ ਨੂੰ ਮਿਲ ਕੇ ਯਾਰ ਕੀ ਸੁਭਾਅ ਆ ਭਾਬੀ ਦਾ ਯਾਰ ਉੱਠਣ ਬੈਠਣ ਦਾ ਸਲੀਕਾ ਗੱਲਾਂ ਕਰਨ ਦਾ ਅੰਦਾਜ਼ ਸਭ ਕੁਝ ਸਿਰਾ ਲਾਤਾ ਮਜ਼ਾ ਆ ਗਿਆ ਕਿਉਂ ਅਰਜੁਨ ਸਹੀ ਗੱਲ ਹੈ ਯਾਰ ਵੀਰੇ ਤੇਰੀ ਤਾਂ ਲੋਟਰੀ ਲੱਗੀ ਯਾਰ ਉਹ ਵੀ ਦੀਵਾਲੀ ਬੰਪਰ ਰੱਬ ਕਰੇ ਤੈਨੂੰ ਵੀ ਲੱਗੇ ਇਹੋ ਜਿਹਾ ਬੰਪਰ ਵੀਰੇ ਲੱਗਿਆ ਕੀ ਬੰਪਰ ਰੂਬੀ ਦਾ ਕਾਲ ਇੱਕ ਮਿੰਟ ਆਇਆ ਹੈਲੋ ਇਹਨੂੰ ਕਹਿ ਦੇ ਗਿੱਲ ਸਮਝਾ ਦੇ ਇਹਨੂੰ ਥੋੜ੍ਹਾ ਜਿਹਾ
रूबी नाल बालियां लंबियां पिंगा पाने की लोड़ नहीं, एक पिंग इंडिया च भी पा के आया। पा लैन दे यार उन्हूं पिंगा, मसां दा किसे ने घा पाया उन्हूं। ओए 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 की ओए की वीरे एमरजेंसी है, रूबी दा फोन आया, वो कह रही करे आजा, बहुत डरी हुई है, पता नहीं क्यों मैं आया। ओए ओए गल सुन, छा गया गुरु तू, तैनूं पता जो तो कुड़ी घरे बुलाउंदी है तो उहदा की मतलब हुंदा? की हुंदा? इहदा मतलब हुंदा उहनां दे सोफे थले सप्प वड़ गया। सप्प? ओ मैं ते यार जाणा ते बिना वीरे सप्प सप्प तो मैनूं बहुत डर लगदा है। ओ इहनूं सीधा सीधा दस दे, नहीं तो सच्ची चक के उन्होंने सोफे मुद्दे पा लेने। ओए एदा मतलब होंदा है कुड़ी साइन दे रही है। की साइन? इधरा। एदा मतलब है कि उत्थे जाके तू खाली हाथ नहीं मुड़ना। एदा मतलब है सब उत्थे जाके इत्थे ले आऊं। ओए एदा मतलब है गुरु तू उत्थो सुक्का नहीं मुड़ना। यार मैं उत्थो ना के आऊं। ओ फिटे मुँह तेरे, मेरे कहने का मतलब है मैं सप की गल नहीं कर रहा, तू जिथे चलिया है ना कुछ करके आई। ओ वीरे अपना फ्लश ठीक ठाक दे, मैं उधर करे क्यों करूं? ओ यार ओ जा यार तू जा दफा हो जा। लेकिन यार होया की? इधर फिर कुट खाऊंगा। मिस्टर सिंह? कौन है? रूबी फतेह। फतेह, थैंक गॉड फतेह यू केम, आई गॉट सो स्केयर्ड यू नो, थैंक्स सो मच फॉर कमिंग, कम इनसाइड। रूबी लेकिन एकदम होया कि अचानक मेनू करे किवें बुला लिया? फतेह आज क्लब विद स्पेशल नाइट सी, उत्थे एक बंदे ने मेरे नाल बदतमीजी कीती, ही ट्राइड टू टच मी यू नो, एंड उन्हें मेरा कर तक पीछा भी किया। I got so scared, Fateh. तेरे को पता मेरे नाल क्यों होया? मैं सड़क ते तुरता पिया सी, ते उत्थे उत्थे एक बंदे ने मेरे नाल, उन्हें मेरे नाल बहुत तमीज़ी की थी रूबी, he tried to touch me रूबी, I got so scared. You're a true friend, Fateh. उन ते मेरा डर भी पच गया। You know, जब भी तू मेरे नाल होता है ना, I feel very relaxed, very comfortable, you know. हुन तो मैंने डर भी नहीं लग रहा है। फतेह, what are you doing? फतेह, तू की कर रहा है? फतेह, फतेह, leave, फतेह, what the hell? ए, तू की करने लग गया सी फतेह? I trusted you like my friend, फतेह, but I was wrong in judging you. तू तो उस पीछा करने वाले तो भी बुरा निकलिया फतेह। रूबी, रूबी, I'm sorry. मैं छोटे कपड़े पहनी हूँ फतेह, पर मेरी सोच छोटी नहीं है। रूबी, shut up. रूबी, I'm sorry, रूबी. Just get lost. I'm sorry, रूबी. Just get lost, फतेह. ओ यार फतेह, ऐसा मैरिज मटेरियल है यार। दिल च जलाए मेरे लट्टू, दिल टपया जीवें डड्डू, ओ पहला दिल च जलाए मेरे लट्टू, दिल टपया जीवें डड्डू, हुण छड के क्यों तुर चली, दस की करेंगी कली, नहीं डरता किसे तो अज कह देना, अज कर के ऐलान मैं छड्डू।
मैं राजा कलोल पुरदा ते तू हो में मेरी रानी या परंज के कलोला करिए ते लिखिए कैंट कहानी। मैं राजा कलोल पुरदा तू बन जा मेरी रानी या परंज के कलोला करिए ते लिखिए कैंट कहानी। अरमान जो ने मेरे अरमान जो ने मेरे तेरे भी बना के छटू जवाब मिल गए ने ਏ ਰੂਬੀ ਤੜਾ ਲਾਈਕ ਕਿਉਂ ਮੈਂ ਤੈਨੂੰ ਪਿਆਰ ਕਰਦਾ ਯਾਰ ਤੇ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਯਾਰ ਵਾਟ ਵਿਲ ਯੂ ਮੈਰੀ ਮੀ ਦਿਮਾਗ ਖਰਾਬ ਹੋ ਗਿਆ ਕਿਆ ਰੂਬੀ ਪਹਿਲਾਂ ਖਰਾਬ ਸੀ ਹੁਣ ਸਭ ਕੁਝ ਟਿਕਾਣੇ ਆ ਗਿਆ ਯਾਰ ਰੂਬੀ ਆਰ ਯੂ ਸ਼ੋਰ ਯੂ ਡੋਨਟ ਮੈਰੀ ਮੀ ਮੈਨੂੰ ਧਮਕੀ ਦੇ ਰਿਹਾ ਹੈ ਰੂਬੀ ਦੇਖ ਲੈ ਫਿਰ ਬਾਅਦ ਚ ਨਾ ਬੋਲੀ ਤੈਨੂੰ ਜੋ ਕਰਨਾ ਹੈ ਤੂੰ ਕਰ ਆਂਟੀ ਅੰਕਲ ਪਲੀਜ਼ ਆਸਕ ਟੂ ਮੈਰੀ ਮੀ ਆਈ ਰੀਲੀ ਲਾਈਕ ਹਰ ਪਲੀਜ਼ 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 ਟੈਲ ਹਰ ਮੈਨੂੰ ਬਹੁਤ ਲਾਈਕ ਕਰਦਾ ਮੈਂ ਫਤਿਹ ਰਿਲੈਕਸ जो बोलते ने हमेशा इदा लगता गाल ही कट रहे पर तेनू मेरे डैडी दे नाल गल करनी पैनी है कोई चक्कर ही नहीं तू बस मीटिंग फिक्स करा मेनू वेख के बिंगे बिंगे मुंह बना रही है भावे सारा स्टाफ छुट्टी ते चल जावे पर तेरे कोलो मालिश नहीं करानी मैं जिदे करके तुसी इत्थे आंदे हो ना मसाज तो तुहानू ओने तो भी नहीं मिलनी मैडम इज नॉट हियर मैडम इज नॉट हियर नो ओ माय गॉड हेलो मिस्टर सिंह ए ओदा भूत आ हाय मिस्टर सिंह बड़ा हाय हाय कर दियो आज फिर मोड़ डाल गया नहीं गोडा अड़ गया उम्र दा तकाजा है तैनू बड़े हासे चढ़े उम्र दा तकाजा है अजे ते मेरी चढ़दी उम्र है ओ ता जिम च मैं कल ट्रेडमिल ते चढ़ गया ते भजदे दा मेरा गोडा लॉक हो गया ते मैं सोचिया हरजिंदर कोलो मालिशी कराया होने एक्चुअली हुन ते किसी होर दी अपॉइंटमेंट सी जे 5 मिनट होर नहीं आए ना ता मैं आप थोड़े गोडे दी मसाज कर देंगी अदरवाइज तो थोड़ा इंतजार करना पड़ेगा हरजिंदर दा इंतजार ते सखवीर सिंह सोही सारी जिंदगी कर सकता वेलकम सर हाय हरजिंदर हेलो सर एक तो आ गया इंडियन सुमो ए नैश एथे भी मथे लग गया ए भाई साहब ए पार्लर है कोई वर्कशॉप नहीं किथे गुवारे च हवा भराउण आ गया शट अप नॉनसेंस यू शट अप मैं ते फुल बॉडी मसाज करवाउण आया फुल बॉडी मसाज मैडम तुसी अपना पार्लर फेल करवाउणा ओए मोर दा भी 500 ते डायनासोर दा भी 500 बकवास बंद कर मैं तेरे वर्गे गरीब दे मुंह नहीं लगना चाहंदा मैनू गरीब आदमी दसदा मैं साला तेरा गुर्दा मंग लिया शट अप यू शट अप मैडम चलो मेरी मसाज करो किवें करेगी तेरी मसाज अपॉइंटमेंट पहला मैं लई हुई है मैं ठेका लिया तेरी अपॉइंटमेंट दा अरजिंदर मिस्टर सिंह अपॉइंटमेंट तो इना दी है तुसी आओ मेरे नाल प्लीज कम करो इंतजार जिंदगी भर कर दी की है जापानी कुकड़ी मुक्की मार के अंडा फेदू टाना मीना था पंठा रूबी तो कह रही सी उधर डैडी इत्थे मिलूगे रूबी दे डैडी दा पता नहीं मूरे नैश बैठा कर लो दर्शन दो मुहे सप दे बगल च छुरी मुंह च राम राम मैनू तो शक्ल तो ही आए लगता जिवें टौंसी कलकत्ते तेल मंगण आया हुंदा मेरे ते किते शनि दा ढैया तड़ी चल रहा जिथे भी जावां ਮੈਂ ਤੈਨੂੰ
ओ महाराज महाराज मोती वाली सरकार जय हो भोलेनाथ। सत श्री अकाल। चलो चलो अगे चलो, माफ करो ना अगे चलन नु असी मंगते हां। थाईलैंड चे एह जे ही हुंदे ने, नाले मैं किसे शुभ काम आया, मैनू डिस्टर्ब ना करो। नहीं असी बेले हां, असी भी तां काम ही आया। दसो फिर की काम है? एक बाइक दा शीशा चाहिदा सी, मिलूगा? शकल तां एही रहूगी पुत, पावे बाइक दे शीशे च देख ले पावे कार दे शीशे च, पर ऐ दसो मैं मनियारी दी दुकान खोली है जेड़ा मेरे तो शीशे मंगदे हो? वैसे जिद्दां दीआं थोड़ियां करतूतां ने ना, तुहानूं रिजॉर्ट छड्ड के स्पेयर पार्ट दी दुकान ही खोलनी चाहीदी है। गल सुनो जबड़ा, जे शकल चंगी नहीं ना तां गल तां अकल दी कर। ओ अंकल तुसीं गुस्सा बड़ी छेती हुंदे, तुसीं ऐ दसो तुसीं की पीओगे, बीयर विस्की जिन किरम? शर्म कर शर्म, मैं शर्मा है, मैं नहीं पींदा पूंदा, मैं बामण है, पक्का बामण। ए किदां दा बामण है भाई जेड़ा आप पींदा नहीं ते अपने रिजॉर्ट च लोकां नूं छकाई जांदा? ओए टक चपणा, ए बिजनेस है मेरा, बिजनेस। बिजनेस दा सुखना तेरे कई ने, ओ भी पार्ट टाइम। छड्डो, जिन्हां ने नहीं पीनी ना पियो, मेरे लिए ब्लडी मैरी ऑर्डर कर लो। आ गई है परमानेंट क्लाइंट, इनू पिलाओ ब्लडी मैरी, पर एक गल दा ख्याल रखियो, थोड़ी पिलायो ए टल्ली छेती हो जांदी है। ओ हेलो अंकल, माइंड योर लैंग्वेज, भाभी आओ साडी ठीक है ना, ते दूजे नु कमेंट करन तो पहले ना अपनी हरकत चेक कर लियो। ओ छड्ड यार, केड़े चिंदी चोर दे मुंह लगी जाना है। ओए कोरियर बंडन वालिया, हरिओम। प्रणाम बाबा जी, मुंह संभाल के गल करी, मैं तेरी इज्जत करी जा रहा, तू लिमिट क्रॉस कर रहा है। सुही अंकल, निसी कर लो जो करना है। किते रूबी दे डैडी ता नहीं? जे दिमाग बुझ होवे ना ता भोरा लखन ला लईदा, कदे खुरली नु भी पौड़ी लगी आ, सलाया 2.5 फुट्टा ते रूबी 5.5 फुट्टी, ए ओदा प्यो किवें हो सकदा? हो क्यों नहीं सकदा, अमिताभ बच्चन एडा लंबा, जया बच्चन है निक्की जी। सलाया ओदी घर वाली आ, मैं कुड़ी दी गल करदा। पर अंकल रहिंदे ते इक ही घर च आ। सलाया पर इको ब्लड ता नहीं उहनां दा? पोत बच्चन बच्चे नु फटे मुंह तेरे। ओए अपना रौला बंद करो, मैनू बंदा रिद्धियां सिद्धियां वाला लगदा। फिर ता ए ये रूबी दे डैडी, उहने किहा सी कि ओदे फादर साहब बड़े धर्म करन वाले बंदे ने। ਇਹ ਕਾਕਾ ਰੇਲਵੇ ਸਟੇਸ਼ਨ ਤੇ ਕੁਲੀ ਆ। ਪਾਪਾ ਜੀ, ਚਲੋ ਇਹ ਸ਼ੁਭ ਕੜੀ ਦੇ ਉੱਤੇ ਕਿਉਂ ਨਾ ਇੱਕ ਸਮੂਹਿਕ ਰੇਪ ਹੋ ਜੇ। ਸ਼ਮਾ ਸ਼ਮਾ, ਮਾਫੀ ਮਾਫੀ, ਬਾਬਿਆਂ ਦਾ ਅੰਗਰੇਜ਼ੀ ਦੇ ਵਿੱਚ ਹੱਥ ਤੰਗ ਹੈ, ਮੇਰਾ ਮਤਲਬ ਸਮੂਹਿਕ ਸਨੈਪ ਹੋ ਜੇ। ਪਰ ਕੁੜੀ ਤੋਂ ਬਿਨਾਂ ਹੀ ਕਾਕਾ, ਇਹ ਕੀ ਲੱਕੜ ਦੀ ਹੈ, ਇਹ ਵੀ ਤਾਂ ਹੱਡ ਮਾਸ ਦੀ ਹੈ। ਗੁੱਡੀ ਜਰਾ ਨੇੜੇ ਹੋ ਜਾਓ, ਪਤੀ ਦੇ ਨੇੜੇ ਹੋ ਕੇ। ਪਿਤਾ ਜੀ ਤੁਸੀਂ ਵੀ ਆ ਜਾਓ ਫੋਟੋ ਚ। ਜੇ ਅਸੀਂ ਇੱਧਰ ਆ ਗਏ ਤਾਂ ਤੁਹਾਨੂੰ ਕੌਣ ਖਿੱਚੇਗਾ? ਮੇਰਾ ਮਤਲਬ ਤੁਹਾਡੀ ਫੋਟੋ ਕੌਣ ਖਿੱਚੇਗਾ? ਥੋੜਾ ਜਿਹਾ ਕਰੀਬ ਕਰੀਬ ਆਉਣ ਦੇ ਨਾਲ ਪਿਆਰ ਵੱਧਦਾ ਹੈ। ਯੈਸ ਯੈਸ ਬਾਲਿਕੇ, ਜੇ ਰੂਬੀ ਦਾ ਪਿਓ ਨਹੀਂ ਫੇਰ ਕੌਣ ਆ? ਅਲੋਮ ਬਲੋਮ ਹਰੀ ਹਰੀ ਓਮ। ਉਹ ਰੂਬੀ ਦਾ ਪਿਓ ਤਾਂ ਸ਼ਰਮਾ ਹੈ, ਰਿਜ਼ੋਰਟ ਦਾ ਮਾਲਕ। ਕੁਲੀ ਪੁੱਤਰ, ਇਹ 786 ਦੇ ਬਿੱਲੇ ਦੀ ਥਾਂ ਤੇ ਟੋਪੀ ਕਿਉਂ ਪਾਈ ਹੈ? ਕੁਲੀ ਤਾਂ ਲੱਗਦੀ ਤੇਰੀ ਟੇੜੀ ਜੀ। ਮੂਰਖ ਪ੍ਰਾਣੀ, ਪਤਾ ਸਬੂਤ ਦੇ ਵਿੱਚ ਪਾਣੀ। ਅੰਕਲ ਪਰ ਮਜ਼ਾਕ ਵੀ ਉਮਰ ਦੇਖ ਕੇ ਕਰਨਾ ਚਾਹੀਦਾ ਹੈ ਨਾ ਅੰਕਲ। ਮਜ਼ਾਕ ਦੀ ਕੋਈ ਉਮਰ ਹੁੰਦੀ ਹੈ? ਕਿਉਂ ਨੀ ਹੁੰਦੀ, ਹੁਣ ਦੇਖੋ ਤੇ ਤੋਂ ਕਿੱਡੇ ਵੱਡੇ ਨੇ, ਤੈਨੂੰ ਇਹਨਾਂ ਨੂੰ ਅਡਲਟ ਮਜ਼ਾਕ ਕਰਨਾ ਚਾਹੀਦਾ ਸੀ। ਸੋਰੀ ਅੰਕਲ, ਮੈਂ ਇੱਥੇ ਕੰਮ ਦੀ ਗੱਲ ਕਰਨਾ ਹੈ, ਕੋਈ ਕਮੇਡੀ ਸਰਕਸ ਨਹੀਂ ਕਰਨਾ ਹੈ ਅੰਕਲ, ਪਲੀਜ਼ ਸੋਰੀ। ਚਲੋ ਠੀਕ ਹੈ, ਖੜਾ ਹੋ ਜਾ। ਥੈਂਕ ਯੂ ਅੰਕਲ, ਹਟੋ ਯਾਰ। ਸ਼ਾਬਾਸ਼ ਜੱਟ ਜੱਟਾਂ ਦਾ ਤੇ ਭੋਲੂ ਨੂੰ ਰਹਿਣ ਦਾ। ਹਾਂ ਹਾਂ ਦੱਸ ਕੀ ਕਹਿਣਾ ਚਾਹੁੰਦਾ ਹੈ? ਵੋ ਅੰਕਲ,
ਮੈਂ ਤੇ ਰੂਬੀ ਰੂਬੀ ਤੇ ਮੈਂ ਹਾਂਜੀ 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 ਖਬਰਦਾਰ ਜੇ ਆਪਣੀ ਗੰਦੀ ਜ਼ੁਬਾਨ ਤੇ ਮੇਰੀ ਧੀ ਦਾ ਨਾਂ ਵੀ ਲੈਤਾ ਤਾਂ अंकल आई एम रियली सॉरी अंकल लेकिन मैं अंकल उन्हें बहुत खुशी दूंगा अंकल मैं उन्हें सारी शानो शौकत दूंगा आप एक दूजे के नाल बहुत खुश रहोगे अंकल ए मेरी भाभी मैं उन्हें एकदम मेरे वांग रखूंगा अंकल ओए चमचा मार के सिर मार दा कर तेरा ओ बच्चा यार की समझे मैं ओ मेरी गल तो सुन रूबी रूबी फते ए तो की कित्ता है मैं अपने डैडी ने उन्हें गुस्से विच पहले कदे नहीं वेख्या ओ यार ओ थोड़ी मिसअंडरस्टैंडिंग जी हो गई है यार पते मैनू कुछ नहीं पता तेनू डैडी नु मनाना पड़ेगा इस ब्याह दे लई आज तक मैंने डैडी ने हर चीज दी आजादी दित्ती है ते मैं डैडी नु प्रॉमिस कित्ता है कि मैं उसी मुंडे नाल ब्याह करावांगी जिदे लई असीं दोवें राजी होवांगे रूबी एक तो मैनू मैं नहीं समझ आंदा एहो जी केड़ी खूबी है तेरे डैडी जी यार प्रॉमिस तोड़ दे मैं तेरा प्रॉमिस तोड़ सकती हां पर अपने डैडी दा प्रॉमिस नहीं तोड़ सकती एंड आई होप ये तेरी कोई ट्रिक ना होवे शादी तो भज्जण दी कमाल है यार रूबी मैं क्यों भज्जूंगा ब्याह तो यार मैं तो आप नहीं मरी जा रहे ब्याह वास्ते ते नाले ते यार तू तो हुन मेरी ऑक्सीजन बन गई यार तेरे बिना मतलब एवे लगदा जिद्दा जिंदगी तो दूर जा रहे हैं यार ते नाले आज तू बड़ी सोहणी लग रही डैडी डैडी तुसी इत्थे बेटा जी दी जवान थी ਇਹ ਜੇ ਲਫੰਡਰ ਨਾਲ ਘੁੰਮਦੀ ਹੋਏ ਉਹਨੂੰ ਘਰ 'ਚ ਚੈਨ ਨਹੀਂ ਆ ਸਕਦਾ ਸਮਝੀ ਡੈਡੀ ਨਾਲੇ ਗੱਲ ਸੁਣਾ ਮੁੰਡਿਆ ਮੈਂ ਤੇਰੇ ਵਰਗੇ ਬੇਸ਼ਰਮ ਬੰਦੇ ਨਾਲ ਬਦਕਲਾਮੀ ਕਰਕੇ ਆਪਣੀ ਜ਼ੁਬਾਨ ਗੰਦੀ ਨਹੀਂ ਕਰਨਾ ਚਾਹੁੰਦਾ ਬਿਹਤਰੀ ਇਸੀ ਵਿੱਚ ਹੈ ਕਿ ਤੂੰ ਇੱਥੋਂ ਦਫਾ ਹੋ ਜਾ ਉਹ ਯਾਰ ਤੈਨੂੰ ਕੀ ਲੱਗਦਾ ਕੀ ਬਣੂ ਫੱਟੂ ਦਾ ਸਹੁਰਾ ਮੰਜੂ ਲੈ ਮੰਨੂਗਾ ਤਾਂ ਜੇ ਉਹਨੂੰ ਮਿਲੂਗਾ ਆ ਤਾਂ ਉਰੇ ਤੁਰੇ ਫਿਰਦਾ ਉਹ ਤੇਰੀ ਫੋਨ ਲਾ ਫੱਟੂ ਨੂੰ ਉਹ ਤਫਾ ਹੋ ਜਾ ਇੱਥੋਂ ਡੈਡੀ ਉਹ ਤੂੰ ਵਿੱਚ ਨਾ ਬੋਲਿਆ ਕਰ ਇਸ ਬੰਦੇ ਨਾਲ ਤੂੰ ਕੁਮ ਨਹੀਂ ਸੀ ਆ ਬੋਲ ਉਹ ਫੱਟੂ ਉਹ ਕਿੱਥੇ ਹੈ ਤੂੰ ਉਹ ਤੇਰਾ ਸਹੁਰਾ ਇੱਥੇ ਲੋਕਾਂ ਦੀ ਬਾਈਕਸ ਦੇ ਸ਼ੀਸ਼ੇ ਚੋਰੀ ਕਰਦਾ ਫਿਰਦਾ ਕੀ ਗੱਲ ਕਰ ਰਿਹਾ ਉਹ ਤੇ ਇੱਥੇ ਖੜਾ ਮੈਨੂੰ ਗਾਲਾਂ ਕੱਢ ਰਿਹਾ ਤੈਨੂੰ ਗਾਲਾਂ ਕੱਢੀ ਜਾਂਦਾ ਤੇਰੇ ਸਾਹਮਣੇ ਓਏ ਉਹ ਤਾਂ ਇੱਥੇ ਮੇਰੇ ਸਾਹਮਣੇ ਖੜਾ ਹੈ ਡੈਡੀ ਤੁਸੀਂ ਗਲਤ ਸਮਝ ਰਹੇ ਹੋ ਤੁਸੀਂ ਮਸਾਜ ਵਾਲੀ ਗੱਲ ਤੋਂ ਅਜੇ ਤੱਕ ਨਾਰਾਜ਼ ਹੋ ਪਰ ਅਪੁਆਇੰਟਮੈਂਟ ਤਾਂ ਉਹਨਾਂ ਦੀ ਸੀ ਨਾ ਨਾਲੇ ਮੇਰੇ ਲਈ ਤਾਂ ਸਾਰੇ ਕਸਟਮਰਸ ਬਰਾਬਰ ਨੇ ਅੱਛਾ ਜੀ ਕਿੱਥੇ ਆਟੇ ਦੀ ਪੂਰੀ ਤੇ ਕਿੱਥੇ ਮੈਦੇ ਦਾ ਭਟੂਰਾ ਮੈਨੂੰ ਉਹ ਗੋਜੀ ਦੇ ਨਾਲ ਮਿਲਾ ਰਹੀ ਆ ਆਖੇ ਮੇਰੇ ਲਈ ਤਾਂ ਸਾਰੇ ਬਰਾਬਰ ਨੇ ਇੱਕ ਵਾਰੀ ਮੈਨੂੰ ਉਹਦੇ ਕੋਲ ਖੜਾ ਕੇ ਦੇਖ ਇੰਜ ਲੱਗੂ ਜਿਵੇਂ ਬੋਰੀ ਨਾਲ ਸੇਬਾ ਲਟਕਦਾ ਹੁੰਦਾ ਆਈ ਐਮ ਸੌਰੀ ਚਾਨੂ ਮੰਨ ਜਾਓ ਨਾ ਪਲੀਜ਼ ਨਾ ਤੁਸੀਂ ਖਾਓ ਅਰਜੁਨ ਤੇਰਾ ਸਹੁਰਾ ਸਹੁਰਾ ਆਪਣੀ ਗਰਲਫ੍ਰੈਂਡ ਨਾਲ ਖੜਾ ਆਈਸਕ੍ਰੀਮ ਖਾਈ ਜਾਂਦਾ ਉਹ ਪਾਗਲ ਹੋ ਗਿਆ ਮੇਰਾ ਸਹੁਰਾ ਅਸੂਲਾਂ ਦਾ ਪੂਰਾ ਪੱਕਾ ਹੈ ਓਏ ਸੋਹਣੀ ਰਨ ਵੇਖ ਕੇ ਤਾਂ ਇੰਦਰ ਦੇਵਤਾ ਦਾ ਵੀ ਡਿਸਪਲਿਨ ਭੰਗ ਹੋ ਜਾਂਦਾ ਉਹ ਤੇਰੀ ਪਰ ਹੈ ਕਿੱਥੇ ਉਹ ਤੂੰ ਹੌਸਲਾ ਰੱਖ ਭਰਾ ਵਾ ਐਵੇਂ ਓਕੇ ਉਹ ਚੱਲ ਚੱਲ ਛੇਤੀ ਚੱਲ ਹੁਣ ਕੀ ਪਸੂੜੀ ਪੈ ਗਈ ਰੁਕੋ ਤਾਂ ਸਹੀ ਜੇ ਇੱਥੇ ਰੋਕੇ ਪਸੂੜੀ ਤਾਂ ਫੇਰ ਪੈਣੀ ਹੈ ਲੱਗਦਾ ਮੇਰੇ ਜਵਾਈ ਨੇ ਮੈਨੂੰ ਇੱਥੇ ਵੇਖ ਲਿਆ ਜਲਦੀ ਕਰ ਜਲਦੀ ਕਰ ਸ਼ਾਬਾਸ਼ ਗਾਮਾ ਨੂੰ ਸਾਰੀ ਉਮਰ ਇੱਕੋ ਗੱਲ ਦਾ ਅਫਸੋਸ ਰਿਹਾ ਵੀ ਉਹਨੇ ਇੰਡੀਆ ਤਾਂ ਲੱਭ ਲਿਆ ਪਰ ਸੁਖਵੀਰ ਸਿੰਘ ਸੋਹੀ ਨੂੰ ਨਹੀਂ ਲੱਭ ਸਕਿਆ ਇਹ ਕੱਲ੍ਹ ਤਾਂ ਚੀਚਲੇ ਮੈਨੂੰ ਲੱਭ ਲੈਣਗੇ ਸੋਹੀ ਦੀ ਅੱਖ ਬਾਜ ਵਰਗੀ ਤੇ ਨੀਤ ਡੈਡੀ ਜੀ ਅੱਖ ਬਾਜ ਵਰਗੀ ਨਹੀਂ ਕਬੂਤਰ ਵਰਗੀ ਕਹੋ ਜਿਹੜਾ ਬਿੱਲੀ ਨੂੰ ਵੇਖ ਕੇ ਆਪਣੀਆਂ ਅੱਖਾਂ ਮੀਚ ਲੈਂਦਾ ਕਿ ਇਹਨੇ ਕਿਹੜਾ ਮੈਨੂੰ ਵੇਖਿਆ ਹੋਣਾ
ਤੇ ਪਤਾ ਉਦੋਂ ਲੱਗਦਾ ਜਦੋਂ ਬਿੱਲੀ ਕਬੂਤਰ ਦੇ ਸਾਰੇ ਖੰਭ ਜੇ ਖਿਲਾਰ ਦਿੰਦੀ ਹੈ ਤੇ ਕਬੂਤਰ ਸ਼ਰਮਿੰਦਾ ਹੋਇਆ ਬਿੱਲੀ ਮੂਹਰੇ ਐ ਨੰਗਾ ਖੜਾ ਹੁੰਦਾ ਜਿਵੇਂ ਤੁਸੀਂ ਸਾਡੇ ਮੂਹਰੇ ਖੜੇ ਹੋ। ਮੈਨੂੰ ਜਾਨਵਰਾਂ ਤੇ ਜਨੌਰਾਂ ਵਿੱਚ ਦੀ ਤੀਰ ਮਾਰਨ ਦੀ ਲੋੜ ਨਹੀਂ, ਜਿਹੜਾ ਬਕਵਾਸ ਕਰਨਾ ਸਿੱਧਾ ਸਿੱਧਾ ਕਰੋ। ਚਲੋ ਫਿਰ ਸਿੱਧਾ ਸਿੱਧਾ ਦੱਸ ਦਿਓ ਇਹ ਮਾਤਾ ਜੀ ਕੌਣ ਨੇ? ਤੂੰ ਇਹਦੇ ਪੈਰੀ ਹੱਥ ਲਾਉਣੇ? ਇਹ ਮੇਰੀ ਸਾਲੀ ਦੀ ਨਣ ਦੀ ਭਰਜਾਈ ਦੀ ਸਕੀ ਭੈਣ ਆ। ਦੱਸ, ਸਾਲੀ ਦੀ ਨਣ ਦੀ ਭਰਜਾਈ ਦੀ? ਉਹ ਸਿੱਧੀ ਤਰ੍ਹਾਂ ਕਹੋ, ਅਰਜੁਨ ਦੀ ਸੱਸ ਲੱਗਦੀ ਆ। ਓਏ ਨਹੀਂ ਓਏ, ਮੇਰੀ ਸੱਸ ਤਾਂ ਮਰੀ ਹੋਈ ਹੈ ਬੇਟੇ। ਉਹ ਤਾਂ ਬਹੁਤ ਦੇਰ ਦੀ ਮਰੀ ਹੋਈ ਆ, ਹੁਣ ਮੈਂ ਮਰਿਆ ਆਪਣੀ ਹਰਜਿੰਦਰ ਤੇ। ਕੋਈ ਇਤਰਾਜ਼? ਕੀ ਇਹਨਾਂ ਨੂੰ ਪਤਾ ਤੁਸੀਂ ਧੀ ਜਵਾਈਆਂ ਵਾਲੇ ਵੀ ਹੋ? ਸੱਚਾ ਦੋਸਤ ਉਹੀ ਹੁੰਦਾ ਹੈ ਜੋ ਆਪਣੇ ਦੋਸਤ ਨੂੰ ਉਸਦੀ ਖੂਬੀਆਂ ਤੇ ਕਮੀਆਂ ਸਮੇਤ ਅਪਣਾਉਂਦਾ ਹੈ। ਸੋ ਇਹ ਮੇਰੇ ਬਾਰੇ ਸਭ ਕੁਝ ਜਾਣਦੀ ਆ। ਚਲੋ ਮੰਨਿਆ ਇਹ ਤੁਹਾਡੇ ਬਾਰੇ ਸਾਰਾ ਕੁਝ ਜਾਣਦੇ ਨੇ, ਪਰ ਤੁਹਾਡੀਆਂ ਇਹ ਕਰਤੂਤਾਂ ਬਾਰੇ ਪੰਜਾਬ 'ਚ ਕਿਸੇ ਨੂੰ ਨਹੀਂ ਪਤਾ ਹੋਣਾ। ਵੈਸੇ ਇੱਕ ਗੱਲ ਦੱਸੋ ਡੈਡੀ ਜੀ, ਸਿਮਰਤ ਤੋਂ ਪਤਾ ਸਭ ਕੁਝ? ਜੇ ਤੂੰ ਇਹ ਸੋਚਦਾ ਵੀ ਤੇਰੀ ਆ ਘਟੀਆ ਜੀ ਹਰਕਤ ਨਾਲ ਮੈਂ ਡਰ ਜੂੰਗਾ ਤੇ ਤੂੰ ਸਿਮਰਤ ਦਾ ਡਰਾਬਾ ਦੇ ਕੇ ਮੈਨੂੰ ਬਲੈਕਮੇਲ ਕਰੇਗਾ, ਫਿਰ ਤਾਂ ਭਰਾਵਾ ਤੂੰ ਕੀ ਕੀ ਸੋਚਦਾ। ਹੁਣ ਆਇਆ ਊਂਟ ਪਹਾੜ ਥੱਲੇ। ਸੋਹੀ ਅੰਕਲ, ਹੁਣ ਸਾਡੀਆਂ ਵੀ ਕੋਈ ਸ਼ਰਤਾਂ ਤੁਹਾਨੂੰ ਮੰਨਣੀਆਂ ਪੈਣਗੀਆਂ। ਸ਼ਰਤਾਂ? ਸੋਹੀ ਅੰਕਲ, ਆਹ ਸੀ ਸਾਡੀ ਨਿੱਕੀ ਜਿਹੀ ਸ਼ਰਤ ਜਿਹੜੀ ਤੁਹਾਨੂੰ ਮੰਨਣੀ ਪੈਣੀ ਹੈ। ਜੇ ਤੁਸੀਂ ਚਾਹੁੰਦੇ ਹੋ ਸਿਮਰਤ ਨੂੰ ਤੁਹਾਡੇ ਅਫੇਅਰ ਬਾਰੇ ਪਤਾ ਨਾ ਲੱਗੇ ਤਾਂ। ਸਾਲੇ, ਉਹ ਕਿਸੇ ਬੰਦੇ ਨੂੰ ਕਿਡਨੈਪ ਕਰਨਾ ਤੇ ਉਹਦੀ ਥਾਂ ਤੇ ਉਹਦੇ ਹਮਸ਼ਕਲ ਡੁਪਲੀਕੇਟ ਨੂੰ ਉਹਦੇ ਘਰੇ ਭੇਜਣਾ ਤੇ ਫਿਰ ਉਹਦੇ ਕੋਲ ਪੁੱਠੇ ਸਿੱਧੇ ਕੰਮ ਕਰਾਉਣਾ, ਇਹ ਜੇ ਨਿੱਕੀ ਜਿਹੀ ਸ਼ਰਤ? ਮੈਂ ਤਾਂ ਯਾਰ ਅੱਜ ਤੱਕ ਕਦੇ ਕਿਸੇ ਦਾ ਕਤੂਰਾ ਨਹੀਂ ਚੱਕਿਆ, ਪੂਰਾ ਕੁੱਤਾ ਕਿੱਥੋਂ ਕਿਡਨੈਪ ਕਰ ਲੂ। ਕੁੱਤਾ? ਅੰਕਲ ਮੇਰਾ ਹੋਣ ਵਾਲਾ ਸਹੁਰਾ ਆ। ਉਹ ਸਹੁਰੇ ਹੁੰਦੇ ਹੀ ਕੁੱਤੇ ਬੰਦੇ। ਕੀ ਬਕਵਾਸ ਕਰ ਰਿਹਾ ਹੋ? ਨਹੀਂ ਡੈਡੀ ਜੀ, ਤੁਹਾਨੂੰ ਥੋੜੀ ਕਿਹਾ ਪਤਾ ਉਹ ਕਿੰਨਾ ਕੁੱਤਾ ਬੰਦਾ, ਉਹਨੂੰ ਕਿਤੇ ਹੱਥ ਪਾਉਣਾ ਸੌਖਾ? ਅੰਕਲ ਤੁਸੀਂ ਟੈਨਸ਼ਨ ਕਰਨ ਲੈਂਦੇ ਹੋ, ਹੱਥ ਪਾਉਣ ਤਾਂ ਮੇਰੇ ਯਾਰ ਨੇ। ਤੁਸੀਂ ਬਸ ਰੂਬੀ ਦੇ ਡੈਡੀ ਦੇ ਡੁਪਲੀਕੇਟ ਨਾਲ ਜਾ ਕੇ ਮੇਰੀ ਤੇ ਰੂਬੀ ਦੇ ਰਿਸ਼ਤੇ ਦੀ ਗੱਲ ਬਾਕੀ ਕਰਨੀ ਆ ਬਸ। ਸ਼ਰਮਾ ਜੀ ਆ ਗਏ? ਆ ਗਏ ਨਹੀਂ, ਹੁਣ ਤਾਂ ਗਏ ਸਮਝੋ। ਮਾਰਨਾ ਉਹਨਾਂ ਨੂੰ ਬਸ ਕਰ ਸਪਰੇ ਆ। ਸੇਕੋ ਛੇ ਤੋਂ ਕਿੰਨਾ ਪਿਆਰ ਕਰਦਾ ਆਪਣੇ ਸਹੁਰੇ ਨੂੰ, ਜਿਹੜਾ ਕਿ ਅੱਜ ਤੱਕ ਸਹੁਰਾ ਬਣਿਆ ਵੀ ਨਹੀਂ। ਇੱਧਰ ਫੜਾ ਓਏ, ਇੰਨੇ ਕੁ ਸਪਰੇ ਨਾਲ ਉਹ ਆਦੀ ਮਾਨਸ ਨੂੰ ਵਾਸੀ ਵੀ ਨਹੀਂ ਆਉਣੀ। ਚੰਗੀ ਤਰ੍ਹਾਂ ਕਰ ਕਰ ਕਰ। ਸੋਰੀ ਰੂਬੀ। ਚੱਲ ਵੀਰੇ, ਚੱਲ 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 ਚੱਲ। ਸਭ ਕਾ ਪਾਲਨ ਬਹੁਤ ਪਿਆਰ ਕਰਦਾ ਸੀ, ਮਰ ਗਿਆ। ਸਾਨੂੰ ਛੱਡ ਕੇ ਇੰਡੀਆ ਚਲਾ ਗਿਆ, ਇਸ ਕਰਕੇ ਕਿ ਉਹਦੀ ਰੂਪੀ ਦੇ ਪਾਪਾ ਦੁਖੀ ਨਾ ਹੋਣ। ਇਹ ਅਜੇ ਲੱਗਦਾ ਤਾਂ ਨਹੀਂ ਸੀ। ਜਾਂਦਾ ਜਾਂਦਾ ਮਾਫੀ ਦੇ ਤੌਰ ਤੇ ਤੁਹਾਡੇ ਲਈ ਫੁੱਲ ਦੇ ਕੇ ਗਿਆ। ਅੱਛਾ, ਬੜਾ ਬੇਅੰਤ ਹੈ ਨੀਲੀ ਛਤਰੀ ਵਾਲਾ, ਦੇਖ ਲਓ ਪੱਚੀਆਂ ਦੇ ਪ੍ਰਸ਼ਾਦ ਨਾਲ ਮੇਰਾ 2.5 ਲੱਖ ਦਾ ਕੰਮ ਸਾਰਤਾ। ਉਹਦੀ ਲੀਲਾ ਉਹੀ ਜਾਣੇ, ਕਮਾਲ ਹੈ। ਵਰਮਾ ਸਾਹਿਬ, ਸਭ ਠੀਕ ਠਾਕ ਆ ਨਾ? ਕੋਈ ਆਖਰੀ ਸਵਾਲ ਸਵੂਲ ਤੇ ਨਹੀਂ? ਸਭ ਓਕੇ? ਬਾਰ ਬਾਰ ਪੁੱਛ ਕੇ ਮੈਨੂੰ ਬਦਲਾਵ ਨਾ। ਰਾਈਟ ਓ ਰਾਈਟ ਬਾਬਾ ਰਾਈਟ, ਪਰ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਜੇ ਸਾਨੂੰ ਕੋਈ ਮਾੜੀ ਚੰਗੀ ਗੱਲ ਲੱਗਦੀ ਹੋਈ ਅਸੀਂ ਭੱਜ ਕੇ ਆਪੇ ਅੰਦਰ ਆ ਜਾਵਾਂਗੇ। ਤੇਰੇ ਕੰਨ ਨੂੰ ਬਲੂਟੁੱਥ ਲੱਗਿਆ, ਇੱਥੇ ਸਪੀਕਰ ਫੋਨ ਸਾਨੂੰ ਸਾਰਾ ਕੁਝ ਸੁਣੂਗਾ। ਹੌਲੀ ਬੋਲਿਓ, ਉੱਚੀ ਬੋਲ ਕੇ ਮੇਰੇ ਕੰਨ ਦੇ ਪੜਦੇ ਨਾ ਪੜ ਦਿਓ। ਰਾਈਟ ਓ ਰਾਈਟ ਬਾਬਾ ਰਾਈਟ, ਤੁਰ ਤੁਰ ਜਲਦੀ ਦੇਖ ਲਓ। ਠੀਕ ਹੈ, ਸਭ ਸੈਂਟਰ ਟਿਲ ਆਲ ਦ ਬੈਸਟ। ਸਵਾਤਿਕਾ ਸਰ। ਇਧਰ ਆਓ, ਯੇ ਜਹਾਂ ਰੱਖਤੇ ਹੋਤੇ ਹੈ ਨਾ, ਇਸਕੋ ਵਹਾਂ ਧਰ ਦੋ, ਸਮਝ ਗਏ? ਜਾਓ।
थैंक गॉड डैडी तुसी आ गए। I'm sorry डैडी। डैडी तुसी जो कहोगे मैं करांगी। तुसी जिदे नाल चाहोगे मैं उदे नाल व्याह करावांगी। एंड जे तुसी कहोगे तो मैं फतेह नूं भी भुल जावांगी। ओए तू तां कहिंदा सी व्याह लई कुड़ी दा प्यो राजी नहीं। इत्थे तां कुड़ी अमरीशपुरी बनी फिरदी आ। सोई अंकल तां वधिया हो गया अज आपां स्कीम ला ली टाइम नाल। नहीं तां इन्ने तां अज ही मुकर जाणा सी। हां सर तुसी ठीक तां हो? ओ तेरी ओए आपां वरमे नूं मैनेजर वर दा कुछ दस्सिया ही नहीं। साला होर ही ना कुछ स्यापा खड़ा कर देवे जल्दी चल। क्यों हां की गल? नहीं अज थोड़ी टोर भी बदली बदली है। मत्थे ते टिक्का भी नहीं ते कन्न ते ए ब्लूटूथ क्यों लाया? मैं बैठी हां सा फते डैडी डैडी पहले तुसी मैनू ए दसो तुसी मेरा फोन क्यों नहीं चखिया? बेटे फोन तेरा तेरे कोल सी ते तेरा फोन है कि मैं चख सकदे सी। आई मीन इना ने अपना फोन क्यों नहीं चखिया? मैं तो लोकां दे चखदा है। नहीं नहीं मेरे कहने का मतलब है कि तुसी पहले ये डिसाइड करके दसो कि मैं थोड़ा फोन चुकना सी कि मैं अपना फोन चुकना सी। डैडी तुसी केहो जिया गल्ला कर रहे हो? हाँ गल्ला हाँ सच गल्ला ये है कि इस तो पहला कि मैं अखा मीच लिंदा परमात्मा ने मेरिया अखा खोल दितिया मैनू ज्ञान हो गया कि फतेह बहुत चंगा मुंडा है। What are you saying, Daddy? Yeah. Sir, अज जेड़े फटू नू तुसी बहे कड़ा वांगू लेंदे सी, अज फते लई थोड़े मुंहों इन्ने फुल किवें गिर रहे? खा जूंगा तेनू। ए काले कोट वाला भाई साहब कौन है? हाँ दोगी सर तुसी मेनू नहीं पहचान रहे? आर यू ऑल राइट? ओ एक्चुअली होया की के अंकल लूना राज गुंडिया ने घेर लिया ते काफी खिचतू की। ओ ते परमात्मा दा लाख शुक्र है कि मैं मौके ते पहुंच गया, वरना ओ ते पै गए सी इन्ना जी इज्जत टुट के। या मैं तां बैंकॉक वाले दे दिमाग ते हैरान हां कि लोक इहो जी इज्जत नूं भी टुट के पै जांदे आ। क्यों इज्जत बसंती दी हुंदी है, बंदे दी कोई इज्जत नहीं हुंदी। बिल्कुल मेरे कहने दा मतलब सी कि मैं गुंडिया तों इन्ना दी पग तां बचा ली, फोन नहीं बचा सकिया। चलो छड्डो इन्हां गल्लां नूं, मैं बहुत थक गया, मेरे वास्ते दो कप कॉफी मंगवाओ। की मंग रहे सी? दो कप कॉफी लेके आओ। माफ करना सर, आज तक तुसी कॉफी तक कदे पीती नहीं? क्यों कॉफी नाल इन्हां नूं मरोड़ लगदे आ? मेरा ख्याल है चाह नाल नहीं लगदे हुंदे। चलो दो कप चाह ले आओ। पर डैडी तुसी तां चाह भी नहीं पींदे। चलो ठीक है। ना थोड़ी ना इन्हां दी, फिर मैं दो छोटे छोटे पैग जरूर। माफ करना सर, छोटा मुंह बड़ी बात, आज तुसी बालियां जबलियां नहीं मार रहे? जबलियां तो मार रही है, और डंडा जो मारे है गुंडिया ने। हाँ कम दी गल है, कम दी गल है। बेटा जी ऐ दसो तुसी इस लट्टू तो लट्टू हो? लट्टू नहीं फट्टू, मेरा मतलब फतेह। हाँ बेटा जी कि तुसी फतेह नू लाइक कर दे हो? जी डैडी। फिर कम फतेह, परसों नू थोड़ा ब्याह। परसों? चलो कल नू करवा देने। कल? और हुणे ही करा दा। परसों ठीक है। ठीक है परसों ठीक है। क्या Ladies and gentlemen, please welcome our star performer of the night. And this is her last performance because she is getting married. Please welcome Miss Madonna. Ordo! Ordo! की गल यार अज कल्ले कल्ले ही हैं। अच्छा वेट हो रही है,
ਉਹ ਯਾਰ ਤੂੰ ਟੈਨਸ਼ਨ ਕਾਹਨੂੰ ਲੈਂਦਾ ਯਾਰ ਦੱਸ ਇੱਦਾਂ ਦੀ ਕੋਈ ਪ੍ਰੋਬਲਮ ਹੈਗੀ ਦੁਨੀਆ 'ਚ ਜਿਹਦਾ ਹੱਲ ਨਾ ਹੋਵੇ ਯਾਰ ਚੱਲ ਸੁਣ ਇੱਕ ਕੰਮ ਕਰ 200 ਗ੍ਰਾਮ ਮਿਰਚ 100 ਗ੍ਰਾਮ ਕਾਲੀ ਮਿਰਚ ਅਤੇ ਪਾਈਆ ਸਫੇਦ ਮੂਸਲੀ ਇਹ ਸਾਰਿਆਂ ਨੂੰ ਘੁੱਟ ਕੇ ਸਵੇਰੇ ਚਾਹ ਨਾਲ ਫੱਕੀ ਮਾਰ ਕੇ ਪੀ ਜਾਏ ਯਾਰ ਤੂੰ ਵੀ ਖੁਸ਼ ਭਰਜਾਈ ਵੀ ਖੁਸ਼ ਨਹੀਂ ਸਾਲਿਓ ਘਰ ਵਾਲੀ ਨਹੀਂ ਹੈਗੀ ਮੇਰੀ ਉਹ ਘਰ ਵਾਲੀ ਨਹੀਂ ਹੈਗੀ ਯਾਰ ਮੈਂ ਝੂਠ ਬੋਲਿਆ ਸੀ ਤੁਹਾਨੂੰ ਯਾਰ ਝੂਠ ਬੋਲਿਆ ਹਾਂ ਯਾਰ ਝੂਠ ਬੋਲਿਆ ਉਹ ਯਾਰ ਜਿਹੜੀ ਤੁਹਾਡੀ ਭਾਬੀ ਹੈ ਬਹੁਤ ਸਖਤ ਸੁਭਾਅ ਦੀ ਹੈ ਮੈਨੂੰ ਮੂੰਹ ਚੋਂ ਗੱਲ ਨਹੀਂ ਕੱਢਣ ਦਿੰਦੀ ਪਹਿਲਾਂ ਹੀ ਟੋਕ ਦਿੰਦੀ ਆ ਕਿੱਥੇ ਜਾ ਰਹੇ ਹੋ ਕਿਉਂ ਜਾ ਰਹੇ ਹੋ ਕਿਹਦੇ ਕੋਲ ਜਾ ਰਹੇ ਹੋ ਦੁਖੀ ਕਰ ਰੱਖਿਆ ਯਾਰ ਇੰਨਾ ਸ਼ੱਕ ਮੇਰੀ ਜ਼ਿੰਦਗੀ ਖੱਜਲ ਕੀਤੀ ਹੋਈ ਹੈ ਯਾਰ ਮੈਨੂੰ ਸੀ ਤੁਹਾਡੇ ਸਾਹਮਣੇ ਮੇਰੀ ਬੇਇੱਜ਼ਤੀ ਨਾ ਹੋ ਜਾਵੇ ਇਸ ਕਰਕੇ ਮੈਂ ਕਿਰਾਏ ਦੀ ਜਨਾਨੀ ਤੁਹਾਡੇ ਸਾਹਮਣੇ ਭਾਬੀ ਬਣਾ ਕੇ ਪੇਸ਼ ਕਰਤਾ ਕਿਰਾਏ ਦੀ ਜਨਾਨੀ ਹਰ ਗੱਲ ਰਿਪੀਟ ਕਰਨੀ ਜ਼ਰੂਰੀ ਹੁੰਦੀ ਆ ਪਰ ਯਾਰ ਗਿੱਲ ਆਪਣੇ 'ਚ ਇੰਨੀ ਵੀ ਅੰਡਰਸਟੈਂਡਿੰਗ ਹੈ ਨਹੀਂ ਵੀ ਆਪਾਂ ਨੂੰ ਇੱਕ ਦੂਜੇ ਨੂੰ ਝੂਠ ਬੋਲਣਾ ਪੈ ਰਿਹਾ ਸੋਰੀ ਯਾਰ ਭਰਾ ਤੂੰ ਇੱਕ ਕੰਮ ਕਰ ਤੂੰ ਮਿਸ ਮੈਡੋਨਾ ਨੂੰ ਫੋਨ ਕਰ ਤੇ ਉਹਨਾਂ ਨੂੰ ਮਨਾ ਕਰ ਦੇ ਐਵੇਂ ਅੱਜ ਦਾ ਵੀ ਕਿਰਾਇਆ ਪੈ ਜਾਊਗਾ ਨਹੀਂ ਪੈਰੀ ਮੈਨੂੰ ਭਾਬੀ ਜੀ ਕ੍ਰਿਟੀਕਲ ਕੰਡੀਸ਼ਨ ਹਸਪੀਟਲ ਦੇ ਬੈੱਡ ਤੇ ਪਿਆ ਤੁਹਾਡਾ ਨਾਮ ਜਪ ਰਿਹਾ ਸੀ ਆਖਰੀ ਸਟੇਜ ਤੇ ਇਹ 15 ਦਿਨ ਤੋਂ ਮੈਂ ਤੁਹਾਡਾ ਫੋਨ ਟਰੈਕ ਕਰ ਰਹੀ ਸੀ ਤੁਸੀਂ ਤੇ ਯਾਸ਼ਿਆ ਕਰ ਰਹੇ ਹੋ ਸਿਮਰਤ ਮੈਂ ਤੈਨੂੰ ਦੱਸਣ ਹੀ ਵਾਲਾ ਸੀ ਕਿ ਦੱਸਣ ਵਾਲੇ ਸੀ ਕਿ ਤੁਸੀਂ ਤੇ ਤੁਹਾਡੇ ਦੋਸਤ ਝੂਠੇ ਹੈ ਯੂ ਆਰ ਆਲ ਲਾਇਰਸ ਸਿਮਰਤ ਮੇਰੀ ਗੱਲ ਤਾਂ ਸੁਣ ਸਿਮਰਤ ਮੈਨੂੰ ਮੈਂ ਤੈਨੂੰ ਦੱਸਣ ਨਹੀਂ ਵਾਲਾ ਬੋਲਣ ਦਾ ਮੌਕਾ ਤਾਂ ਦੇ ਸਿਮਰਤ ਤੈਨੂੰ ਮੈਂ ਤੁਹਾਡੀ ਨਾ ਸਿਮਰਤ ਨੋ ਵਾਟ ਵਰ ਯੂ ਡੂਇੰਗ ਹਿਅਰ ਸਾਲਿਆ ਤੂੰ ਫੋਕੀਆਂ ਡੀਲਾਂ ਕਰਦੇ ਸਾਡੇ ਨਾਲ ਬੈਗ ਕਿੱਥੇ ਹੈ ਮੇਰਾ ਕਿਹੜਾ ਬੈਗ ਓਏ ਉਹ ਭਾਜੀ ਫੜ ਲਓ ਇਹਨਾਂ ਨੂੰ ਇਹ ਉਹੀ ਨੇ ਉਸਦੇ ਨਾਲ
ਅਸੀਂ ਇਸ ਵਾਸਤੇ ਆਏ ਸੀ ਨਾ ਉਰੇ ਪਤਾ ਨਹੀਂ ਪਿੱਛੇ ਹੋਰ ਕੀ ਕੀਤਾ ਹੋਣਾ ਹੈ ਆਫ ਕੋਰਸ ਤਿੰਨ ਮੁੰਡੇ ਥਾਈਲੈਂਡ ਵਿੱਚ ਹੋਰ ਕਰਨਗੇ ਵੀ ਕੀ ਮੈਂ ਹੀ ਬੇਵਕੂਫ ਸੀ ਜੋ ਤੁਹਾਡੇ ਉੱਤੇ ਟਰਸਟ ਕੀਤਾ ਮਿਸਟਰ ਅਰਜੁਨ ਸਿੰਘ ਹੁਣ ਮੇਰੀ ਇੱਕ ਗੱਲ ਸੁਣ ਲੈ ਮੈਨੂੰ ਨਹੀਂ ਲੱਗਦਾ ਕਿ ਆਪਾਂ ਜ਼ਿੰਦਗੀ ਦੀ ਰਾਹ ਤੇ ਹੋਰ ਇਕੱਠੇ ਚੱਲ ਸਕਦੇ ਹਾਂ ਤੇ ਜੇ ਇਕੱਠੇ ਰਹਿਣਾ ਹੈ ਤਾਂ ਫਿਰ ਮੇਰੀ ਇੱਕ ਸ਼ਰਤ ਹੈ ਜਾਂ ਤਾਂ ਤੂੰ ਆਪਣੇ ਫਰੈਂਡਸ ਨੂੰ ਚੁਣ ਲੈ ਤੇ ਜਾਂ ਮੈਨੂੰ ਸਿਮਰਤ ਫਰੈਂਡਸ ਔਰ ਮੀ ਸਿਮਰਤ ਤੂੰ ਇੱਕ ਆਈ ਸੈਡ ਫਰੈਂਡਸ ਔਰ ਮੀ ਫਰੈਂਡਸ ਯਾਰ ਫਰੈਂਡਸ ਤੂੰ ਤੂੰ ਇਕੱਠੇ ਰਹਿਣ ਦੀ ਗੱਲ ਕਰਦੀ ਹੈ ਯਾਰ ਇਕੱਠੇ ਤਾਂ ਕਦੇ ਆਪਾਂ ਸੀ ਨਹੀਂ ਤੂੰ ਬਸ ਅੱਗੇ ਅੱਗੇ ਭੱਜਦੀ ਸੀ ਤੇ ਮੈਂ ਤੇਰੇ ਪਿੱਛੇ ਪਿਛਲੇ 7 ਸਾਲਾਂ ਦੇ ਵਿੱਚ ਤੂੰ ਮੈਨੂੰ ਕੋਈ ਕੋਈ ਇੱਕ ਚੀਜ਼ ਦੱਸ ਜਿਹੜੀ ਮੇਰੀ ਪਸੰਦ ਸੀ ਤੇ ਆਪਾਂ ਕੀਤੀ ਹੋਵੇ ਹਾਂ ਆਇਆ ਸੀ ਮੈਂ ਇੱਥੇ ਆਪਣੇ ਦੋਸਤਾਂ ਦੇ ਨਾਲ ਫਨ ਕਰਨ ਪਰ ਉਹ ਫਨ ਨਹੀਂ ਜੋ ਤੂੰ ਸਮਝ ਰਹੀ ਹੈ ਆਪਣੇ ਦਿਮਾਗ ਦੇ ਪਰਦੇ ਖੋਲ ਸਿਮਰਤ ਸਿਮਰਤ ਤੂੰ ਮੈਨੂੰ ਇੱਕ ਗੱਲ ਦੱਸ ਤੂੰ ਤੂੰ ਕਿਹੜੇ ਅਰਜੁਨ ਨਾਲ ਪਿਆਰ ਕੀਤਾ ਸੀ ਯਾਰ ਉਹ ਜਿਹੜਾ ਜਿਹੜਾ ਇੱਕ ਅਣਜਾਣ ਕੁੜੀ ਨੂੰ ਬਚਾਉਣ ਲਈ ਕੁਝ ਗੁੰਡਿਆਂ ਨੂੰ ਕੁੱਟ ਗਿਆ ਜਾਂ ਇਹ ਅਰਜੁਨ ਜਿਹਦੇ ਦੋਸਤਾਂ ਨੂੰ ਕੁੱਟ ਪੈ ਰਹੀ ਹੈ ਤੇ ਉਹ ਆਪਣੀ ਵਾਈਫ ਦੀ ਪਰਮਿਸ਼ਨ ਦੀ ਵੇਟ ਕਰ ਰਿਹਾ ਦੇਖ ਸਿਮਰਤ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ ਪਰ ਤੂੰ ਤੂੰ ਆਪਣੇ ਦਿਲ ਨੂੰ ਪੁੱਛ ਕੇ ਦੇਖ ਯਾਰ ਕਿ ਤੂੰ ਮੈਨੂੰ ਪਿਆਰ ਕਰਦੀ ਹੈ ਹਾਂ ਕਹਿਣ ਤੋਂ ਪਹਿਲਾਂ ਇਹ ਜ਼ਰੂਰ ਸੋਚ ਲਈ ਕਿ ਪਿਆਰ ਕਿਤੇ ਵਿਤਕਰਾ ਨਹੀਂ ਕਰਦਾ ਯਾਰ ਵੈਸੇ ਤਾਂ ਜੱਟ ਰੋਂਦੇ ਨਹੀਂ ਪਰ ਤੂੰ ਅੱਜ ਰਵਾਤਾ ਯਾਰ ਗੱਲ ਯਾਰ ਅੱਜ ਇਕੱਲੇ ਇਕੱਲੇ ਹੈ ਸਾਨੂੰ ਭੁੱਲ ਗਿਆ ਸੋਰੀ ਯਾਰ ਮੈਂ ਆ ਨਹੀਂ ਸਕਿਆ ਵਿੱਚ ਯਾਰ ਕੋਈ ਨਹੀਂ ਯਾਰ ਸਾਰਾ ਕੁਛ ਸਾਰਾ ਸਾਲੋ ਤੁਹਾਡੀ ਭਾਬੀ ਕਰਕੇ ਹੋਇਆ ਯਾਰ ਮੈਂ ਸਿਮਰਤ ਨੂੰ ਜਾਨ ਤੋਂ ਜ਼ਿਆਦਾ ਪਿਆਰ ਕਰਦਾ ਯਾਰ ਸ਼ਾਇਦ ਕੁਛ ਕਮੀ ਰਹਿ ਗਈ ਮੇਰੇ ਪਿਆਰ 'ਚ ਨਾ ਚੱਲੇ ਮੈਂ ਜਿੰਨਾ ਉਹਨੂੰ ਪਿਆਰ ਕਰਦਾ ਉਹਨਾਂ ਹੀ ਉਹ ਮੈਨੂੰ ਮਿਸਅੰਡਰਸਟੈਂਡ ਕਰਦੀ ਹੈ ਯਾਰ 7 ਸਾਲ ਹੋ ਗਏ ਵਿਆਹ ਨੂੰ 7 ਸਾਲਾਂ ਵਿੱਚ ਮੈਂ ਇੱਕ ਵਾਰ ਵੀ ਕਿਸੇ ਹੋਰ ਕੁੜੀ ਵੱਲ ਝਾਕੀ ਤੱਕ ਨਹੀਂ ਦੇਖਿਆ ਹਾਲੇ ਵੀ ਉਹਨੂੰ ਲੱਗਦਾ ਮੈਂ ਹਾਲੇ ਅਯਾਸ਼ੀ ਕਰਨ ਆਇਆ ਆਹ ਸਾਰਾ ਕੁਛ ਤਾਂ ਮੈਂ ਸਹਿ ਰਿਹਾ ਸੀ ਯਾਰ ਪਰ ਅੱਜ ਤਾਂ ਹੱਦ ਹੀ ਹੋ ਗਈ ਮੇਰੇ ਦੋਸਤਾਂ ਨੂੰ ਕੁੱਟ ਪੈ ਰਹੀ ਸੀ ਮੈਂ ਉਹਨਾਂ ਨੂੰ ਅੱਗੇ ਤਾਂ ਕਦੇ ਲੜਿਆ ਨਹੀਂ ਤੂੰ ਕਿਵੇਂ ਲੜਾਈ 'ਚ ਆ ਗਿਆ ਹੈ ਕਿਉਂਕਿ ਮੈਂ ਫਤਿਹ ਕਿੰਗ ਹਾਂ ਫੱਟੂ ਨਹੀਂ ਯਾਰ ਸਾਡਾ ਫੱਟੂ ਮੈਨੇਜ
ਕਮਿਸ਼ਨਰ ਹਾਂ ਹਾਂਜੀ ਸਰ ਬੇਟਾ ਮੈਂ ਆਜ਼ਾਦ ਹੋ ਗਿਆ ਹਾਂ ਸਰ ਕੁੜੀ ਦਾ ਵਿਆਹ ਕਰਕੇ ਬੰਦਾ ਆਜ਼ਾਦ ਹੋ ਹੀ ਜਾਂਦਾ ਕੁੜੀ ਦਾ ਵਿਆਹ ਕਿਹੜੀ ਕੁੜੀ ਦਾ ਵਿਆਹ ਉਹ ਸਰ ਤੁਸੀਂ ਨਵੀਂ ਨਵੀਂ ਪੀਣੀ ਸ਼ੁਰੂ ਕੀਤੀ ਹੈ ਨਾ ਲੱਗਦਾ ਸਵਾਦ ਸਵਾਦ ਦੇ ਚੱਕਰ 'ਚ ਦਿਨੇ ਵੀ ਪੀ ਗਏ ਉਹ ਤੁਹਾਡੀ ਕੁੜੀ ਦਾ ਵਿਆਹ ਹੋਰ ਕਿਦਾਂ ਮੇਰੀ ਰੂਬੀ ਦਾ ਵਿਆਹ ਤੇ ਕਿਹਦੇ ਨਾਲ ਕਦੋਂ ਉਹ ਅੱਜ ਥਾਈ ਟੈਂਪਲ ਫਤਿਹ ਨਾਲ ਅੱਜ ਇੱਕ ਮੇਰੇ ਤੋਂ ਹੋਰ ਅਹਿਸਾਨ ਕਰਦੇ ਬੇਟਾ ਜੀ ਬਿਲਕੁਲ ਤੁਸੀਂ ਦੱਸੋ ਜੀ ਮੈਨੂੰ ਛੇਤੀ ਥਾਈ ਟੈਂਪਲ ਲੈ ਚੱਲ कोई नहीं अंकल गिल तीए आज तू बाबल दा बेड़ा छड़ के चिड़िया दा चंबा बनन लगी है मैं अपनी लाडो राणी नु विदा करके किवें चैन नाल दो पैक पीवांगा मतलब किवें चैन नाल रोटी खा सकेगा काका जी मेरे नाल एक वचन करो कि मेरे इस जिगर दे टुकड़े नु कभी भी तत्ती वार नहीं लगन दोगे बोलो हाँ मेरी पेमेंट टाइम सिर करती नहीं विदाई वेले जब खड़ा कर दूं पेमेंट तोटी हो जू तुसी ओवर एक्टिंग बंद करोगे तीए प्लीज एक्सक्यूज मी अर्जुन डैडी जी कितने पापा जी बस इत्थे ही पापा जी इत्थे ने बस ब्याह दी तैयारियां तुरियां च लगे हुए सी किन्नी क्यूट लग रही हैं अज है ना तू टेंशन क्यों ले रही है तू सब कुछ ठीक है ना हाँ ठीक है बस तू जा मैं आ रहा हाय रब्बा होटा सिमरस भी इत्थे आ गई ਹੋਰ ਨਾ ਕਿਤੇ ਮਜਬੂਰ ਬਾਪ ਨੂੰ ਧੀ ਦੀ ਚੁੰਨੀ ਦੀ ਲਾਜ ਰੱਖਣੀ ਪੈ ਜਾਵੇ ਸਾਲੇ ਤੈਨੂੰ ਵਿਆਹ ਕਰਾਉਣਾ ਕਿਤੇ ਸੌਖੇ ਆ ਤੁਸੀਂ ਤਾਂ ਮੈਨੂੰ ਇੱਕ ਵਿਆਹ ਬਾਰੇ ਦੱਸਿਆ ਸੀ ਉਹ ਪਹਿਲਾ ਵਿਆਹ ਤਾਂ ਮੈਂ ਸਿਮਰ ਦੀ ਮੰਮੀ ਨਾਲ ਇੰਡੀਆ 'ਚ ਕਰਾਇਆ ਸੀ ਦੂਜਾ ਹੁਣ ਥਾਈਲੈਂਡ ਦੇ ਰਿਵਾਜਾਂ ਨਾਲ ਕਰਾਉਣਾ ਪੈਣਾ ਤੀਜਾ ਪੰਜਾਬ ਜਾ ਕੇ ਫਿਰ ਆਪਣੇ ਰਿਵਾਜਾਂ ਨਾਲ ਕਰਾਉਣਾ ਪੈਣਾ ਹੋਏ ਨਾ ਤੈਨੂੰ ਵਿਆਹ ਹਾਂ ਜਲਦੀ ਕਰ ਹੋਰ ਨਾ ਕਿਤੇ ਸਿਮਰ ਤੋਂ ਵੇਖ ਲੈ ਨਹੀਂ ਸਾਲਾ ਇੱਕੋ ਹੀ ਰਹਿ ਜਾਣਾ ਲਓ ਗਿੱਲ ਵੀ ਆ ਗਿਆ ਉਹ ਭਰਾਵਾ ਖੱਜਲ ਹੋ ਗਿਆ ਆਹ ਵਿਆਹ ਵਾਲੇ ਕੰਮ ਮੇਰੇ ਵੱਸ ਦੇ ਨਹੀਂ ਹੈਗੇ ਆ ਫੜ ਫੱਟੂ ਕਿੱਥੇ ਆ ਉਹ ਮੇਰੀ ਪੇਮੈਂਟ ਤਾਂ ਦੇ ਦਿਓ ਉਹ ਕੁਛ ਦੇਖ ਲਾ ਮੈਂ ਡਰੈਸ ਨਾ ਮੈਚਿੰਗ ਬੈਗ ਲੈਣਾ ਸੀ ਹਾਂ ਬੈਗ ਦਵਾ ਦਾਂਗੇ ਕਿੱਡੀ ਕੀ ਗੱਲ ਹੈ ਦਵਾ ਦਾਂਗੇ ਹੈ ਗਿਲ ਤੁਹਾਡੀ ਵਾਈਫ ਹੈ ਕਮੀਨਿਆ ਦੱਸਿਆ ਨਹੀਂ ਭਾਬੀ ਨੂੰ ਹਾਂ ਭਾਬੀ ਸ਼ੀ ਇਜ਼ ਮਾਈ ਵਾਈਫ ਹਾਏ ਇਹ ਤੇਰੀ ਵਾਈਫ ਹੈ ਤੇ ਮੈਂ ਕੌਣ ਮੈਨੂੰ ਤਾਂ ਪਹਿਲਾਂ ਤੋਂ ਹੀ ਸ਼ੱਕ ਸੀ ਤੈਨੂੰ ਕੀ ਲੱਗਦਾ ਮੈਂ ਆਪਣੀ ਸਾਰੀ ਜ਼ਿੰਦਗੀ ਆਪਣੇ ਵਿਆਹ ਦਾ ਵੀਡੀਓ ਦੇਖ ਕੇ ਗੁਜ਼ਾਰ ਲਵਾਂਗੀ ਮੈਂ ਅੱਜ ਚਾਹਾਂ ਨਾ ਅੱਜ ਇਸੇ ਮੰਦਿਰ ਵਿੱਚ ਕਿਸੇ ਵੀ ਮੁੰਡੇ ਨਾਲ ਸ਼ਾਦੀ ਕਰਾ ਸਕਦੀ ਹਾਂ ਡੂ ਯੂ ਅੰਡਰਸਟੈਂਡ ਦੈਟ ਆਈ ਕਾਂਟ ਬਿਲੀਵ ਦਿਸ ਵਾਟ ਯੂ ਹੈਵ ਡਨ ਨੋਨਾ ਨੋਨਾ ਇੱਕ ਮਿੰਟ ਰੁਕ ਪਲੀਜ਼ ਯਾਰ ਨੋਨਾ ਨੋਨਾ ਮੇਰੀ ਗੱਲ ਤਾਂ ਸੁਣ ਯਾਰ ਨੋਨਾ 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 ਮੇਰੀ ਗੱਲ ਤਾਂ ਸੁਣ ਯਾਰ ਓਏ ਮੈਂ ਤੈਨੂੰ ਬਣਾਉਂਦਾ ਸਰ ਓਏ ਉਹ ਕੀ ਹੋ ਗਿਆ ਤੈਨੂੰ ਕਿੱਥੇ ਤੇਰਾ ਫਰੋਡੀ ਯਾਰ ਉਹ ਪਾਗਲਿਆ ਕਿਉਂ ਫਿਰਦਾ ਓਏ ਕਿੱਥੇ ਮੇਰੀ ਟਿੱਟ ਓ ਪਰ ਮੈਂ ਦਿਮਾਗ ਖਰਾਬ ਹੋ ਗਿਆ ਤੇਰਾ ਓ ਸ਼ਰਮਾ ਜੀ ਤੁਸੀਂ ਕਿੱਥੋਂ ਓ ਸ਼ਰ ਸ਼ਰਮਾ ਜੀ ਦੇ ਬੱਚਾ ਅੱਜ ਮੈਂ ਤੇਰਾ ਸਿਰ ਪਾੜ ਦੇਣਾ ਮੈਡੋਨਾ ਡਾਰਲਿੰਗ ਆਹ ਲਓ ਤੁਹਾਡੀ ਵੈਡਿੰਗ ਡਰੈਸ ਵਾਓ ਤੁਸੀਂ ਬਸ ਹੁਣ ਤਿਆਰ ਹੋ ਜਾਓ ਤੇ ਆਪਾਂ ਛੇਤੀ ਛੇਤੀ ਵਿਆਹ ਕਰਾ ਕੇ ਇੱਥੋਂ ਨਿਕਲੀਏ ਉਹ ਇੰਨਾ ਪਾਗਲਾਂ ਦਾ ਤਾਂ ਪਤਾ ਨਹੀਂ ਇਹਨਾਂ ਨੇ ਇੱਥੋਂ ਲੜ ਲੁੜ ਕੇ ਚੱਲ ਜਾਣਾ ਵਿਆਹ ਵੀ ਉਹਨੇ ਕਰਾਉਣਾ ਤੇ ਇੱਕ ਹੋਰ ਗੱਲ ਦੱਸਾਂ ਅਸੀਂ ਆਪਣੇ ਵਿਆਹ ਦਾ ਖਰਚਾ ਵੀ ਨਾ ਇਹਨਾਂ ਦੇ ਵਿਆਹ 'ਚੋਂ ਹੀ ਕੱਢ ਰਹੇ ਹਾਂ ਓਕੇ ਹਾਨੀ ਵੈਸੇ ਵੀ ਮੈਂ ਤੁਹਾਡੇ ਨਾਲ ਵਿਆਹ ਕਰਾ ਕੇ ਆਪਣਾ ਪਾਸਟ ਹਮੇਸ਼ਾ ਹਮੇਸ਼ਾ ਲਈ ਭੁੱਲ ਜਾਣਾ ਚਾਹੁੰਦੀ ਹਾਂ ਕਮ ਔਨ ਗਿਵ ਮੀ ਅ ਹੱਗ ਆ ਲਓ ਜੀ ਉਹ ਇੱਕ ਮਿੰਟ ਉਹ ਵਿਆਹ ਤੋਂ ਬਾਅਦ ਲਈ ਵੀ ਕੁਝ ਬਚਾ ਕੇ ਰੱਖ ਮਦਨ ਮਦਨ ਨਹੀਂ ਕਹਿਣਾ ਮੈਨੂੰ ਠੀਕ ਹੈ ਮੇਰੀ ਦਲਜੀਤ ਦਸਾਂਝ ਸੱਚ ਕਿਹਾ ਜਸਵਿੰਦਰ ਭੱਲਾ ਨੇ ਕਿ 365 ਚਲੇ ਤਰਨਾਰ ਦੇ ਸਾਰਾ ਸਾਲ ਬੰਦੇ ਨੂੰ ਮਾਰਦੇ ਇਹ ਤਾਂ ਸੁਣਿਆ ਸੀ ਕਿ ਕਈ ਜਨਾਨੀਆਂ ਆਪਣੇ ਪਹਿਲੇ ਘਰ ਵਾਲੇ ਦਾ ਸਿਵਾ ਠੰਡਾ ਹੁੰਦੇ ਸਾਰੀ
दूजे दे नां दी मेहंदी ला लैंदी है। पर सदके जाइए तेरे मिस नूना, तू तो कणक भी बीज ली हजे कट्टिया नहीं झोना, और गिल नूं पूरा तो हो लैण दिंदी, दूजे का लड़ भी फड़ लिया। मिस्टर सोही, मेरे जिउंदिया जी मेरी पसंद नूं कोई होर नहीं लैके जा सकदा। ओए हुण किन्ना चिर तेरे मरण का इंतजार करिए, नाले ये ट्यूबलैस टार्च हो जाए 20 साल हो दी हवा निकलदी। ओए पैड़ी बुथी वालिया, बकवास बंद कर, नहीं तो गोली मार के तेरी पुड़पुड़ जी खोल दूं। और तेरे दंद भी नकली, तेरे गोडे भी नकली, सानू की सबूत है कि तेरा पिस्तौल असली है कि नहीं? तेनू कितना पता है कि मेरे गोडे नकली ने? और ये असली हुंदे मैनू गोडिया थले ना लिया हुंदा हुण तक। मिस्टर सोही, दंद नकली हो सकते ने, गोडे नकली हो सकते ने, लेकिन इस पिस्तौल की गोली ये नकली नहीं हो सकती। चल हरजिंदर, चल मेरे नाल। ਸਾਡੇ ਗਰੀਬਾਂ ਦੇ ਨਾਂ ਨੂੰ ਕੋਈ ਮਦਦ ਕਰਨ ਨੂੰ ਜਟਾਊ ਵੀ ਨਹੀਂ ਆਉਂਦਾ। ਓ ਸ਼ਰਮਾ ਜੀ, ਤੁਸੀਂ ਕਰੀ ਕੀ ਜਾਂਦੇ ਹੋ? ਮੇਰੀ ਇੱਕ ਮਿੰਟ ਗੱਲ ਤਾਂ ਸੁਣ ਲਓ। ਚੱਲ ਚੱਲ ਮੇਰੇ ਨਾਲ, ਛੱਡ ਦੇ ਮੈਨੂੰ। ਰੱਬ ਦੇ ਵਾਸਤੇ ਤਾਂ ਮੈਂ ਤੈਨੂੰ ਛੱਡ ਸਕਦਾ, ਪਰ ਉਸ ਜਰਮਨ ਸ਼ੈਫਰਡ ਵਾਸਤੇ ਨਹੀਂ ਛੱਡ ਸਕਦਾ। ਮੈਨੂੰ ਤੇ ਇੱਥੋਂ ਕੁਛ ਨਹੀਂ ਲੈਣ ਦੇਣਾ, ਮੈਨੂੰ ਦੱਸ ਮੇਰੀ ਧੀ ਕਿੱਥੇ ਹੈ? ਮੈਂ ਮਾਰ ਦੂੰਗਾ, ਮੇਰੇ ਪੱਥਰ ਮਾਰੇ। ਹੁਣ ਗਿਰ ਗਿਆ ਨਾ, ਗਿਰੇ ਹੋਏ ਇਨਸਾਨ, ਗਿਰ ਗਿਰ ਸਵਾਦ ਆ ਗਿਆ। ਓ ਥੈਂਕ ਯੂ ਮਿਸਟਰ ਜਟਾਊ, ਮੇਰਾ ਮਤਲਬ ਮਿਸਟਰ ਗਿੱਲ। ਓ ਨਹੀਂ ਅੰਕਲ, ਮੈਂ ਤਾਂ ਬੱਟਾ ਸ਼ਰਮਾ ਜੀ ਦੇ ਮਾਰਿਆ ਸੀ, ਤਾਂ ਗਲਤੀ ਨਾਲ ਵੱਜ ਗਿਆ। ਮੈਂ ਵੀ ਕਹਾਂ ਤੂੰ ਐਡੇ ਜੋਗੀ ਹੈ ਨਹੀਂ, ਜਿੱਡੀ ਹਵਾ ਕਰਕੇ। ਕੀ ਮਤਲਬ? ਮੇਰਾ ਮਤਲਬ ਤੂੰ ਮੇਰੇ ਵਾਲੀ ਤਾਂ ਬਚਾਤੀ, ਭਾਵੇਂ ਗਲਤੀ ਨਾਲ ਹੀ ਸਹੀ, ਹੁਣ ਜੇ ਬਚਾ ਸਕਦਾ ਆਪਣੀ ਘਰ ਵਾਲੀ ਬਚਾ ਲਾ। ਉਹ ਵਿਆਹ ਕਰਾਉਣ ਦੀ ਖਾਤਰ ਮੈਨੇਜਰ ਨੂੰ ਜੱਫੀਆਂ ਪਾਈ ਫਿਰਦੀ ਆ। ਇੰਨੀ ਛੇਤੀ ਸੈਟਿੰਗ ਵੀ ਕਰ ਲਈ? ਹਾਂ, ਇਹ ਤੂੰ ਠੀਕ ਨਹੀਂ ਕੀਤਾ ਨੋਨਾ। ਨੋਨਾ ਮੈਨੇਜਰ ਹੁੰਦੇ ਆ, ਮੈਨੇਜ ਤਾਂ ਫਿਰ ਕਰ ਹੀ ਲਈਦਾ। 1662 ਲਾਇਆ ਐਡਰੈਸ ਤੇ, ਤੇ ਗੱਲ ਪੂਰੀ 24,000 ਵਾਲੀ ਬਣ ਗਈ। ਓਏ ਮੈਨੇਜਰ! ਹਾਂਜੀ। ਓਏ ਮੈਨੇਜਰ! ਹਾਂਜੀ। ਓਏ ਮੈਨੇਜਰ! ਉਹ ਕੋਈ ਅਗਲੀ ਗੱਲ ਵੀ ਕਰੋਗੇ? ਤੇਰੀ ਹਿੰਮਤ ਕਿਵੇਂ ਹੋਈ ਮੇਰੀ ਵਾਈਫ ਨਾਲ ਵਿਆਹ ਕਰਾਉਣ ਦੀ? ਕੀ ਕੀਤਾ ਹੈ? ਘਾਟਾ ਪਾ ਕੇ ਰੱਖਤਾ, ਨੁਕਸਾਨ ਕਰਾਦਾ। ਉਹ ਜੇ ਵਿਆਹ ਰੋਕਣਾ ਸੀ, ਉਹ ਮੇਰਾ ਸਿਰ ਪਾੜਦਾ, ਕੱਪੜੇ ਕਿਉਂ ਪਾੜਦੇ? ਉਹ ਨਾਲੇ ਕਿਹੜੀ ਵਾਈਫ ਹੋਏ? ਉਹ ਵਾਈਫ ਹੁੰਦਾ ਤਾਂ ਤੇਰੇ ਨਾਲ ਨਾਟਕ ਕਰਦੀ ਰਹੀ ਹੈ, ਪਿਆਰ ਤਾਂ ਮੇਰੇ ਨਾਲ। ਉਹ ਮੈਂ ਤੇਰਾ ਸਿਰੇ ਪਾੜ ਦੇਣਾ, ਮੇਰੀ ਤੇਰੇ ਮੈਂ ਭਾਈ ਸਾਹਿਬ, ਮੈਨੂੰ ਬੜਾ ਚੱਕਿਓ, ਚੱਕੋ ਭਾਈ ਸਾਹਿਬ। ਤੈਨੂੰ ਤਾਂ ਹੁਣ ਰੱਬ ਹੀ ਚੱਕੋ। ਵੈਸੇ ਭਾਈ ਸਾਹਿਬ, ਪੈ ਕੇ ਤੁਹਾਨੂੰ ਇੰਨਾ ਆਰਾਮ ਨਹੀਂ ਪੁੱਜਦਾ ਹੋਣਾ, ਜਿੰਨੀ ਤਕਲੀਫ ਤੁਹਾਨੂੰ ਉੱਠਣ ਵੇਲੇ ਹੁੰਦੀ ਹੋਣੀ। ਤਕਲੀਫ ਤਾਂ ਮੈਨੂੰ ਹੋਰ ਬੜੇ ਕੰਮਾਂ 'ਚ ਹੁੰਦੀ ਆ, ਜਿਹੜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕਿਉਂ? ਮੇਰਾ ਭਾਰ ਬਹੁਤ ਹੈ ਨਾ। ਪੁੱਤ, ਇਹ ਸੱਚੀ ਗੱਲ ਹੈ ਕਿ ਤੂੰ ਨਹੀਂ ਉੱਠ ਸਕਦਾ? ਦੇਖੀ ਬਾਅਦ 'ਚ ਚੀਟ ਨਾ ਕਰ। ਨਹੀਂ ਨਹੀਂ ਨਹੀਂ, ਫਿਰ ਹੱਥ ਫੜਾ, ਹੱਥ ਆ ਲੋ। ਤੇਰਾ ਭਾਰ ਹੌਲਾ ਕਰ ਰਿਹਾ ਤੇਰਾ। ਕਮੀਨੀ, ਤੂੰ ਹੀ ਮੇਰਾ ਹਸਬੈਂਡ ਖੋਇਆ ਨਾ? ਹਾਂ, ਤੂੰ ਸਮਝਦੀ ਕੀ ਆਪਣੇ ਆਪ ਨੂੰ? ਤੂੰ ਤੇਰੀ ਗੱਲ ਕੀ ਸੁਣਾ ਮੈਂ? ਹਾਂ, ਤੇਰੇ ਤਾਂ ਸਾਰੇ ਵਾਲ ਵਿਗਾੜ ਦੇਣੇ ਆ ਮੈਂ। ਤੇਰੀ ਡੋਂਟ ਟੱਚ ਮੀ, ਡੇ ਯੂ ਸ਼ਟ ਅਪ, ਵਾਟ ਅ ਬਿਚ। ਤੇਰੀ ਤੇਰੀ ਤਾਂ ਪੈਂਦੀ ਤੇਰੇ। ਤੁਸੀਂ ਆਪਾਂ ਕਿੰਨੇ ਖੁਸ਼ ਰਵਾਂਗੇ, ਨਾਲੇ ਰਵਾਂਗੇ, ਕਿੰਨਾ ਮਜ਼ਾ ਆਉਂਦਾ। ਬਹੁਤ ਵਧੀਆ ਕੀਤਾ ਰੂਬੀ। ਰੂਬੀ, ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਕਿ ਇਸ ਮੁੰਡੇ ਦਾ ਸਾਥ ਨਾ ਕਰ, ਨਾ ਕਰ, ਨਾ ਕਰ, ਪਰ ਤੂੰ ਮੰਨੀ ਨਹੀਂ। ਚਲ ਆ ਛੇਤੀ ਇੱਧਰ। ਪਰ ਡੈਡੀ, ਹੁਣ ਕੀ ਹੋਇਆ? ਤੂੰ ਆਪਣੇ ਪਿਓ ਦੀ ਗੱਲ ਮੰਨੇਗੀ ਕਿ ਨਹੀਂ? ਰੂਬੀ, ਰੂਬੀ, ਉਹ ਸ਼ਰਮਾ ਕਿੱਥੋਂ ਆ ਗਿਆ? ਮੇਰੀ ਗੱਲ ਸੁਣ, ਤੁਹਾਨੂੰ ਕਿਹਾ ਸੀ ਨਾ ਮੂੰਹ ਬੰਦ ਰੱਖੋ। ਫਤਿਹ, ਪਲੀਜ਼ ਲੈਟ ਮੀ ਗੋ। ਰੂਬੀ ਬੇਟਾ, ਇੱਥੇ ਕੀ ਕਰ ਰਹੇ ਹੋ ਤੁਸੀਂ? ਚਲੋ ਅੰਦਰ, ਵਿਆਹ ਦੀਆਂ ਰਸਮਾਂ ਪੂਰੀਆਂ ਕਰੀਏ। ਸ਼ਾਬਾਸ਼, ਚਲੋ ਚਲੋ ਚਲੋ। ਡੈਡੀ, ਤੁਹਾਨੂੰ ਫਤਿਹ ਪਸੰਦ ਹੈ ਨਾ? ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ? ਇਹੋ ਜਿਹਾ ਮੁੰਡਾ ਤਾਂ ਬੜੇ ਭਾਗਾਂ ਨਾਲ, ਬੜੇ ਨਸੀਬਾਂ ਨਾਲ ਮਿਲਦਾ ਹੈ, ਸਮਝੇ ਤੁਸੀਂ? ਓਏ ਰੂਬੀ, ਦੇਖਿਆ, ਹੁਣ ਤਾਂ ਡੈਡੀ ਵੀ ਮੰਨ ਕੇ ਆਪਾਂ ਛੇਤੀ ਛੇਤੀ ਕਰਕੇ ਹੁਣ ਵਿਆਹ ਕਰਾ ਲਈਏ ਹੈ। ਰੂਬੀ! ਹਾਂ,
रूबी तू मेरी गल सुनी के नहीं? मैं तेनु कह रहा इधर आ छेती। पर डैडी हुनी तो तुसी। ओ तू मेरी गल मनेगी के नहीं? इधर आंदी है के नहीं? रूबी रूबी मेरी गल ते सुन इधर आ। फते प्लीज मेरे डैडी दे नाल गल करन दियो। पता नहीं हुन की प्रॉब्लम हो गई है। रूबी जुदाई दा कम झेलना पता किन्ना औखा हुंदा है। समझा करे रूबी ने। रूबी बेटा इन्ना कंफ्यूज क्यों लग रहे हो? ब्याह दियां शुभ घड़ियां बीत दियां जा रही हैं। चलो अंदर, शाबाश, चलो। डैडी श्योर? बिल्कुल, लॉक करो मेरे वालों। देखिए रुको, सब कुछ ठीक ठाक हो गया ना? फिर आप फटाफट जाके करा लेने हैं, एकदम सब कुछ हो जाएगा। आप छेती छेती ब्याह करा लिया। डैडी जी, डैडी, स्पाइडरमैन अंग्रेजी च बकवास करता हूं, पंजाबी दा के तफा की पै गया, सीधा पंजाबी ते उतरिया, पंजाबी ते उतरिया। पंजाब गया सी साले, पंजाब दे जवाक तां पतंग ही बहुत चढ़ाउंदे आ, तेरियां तारां नहीं उन्होंने वड्डियां नहीं, नाले साले किहड़े तेरे प्यो दियां न्यूयॉर्क वालियां उच्ची उच्ची बिल्डिंगां दे उत्ते जिथे साले तू झूटण गया सी, झूटण गया सी। आ की हो गया मिस्टर सिंह? देखियो चाली चाली लग बेर बेर जाला, आई एम जाले वाला। अज साले मैं तेरा नकाब ही ला देना। आ की निकला विचों? आ की निकला साले जाले दिया? मैं तो कदे हरजिंदर तू जाली की चुनी नहीं लैन दी, तू ओ जाले टोन लगे इतों जाले कड़ा हों, अज मैं तेरा यही समान तोड़ देना, जिथों जाले कड़ा हों उतों ही तोड़ देना, उतों ही तोड़ देना। बहादरा तेरा बनाना मैं हैरी पॉटर। मेरा सामान वापस कर दे नहीं तो ऊपर चक्या जाएगा। शर्मा पहले अपनी बेल्ट ता चक ले, मैनू बाद च चक ली। साले दरियाई घोड़िया तेरे पापा दा कड़ा इन्ना भर चुकिया, तू इहनू चक्कर दी गल करदा, लोकां ने तेरी लाश नहीं चकनी, उन्होंने कहना कहना एडी दूर मरिया च घरीस के लैके जाऊ, सां ते इत्थे मिट्टी पाओ। मिट्टी खाने गंडोए, ओ तेनू ज्यादा ही लार्गी है ना जालिया नाल, मैं अज तेरे आले दुआले ऐसे जाले, ऐसे जाले। थोड़ा डिजाइन पाली चंडीगढ़ डिजाइन वाले स्वेटर चलते पर पुच्चो नहीं चलते, ए स्पाइडरमैन पुच्चो दा है, वी बिलीव इन खेसी एंड पूरा। जे तुसी आपस ही गल्ला कर रही है फिर साडे लई लूडो ही मंगा दो। ओ नहीं, पहला सानू अपना सप दा कट लैण दे। तैनू सारे सप कटण दी पई है, मेरे हाथ चो सराल तलकी जांदी है। ओए एक ही रेल गड्डी जी बनाई हुई है, ए रिवाज है थोड़े ब्याह दा? हां भाई गड्डी चली है छलांगा मार दी, मैनू याद आए मेरे यार दी। आ सारा स्यापा तेरा ही पाया होया। ओ मैनेजर छड़ दे मैनू, नहीं तेरे बॉस नू हुणे गड्डी चाड़ दूं मैं। चाड़ दे चेडी गड्डी चाड़ना है, वैसे भी बुड्ढे दे 2-4 साल ही रह गए खेडे नू। बशर्मा जिस स्टैंडी ते बैंदा है उनू ही बड्ढण लगा है। हैं सर तुसी पीछे हो फिर? ओ कुत्तिया तू अपने प्यो दे लत क्यों मारी? एक मिनट एक मिनट एक मिनट, कंफ्यूजन क्रिएट हो रही है, थे एक बंदा दो दो जगह प्रकट होया। भाई साहब सारिया नू बेनती है अपने अपने शिकंजे थोड़े ढिले करो। भला मैं आपस ਸਾਲਿਆ ਮੇਰੇ ਤਾਂ ਚਮੂਸੀ ਮਾਰ ਕੇ ਚੜ ਗਿਆ, ਮੈਂ ਵਰਲਡ ਟ੍ਰੇਡ ਸੈਂਟਰ। ਓ ਨਹੀਂ ਮੈਂ ਤਾਂ ਥਰਮਲ ਵਾਲੀ ਚਿਮਨੀ ਸਮਝ ਕੇ ਚੜਿਆ। ਪਾਜੀ ਇਹਨੂੰ ਕੀ ਛੱਡਤਾ, ਐਦਾਂ ਗਲਾ ਤਾਂ ਜ਼ੋਰ ਨਾਲ ਕੁੱਟਿਓ, ਇਹ ਮੈਨੂੰ ਛੱਡ ਕੇ ਉਸ ਚੁੜੈਲ ਨਾਲ ਵਿਆਹ ਕਰਨ ਲੱਗਿਆ ਸੀ। ਐਕਸਕਿਊਜ਼ ਮੀ ਭੈਣ ਜੀ, ਉਹ ਜਿਹਨੂੰ ਤੁਸੀਂ ਚੁੜੈਲ ਕਹਿ ਰਹੇ ਹੋ ਨਾ, ਉਹ ਇਸ ਭੂਤ ਦੀ ਹੋਣ ਵਾਲੀ ਵਾਈਫ ਹੈ। ਜੇ ਉਹ ਇਸ ਭੂਤ ਦੀ ਹੋਣ ਵਾਲੀ ਵਾਈਫ ਹੈ ਤੇ ਉਹ ਤੁਹਾਡੇ ਨਾਲ ਕੀ ਕਰ ਰਹੀ ਸੀ? ਤੈਨੂੰ ਮੈਂ ਇਹੀ ਤਾਂ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਤੂੰ ਮੇਰੀ ਗੱਲ ਕਿਉਂ ਨਹੀਂ ਸੁਣਦੀ? ਮੈਂ ਨਹੀਂ ਸੁਣੀ ਕੋਈ ਗੱਲ ਬਾਤ। ਨੋਨਾ ਨੋਨਾ ਦੀਦੀ ਨੋਨਾ ਨੋਨਾ, ਗੱਲ ਤਾਂ ਤੈਨੂੰ ਸੁਣਨੀ ਪਊਗੀ, ਜੇ ਅੱਜ ਨਹੀਂ ਸੁਣੇਗੀ ਕਦੇ ਸੁਣ ਵੀ ਨਹੀਂ ਪਾਏਗੀ। ਯਾਰ ਮੈਂ ਮੰਨਦਾ ਜਿਹੜਾ ਤੂੰ ਇੱਥੇ ਸਾਰਾ ਕੁਝ ਦੇਖਿਆ ਉਹਦਾ ਕਸੂਰਵਾਰ ਮੈਂ ਆ, ਪਰ ਤੈਨੂੰ ਨਹੀਂ ਲੱਗਦਾ ਉਹਦੀ ਜ਼ਿੰਮੇਵਾਰ ਤੂੰ ਵੀ ਆ? ਮੈਂ ਵੀ ਆ। ਮੈਂ ਕਿੰਨਾ ਕੁ ਟਾਈਮ, ਕਿੰਨੇ ਕੁ ਪਲ ਵਿਆਹ ਤੋਂ ਬਾਅਦ ਆਪਾਂ ਇਕੱਠੇ ਗੁਜ਼ਾਰੇ ਨੇ, ਮੈਨੂੰ ਤੇਰੇ ਪਿਆਰ ਦੀ ਲੋੜ ਸੀ ਯਾਰ, ਤੇਰੇ ਲਈ ਇੰਪੋਰਟੈਂਟ ਸੀ ਸਿਰਫ ਤੇਰਾ ਬਿਜ਼ਨਸ, ਕਦੇ ਬਿਜ਼ਨਸ ਨੂੰ ਛੱਡ ਕੇ ਸੋਚਿਆ ਕਿ ਤੇਰੀ ਫੈਮਿਲੀ ਲਾਈਫ ਵੀ ਹੈਗੀ ਆ?
बाकी रही गल तेनू झूठ बोलने। मैं इतने आके एक चंगा टाइम अपने फ्रेंड्स नाल बिताना चाहता सी। जे मैं तेनू दस के आंदा की तू मैनू इतने आने देंदी? नहीं यार, तेरे दिमाग तो एक शक की सूई हमेशा घूमती रहती है। मैं अपने फ्रेंड्स के सामने तेरी एक चंगी वाइफ की इमेज बनाई सी ताकि उन्होंने यह ना पता लगे कि मेरी वाइफ के कोल मेरे लिए टाइम ही है नहीं गा। इस करके मैं किसी होर कुड़ी नू अपनी वाइफ बना के उन्होंने सामने इंट्रोड्यूस किया। हुण तैनू ठीक लगेगा गलत मैनू नहीं पता, बट जो मैनू ठीक लगे वह मैं की, बाकी तेरी मर्जी यार। दिन साल लाते गल दसन ले पहला नहीं कह सकते सी। तू मैनू मौका कदों दिता यार नोना? मैं मौका नहीं दिता, दो थप्पड़ लाके नहीं समझा सकते सी। यू एक बाकी आ जे। अच्छा आई किल यू। डैडी जी एक कौन है? ए बेटे लेडी है। मैनू पता है के लेडी है, पर ए लेडी कौन है? ए मेरी जिंदगी दी होने वाली डॉन है। तुसी एदा हाथ क्यों फड़िया? डैडी जी मैं कुछ पूछ रही हां, तुसी एदा हाथ क्यों फड़िया सी? चुप क्यों खड़े हो? हुण दसो क्यों फड़िया सी हाथ? एदे पैर नु मोच आई हुई सी तां फड़िया सी। हुण मैं अपनी धी सामने दसदा चंगा लगदा वी मैं हरजिंदर नाल व्याह करवाउणा? तू नहीं दस सकदा व्याह? तुहानू पता है तुसी की कह रहे हो? की हो गया तुहाडी मत नु? लोक की कहणगे? नड़े कोई उमर है व्याह करवाउण दी? मैं ए व्याह बिल्कुल नहीं होण देना। एक ही गल कर रही है सिमरत, डैडी जी चाहते तो व्याह तो बहुत पहला करवा सकते सी जदों तेरी माँ की डेथ हुई सी। जरा सोच सिमरत, जदों आपा लव मैरिज करवाई सी ना चाहते हुए भी डैडी ने सिर्फ तेरे प्यार की खातिर एक बार भी अपोज नहीं किया, ते आज साडा कोई फर्ज नहीं बनता कि आपा उन्हां दे जज्बातां दी कदर करिए। नाले बेटे हॉरर फिल्मां तो डर के होर किन्ना चिर मैं थोड़े कमरे च आ के थोनू डिस्टर्ब करता रहूंगा कि मैनू कल्ले नूं डर लगता? वो कहिंदे नहीं हुंदे के कल्ली होवे ना वणां दे विच लकड़ी, कल्ला ना होवे पुत जट दा। डैडी जी तुसी भी ना। किदा फिर डैडी दी पसंद पसंद आ ना? तू भी आ जा यार, मैं तां तैनूं हुण तां कोल ही समझदा रहा, तू तां हीरा निकलिया हीरा। देखियो कि ते चट ना लियो। मैं किन्नी लकी आ, मैनूं पति ते ती जवाई तीनों ही पले पलाए मिल गए। क्यों पले पलाए नूं असीं कट रूआं? नाले ओधा जे डैडी जी नूं हॉरर फिल्मां देखण दा शौक ना हुंदा ना, मैं तां तुहानूं पोता वी पलिया पलाए देणा। Are you crazy or what? Daddy, आशीर्वाद दे। मेरे वालों बोरी भर के आशीर्वाद। रूबी, एक ही कर रही है तू? तो मैं तेरा ते पैरी हाथ किसे होर दे ही ला रही है। डैडी तुसी केड़े डैडी हो? इधर आ। एक ही किता तू व्याह करवा लिया तुसी? मैं तेनू किन्नी बार समझाया सीगा के इस फ्रॉड दा पीछा छड़ दे पर तू नहीं मन्नी। डैडी एदे नाल व्याह करवा के तू अनर्थ कर दिता, अनर्थ कर दिता। डैडी मेरी गल तां एक मिनट। डैडी जी पहला मैं जो भी कीता ओ बचपन च कीता, हुण जो भी कीता ओ प्यार ले कीता, ते मैं रूबी नू भी सब कुछ दस चुके हैं। हुण जो सजा तुहानू मुनासिब लगे ओदे लई मैं तैयार हां। हुण जदों तुसी अपनी मर्जी नाल व्याह कर ही लिया है ते हुण इहदे विच मैं की सजा दे सकदा हां तुहानू? नाले मैं तुहाडे प्यार दे विच आके बार बार किडनैप नहीं होना चाहुंदा, मेरे काम दा हर्जा हुंदा। नाले धीए धीए मैं तैनू बड़े लाडा ते प्यारा नाल पालिया, जे कदे ए तेनू माड़ा जा भी तंग करे ना तो मैनू दस दी या फिर आप ही चक दी फट्टू दा फट्टा। डैडी जी आया साल्या किडनैप असी करया है जफी भाभी नू साडी जफी वा। जमा मेरे भर के लगता है मेरा हम शकल, पर मैं तो तेनू कदे थाईलैंड च पहला देखिया नहीं। देख दे के वे, मैं तो पिछले महीने रंगून तो आया ते आंदे सारे अपना बिजनेस शुरू कर लिया। रंगून? अच्छा
पापा जी रंगून गए सी ते काफी समय उत्थे ला के एक मूर्ति लेके आए सी के ते अच्छा उत्थे छड़ आए सी के एक मूर्ति साडे कोल भी है थोड़े कोल भी है एक मूर्ति हाँ पर टूट गई हुण साडे वाली भी टूट गई हाँ लो जी सारे कपड़ों कपड़ी हो गए हैं जी किन्ने पागा वाला मंदिर है एक जोड़ी टूटन तो बच गई तीन जोड़ियां नवियां बन गई पाजी जोड़ियां तो दो बनी है तीजी केड़ी तीजी ओ आ रही है बहुता हड़हड़ करन दी लोड़ नहीं बंदे ते पुत बन के मैनूं इह दस दो इह ओही डे की आ जिहनूं सैलीब्रेट करन लई तुसीं थाईलैंड तक पहुंचे हो जो जिंदगी च पहली बारी असी तीनों दोस्त मिले सी ते असी सौ खादी सी के जिंदगी च सानू जेड़े मर्जी मोड़ ते लै जावे पर हर सात साल बाद वी विल डेफिनेटली कैच अप पर सानू ए नहीं पता सी साडा ये कैचअप टमैटो कैचअप बन के साडा ये हाल करूगा बस इन्नी गल सी मैं तो कुछ और ही समझी जांदा सी अपनी धी सामने दसदा चंगा लगता कि मेरे दोस्त घट ते सहेलियां वध सी Do not rate me, love me, hate me, but baby date me, will you date me, do not rate me.